ਦੇਖੋ ਜੇ ਮੇਰੇ ਕੋਲੇ ਆਪਸ਼ਨ ਹੈ ਮੈਂ ਇੰਡੀਆ ਸੈਟਲ ਹੋਣਾ ਚਾਹੂੰਗਾ। ਤੇ ਜੇ ਕੋਈ ਫਰੈਸ਼ਰ ਜੋਬ ਲੈਣਾ ਚਾਹੁੰਦਾ ਆਈਟੀ ਸੈਕਟਰ ਦੇ ਵਿੱਚ ਕੈਨੇਡਾ ਦੇ ਵਿੱਚ ਐਂਟਰ ਹੋਣਾ ਚਾਹੁੰਦਾ ਤਾਂ ਉਹ ਕਿਵੇਂ ਸਟਾਰਟ ਕਰ ਸਕਦਾ? ਜੇ ਫਰਜ਼ ਕਰੋ ਹਾਂਜੀ। ਤੁਹਾਡੀ ਰੈਗੂਲਰ ਜੋਬ ਹੁੰਦੀ ਸਰਕਾਰੀ ਉੱਥੇ, ਤੁਸੀਂ ਉਹ ਛੱਡ ਕੇ ਕੈਨੇਡਾ ਪ੍ਰੈਫਰ ਕਰਦੇ ਆਣਾ? ਨਵਜੋਤ ਯਾਰ ਤੁਸੀਂ ਕਿਉਂ ਨਹੀਂ ਟਰੱਕਿੰਗ ਓਪਟ ਕੀਤੀ? ਕਿਉਂਕਿ ਪੰਜਾਬੀ ਤਾਂ ਆਪਣੇ ਟਰੱਕ ਚਲਾ ਕੇ ਤੁਸੀਂ ਆਪ ਹੀ ਦੱਸਿਆ ਵੀ ਹਾਈਐਸਟ ਪੇਇੰਗ ਜੋਬ ਹੈ ਜਿਹੜੀ ਟਰੱਕਿੰਗ ਤੇ ਨਰਸਿੰਗ ਹੈ। ਚਲੋ ਨਰਸਿੰਗ ਦਾ ਛੱਡ ਦਿੰਦੇ ਆਪਾਂ, ਤੇ ਆਪਣੇ ਪੰਜਾਬੀ ਮੋਸਟਲੀ ਪ੍ਰੈਫਰ ਕਰਦੇ ਆ ਵੀ ਅਸੀਂ ਟਰੱਕ ਚਲਾਵਾਂਗੇ ਜਾ ਕੇ। ਕਿਉਂਕਿ ਉਸ ਮਾਹੌਲ 'ਚ ਤੁਸੀਂ ਜਾਣਦੇ ਹੋ ਉੱਥੇ ਲੋਕ ਵੀ ਉਦਾਂ ਦੇ ਹੁੰਦੇ ਨੇ, ਲੋਕ ਗੱਲਾਂ ਵੀ ਉਹੀ, ਬਸ ਲੜਾਈਆਂ ਵੀ ਉਸੇ ਦੇ, ਘੱਟ ਕੰਮ ਕੌਣ ਕਰਦਾ ਹੈ। ਇਹ ਭਾਜੀ ਪਰ ਉਹੀ ਗੱਲ ਹੈ ਕਿ ਮਨੀ ਮਾਈਂਡਡ ਕੌਣ ਨਹੀਂ ਹੈਗਾ। ਲੋਕ ਉਹਨਾਂ ਦੇ ਕਮੈਂਟਾਂ ਵਿੱਚ ਵੀ ਕਿ ਬਾਈ ਸਾਰੀ ਉਮਰ ਤੂੰ ਪੈਸਾ ਪੈਸਾ ਕਰਦਾ ਹੀ ਮਰ ਜਾਏਗਾ, ਬਈ ਪੈਸਾ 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 ਹੀ ਪੈਸਾ ਕਰੀ ਜਾਏਗੀ। ਪੈਸਾ ਪੈਸਾ ਕੌਣ ਨਹੀਂ ਕਰ ਰਿਹਾ? ਮੈਨੂੰ ਐਂ ਦੱਸ ਦੋ, ਤੇ ਨਹੀਂ ਇੱਥੇ ਵੀ ਕਰ ਸਾਰੇ ਰਿਹਾ। ਪੈਸੇ ਲਈ ਹੀ ਆਏ ਆ। ਹਾਂ, ਹੁਣ ਸਾਰੇ ਹੀ ਉਲਟ ਲੈ ਸਕਦੇ ਇਸ ਚੀਜ਼ ਨੂੰ। ਪੰਜਾਬ ਛੱਡ ਕੇ ਇੱਥੇ ਕਿਉਂ ਬੈਠੇ ਹੋ? ਵਾਈ ਯੂ ਆਰ ਹੇਅਰ? ਤੁਹਾਨੂੰ ਉੱਥੇ ਰੋਟੀ ਸਬਜ਼ੀ ਨਹੀਂ ਐਗਜ਼ੈਕਟਲੀ। ਮਿਲਦੀ ਸੀ? ਮਿਲਦੀ ਸੀ। ਹੁਣ ਹੁਣ ਕਈ ਕਹੋਗੇ ਲਾਈਫ ਸਟਾਈਲ ਬਹੁਤ ਵਧੀਆ ਜੀ ਬਾਈ, ਫਿਰ ਲਾਈਫ ਸਟਾਈਲ 'ਚ ਕੀ ਕੋਈ ਇਨਕਲੂਡ ਹੋ ਨਹੀਂ, ਰਿਹਾ? ਪੈਸੇ ਹੀ ਮੈਨੂੰ ਹੋ ਤਾਂ ਰਿਹਾ ਨਹੀਂ ਨਾ। ਦਿਖਦਾ ਭਾਜੀ ਕਿਸੇ ਦਾ ਲਾਈਫ ਸਟਾਈਲ। 24 ਘੰਟੇ ਤੁਸੀਂ ਕੰਮ ਕਰ ਰਹੇ ਹੋ ਇੱਥੇ ਬੈਠੇ, ਹਾਂ ਤੁਹਾਡੀ ਹਾਂ ਕੋਈ ਛੁੱਟੀ ਨਹੀਂ ਲੈ ਰਹੇ ਤੁਸੀਂ। ਮੈਂ ਕਹਿੰਦਾ ਇੰਡੀਆ 'ਚ ਵੱਧ ਲੋਕ ਵਿਹਲੇ ਰਹਿੰਦੇ ਆ, ਇੱਥੇ ਤਾਂ ਵਿਹਲਾ ਹੈ ਨਹੀਂ ਕੋਈ ਮੇਰੇ ਹਿਸਾਬ ਨਾਲ। ਹਾਂ ਫਿਰ ਹਾਂ ਤੁਸੀਂ ਹਾਂ। ਵਟ ਕਾਈਂਡ ਆਫ ਲਾਈਫ ਸਟਾਈਲ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇੱਥੇ ਲਾਈਫ ਸਟਾਈਲ ਬਹੁਤ ਤਕੜਾ? ਲਾਈਫ ਸਟਾਈਲ ਤਾਂ ਉਹਨਾਂ ਲੋਕਾਂ ਦਾ ਹਾਂਜੀ ਬਹੁਤ ਹਾਂਜੀ ਤਕੜਾ ਜਿਹੜੇ ਵਿਹਲੇ ਬੈਠੇ ਆ। ਰੋਟੀ ਸਬਜ਼ੀ ਖਾ ਰਹੇ ਹੋ, ਉਹੀ ਰੋਟੀ ਸਬਜ਼ੀ ਤੁਸੀਂ ਖਾ ਰਹੇ ਹੋ। ਫਰਕ ਤਾਂ ਸਿਰਫ ਪੈਸੇ ਦਾ ਹੀ ਹੈ ਨਾ। ਤੁਸੀਂ ਉੱਥੇ ਤੁਹਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਸੀਗਾ, ਇੱਥੇ ਤੁਸੀਂ ਘੱਟ ਸਕਿੱਲਸ ਨਾਲ ਵੀ, ਜ਼ੀਰੋ ਸਕਿੱਲਸ ਨਾਲ ਵੀ ਬਣ ਕੇ ਤੁਸੀਂ ਪੈਸੇ ਕਮਾ ਰਹੇ ਹੋ, ਹਨਾ? ਆਹੀ ਫਰਕ ਆ ਨਾ। ਬਿਲਕੁਲ ਬਿਲਕੁਲ। ਫਿਰ ਮਨੀ ਮਾਈਂਡਡ ਕਿਉਂ ਨਹੀਂ ਹੈਗਾ? ਐਗਜ਼ੈਕਟ। ਉਹੀ ਲੋਕ ਕਹਿੰਦੇ ਵੀ ਤੂੰ ਪੈਸਾ ਪੈਸਾ ਕਰਦੇ ਰਹਿਣਾ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਸਿਰਾ ਕੋਟਰ ਸ਼ੋਅ ਦੇ ਵਿੱਚ। ਤੇ ਅੱਜ ਇਹ 11ਵਾਂ ਐਪੀਸੋਡ ਆ ਆਪਣਾ। ਤੇ ਅੱਜ ਇਸ ਐਪੀਸੋਡ ਦੇ ਵਿੱਚ ਲੈ ਕੇ ਆਏ ਆਪਾਂ ਸਿੱਧਾ ਬਰੈਂਪਟਨ ਤੋਂ ਮੁੰਡਾ। ਬਰੈਂਪਟਨ ਵਿੱਚ ਮੁੰਡਾ ਰਹਿੰਦਾ, ਤੇ ਆਪਣੇ ਨਾਲ ਨੇ ਅੱਜ ਨਵਜੋਤ। ਨਵਜੋਤ ਦੀ ਜਰਨੀ ਬਾਰੇ ਆਪਾਂ ਐਕਸਪਲੋਰ ਕਰਾਂਗੇ। ਨਵਜੋਤ ਕੈਨੇਡਾ ਦੇ ਵਿੱਚ ਰਹਿ ਕੇ ਆਈਟੀ ਪ੍ਰੋਫੈਸ਼ਨ ਆ ਜਿਹੜਾ ਉਹਨੂੰ ਕੈਰੀ ਔਨ ਕਰ ਰਹੇ ਨੇ, ਤੇ ਆਪਾਂ ਸੁਣਾਂਗੇ ਕੈਨੇਡਾ ਦੇ ਹਾਲਾਤ ਤੇ ਆਈਟੀ ਦੀ ਓਪਰਚੁਨਿਟੀਜ਼ ਇਨ ਕੈਨੇਡਾ ਨਵਜੋਤ ਤੋਂ। ਨਵਜੋਤ ਤੁਹਾਡਾ ਬਹੁਤ ਬਹੁਤ ਸਵਾਗਤ ਆ ਸਭ ਤੋਂ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਮੈਨੂੰ ਇਸ ਪੋਡਕਾਸਟ ਤੇ ਬੁਲਾਉਣ ਲਈ। ਤੇ ਧੰਨਵਾਦ ਤੁਹਾਡਾ ਵੀ, ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਢਿਆ। ਤੁਹਾਡੇ ਮੇਰੇ ਖਿਆਲ 12 ਬੂਰਾ ਵੱਜ ਗਏ ਹੋਣਗੇ ਰਾਤ ਦੇ, ਤੇ ਸਾਡੇ ਤਾਂ ਇੱਥੇ ਦਿਨ ਹੀ ਚੜ੍ਹ ਰਿਹਾ। ਤੇ ਨਵਜੋਤ ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗਾ ਤੁਹਾਡੀ ਜਰਨੀ ਕਿੱਥੋਂ ਤੁਸੀਂ ਸਟਾਰਟ ਹੋਏ, ਕਿਵੇਂ ਇੰਡੀਆ 'ਚ ਤੁਸੀਂ ਤੁਹਾਡੀ ਜਿਹੜੀ ਐਜੂਕੇਸ਼ਨਲ ਬੈਕਗ੍ਰਾਉਂਡ ਰਿਹਾ, ਤੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਐਟ ਦ ਕਰੰਟ ਟਾਈਮ ਕੀ ਕਰ ਰਹੇ ਹੋ? ਭਾਜੀ ਐਕਚੁਅਲੀ ਜਰਨੀ ਮੇਰੀ ਤਾਂ ਛੋਟੇ ਹੁੰਦੇ ਸ਼ੁਰੂ ਹੋ ਗਈ ਸੀ ਕਿ ਸ਼ੁਰੂ ਤੋਂ ਕੰਪਿਊਟਰਸ ਵਿੱਚ ਬਹੁਤ ਇੰਟਰਸਟ ਸੀਗਾ। ਓਕੇ। ਤੇ ਉਸ ਤੋਂ ਬਾਅਦ ਬਸ ਕਿਸੇ ਕਾਰਨ ਕਰਕੇ ਮੈਕੈਨੀਕਲ ਇੰਜੀਨੀਅਰਿੰਗ ਕਰਨੀ ਪੈ ਗਈ। ਬਟ ਓਕੇ। ਮੈਕੈਨੀਕਲ ਇੰਜੀਨੀਅਰਿੰਗ ਕਰਦੇ-ਕਰਦੇ ਹੀ ਮੈਂ ਮਤਲਬ ਕੰਪਿਊਟਰ ਲਾਈਨ ਨਾਲ ਥੋੜ੍ਹਾ ਜੁੜਿਆ ਹੋਇਆ ਸੀਗਾ ਕਿ ਮੈਂ ਜਿਹੜੀ 2 ਮਹੀਨੇ ਦੀ ਇੰਟਰਨਸ਼ਿਪ ਹੁੰਦੀ ਆ, ਹੂੰ। ਉਹਦੇ ਵਿੱਚ ਜਦੋਂ ਪਾਈਥਨ ਸਿੱਖ ਲਈ, ਫਿਰ ਉਸ ਤੋਂ ਹੂੰ। ਬਾਅਦ ਥੋੜ੍ਹੀ ਜੈਂਗੋ ਸਿੱਖ ਲਈ, ਠੀਕ ਹੈ? ਹੂੰ। ਏਦਾਂ-ਏਦਾਂ ਕਰਕੇ ਥੋੜ੍ਹਾ ਚੱਲਦਾ ਰਿਹਾ। ਤੇ ਉਸ ਤੋਂ ਬਾਅਦ ਜਦੋਂ ਹੀ ਮੈਂ ਗ੍ਰੈਜੂਏਟ ਹੋਇਆ 2019 'ਚ, ਮੈਂ ਪੰਜਾਬੀ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋ ਕੇ, ਓਕੇ। ਤੇ ਉਸ ਤੋਂ ਬਾਅਦ ਮੈਂ ਗਵਰਨਮੈਂਟ ਜੌਬ ਕੀਤੀ, ਸੈਕਟਰ 27 ਦੇ ਵਿੱਚ ਗਵਰਨਮੈਂਟ ਸਕੂਲ ਦੇ ਵਿੱਚ ਟੀਚਰ ਬਣਿਆ। ਉਸ ਤੋਂ ਅੱਛਾ। ਬਾਅਦ ਫਿਰ ਕਿਉਂਕਿ ਕੰਟਰੈਕਟ ਤੇ ਜੌਬ ਸੀਗੀ ਤਾਂ ਛੁੱਟ ਕੇ ਮੈਂ ਥੋੜ੍ਹਾ ਮਤਲਬ ਇੱਧਰ ਮੈਂ ਸੋਚਿਆ ਬਾਹਰ ਜਾ ਕੇ ਜੋ ਹੋਰ ਥੋੜ੍ਹੀ ਹੋਰ ਮਤਲਬ ਓਪਰਚੁਨਿਟੀਜ਼ ਐਕਸਪਲੋਰ ਕੀਤੇ ਜਾਣ ਸੈਟਲ ਤਾਂ ਹੋਣ ਫਿਰ। ਦਾ ਤੁਸੀਂ ਸੋਚਿਆ ਵੀ ਯਾਰ ਕਿ ਹੋਈਏ ਕਿਸੇ ਪਾਸੇ, ਹਨਾ? ਹਾਂਜੀ, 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 ਬਿਲਕੁਲ। ਓਕੇ। ਉਸ ਤੋਂ ਬਾਅਦ ਫਿਰ ਕੈਨੇਡਾ ਆ ਗਏ। ਬਿਲਕੁਲ, ਬਿਲਕੁਲ ਭਾਜੀ। ਤੇ ਕੈਨੇਡਾ ਕੀ ਕਰ ਰਹੇ ਹੋ ਅੱਜ ਕੱਲ੍ਹ ਫਿਰ? ਕੈਨੇਡਾ ਭਾਜੀ ਇਸ ਟਾਈਮ ਜੋ ਹੈ ਮੈਂ ਇੱਕ ਸਟਾਰਟਅਪ ਦੇ ਨਾਲ ਕੰਮ ਕਰ ਰਿਹਾ। ਸਟਾਰਟਅਪ ਦੇ ਵਿੱਚ ਮੈਂ ਐਜ਼ ਅ ਡਿਵੈਲਪਰ ਕੰਮ ਕਰ ਰਿਹਾ। ਵਰਸੀ ਟਾਕਸ ਨਾਮ ਦਾ ਸਟਾਰਟਅਪ ਹੈਗਾ। ਬਹੁਤ ਵਧੀਆ ਕਨਸੈਪਟ ਹੈਗਾ ਉਹਨਾਂ ਦਾ। ਓਕੇ। ਹਾਂਜੀ, ਹਾਂਜੀ। ਤੇ ਮਤਲਬ ਇੱਥੇ ਵੀ ਤੁਸੀਂ ਆਈਟੀ ਜੋਬ ਹੀ ਕਰ ਰਹੇ ਹੋ ਬੇਸਿਕਲੀ? ਹਾਂਜੀ, ਹਾਂਜੀ, ਇੱਥੇ ਵੀ ਮੈਂ ਆਈਟੀ ਜੌਬ ਹੀ ਕਰ ਰਿਹਾ ਜੀ। ਫੁੱਲ ਟਾਈਮ ਜਾਂ ਫਿਰ ਪਾਰਟ ਟਾਈਮ ਕੁਝ ਹੋਰ ਵੀ ਕਰਦੇ ਹੋ? ਫੁੱਲ ਟਾਈਮ ਭਾਜੀ। ਫੁੱਲ ਟਾਈਮ ਕਿਹੜੀ ਟੈਕਨੋਲੋਜੀ ਤੇ ਕੰਮ ਕਰਦੇ ਹੋ ਨਵਜੋਤ? ਭਾਜੀ ਮੈਂ ਜਾਵਾਸਕ੍ਰਿਪਟ ਲੈਂਗੁਏਜ ਵਿੱਚ ਤੇ ਨੈਕਸਟ ਜੀਐਸ ਫਰੇਮਵਰਕ ਤੇ ਕੰਮ ਕਰ ਰਿਹਾ ਜੀ। ਅੱਛਾ, ਇਹਨੂੰ ਪਹਿਲਾਂ ਮਤਲਬ ਮੇਰਾ ਫਰੰਟ ਐਂਡ ਕਹਿ ਸਕਦੇ ਹਾਂ ਜਾਂ ਕੀ ਕਹਿ ਸਕਦੇ ਹਾਂ ਇਸ ਚੀਜ਼ ਨੂੰ? ਨੈਕਸਟ ਜੀਐਸ ਇੱਕ ਫੁੱਲ ਸਟੈਕ ਫਰੇਮਵਰਕ ਹੈਗਾ ਭਾਜੀ। ਇਸ 'ਚ ਤੁਸੀਂ ਮਤਲਬ ਕਿ ਫਰੰਟ ਐਂਡ, ਬੈਕ ਐਂਡ ਇਕੱਠਾ ਹੀ ਹੈ। ਹਾਂ। ਫਰੰਟ ਐਂਡ ਤੋਂ ਹੀ ਨੈਟਵਰਕ ਕਾਲਸ ਜਾਂ ਫਿਰ ਤੁਸੀਂ ਕਹੋ ਕਿ ਡੇਟਾਬੇਸ ਕਾਲ ਸਿੱਧੀਆਂ ਵੱਜ ਜਾਂਦੀਆਂ ਨੇ ਉਸ ਤੋਂ। ਤਾਂ ਇਹ ਅੱਛਾ। ਫੁੱਲ ਸਟੈਕ ਫਰੇਮਵਰਕ ਹੀ ਕਿਹਾ ਜਾਂਦਾ ਹੈ, ਕੰਸੀਡਰ ਕੀਤਾ ਜਾਂਦਾ ਹੈ ਕਿ ਸਭ ਕੁਛ ਹੁੰਦਾ ਹੈ। ਓਕੇ, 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 ਓਕੇ। ਹਾਂਜੀ, ਠੀਕ ਹੈ ਹਾਂਜੀ। ਜੀ। ਠੀਕ ਹੈ। ਤੇ ਇਹ ਜਿਹੜੀ ਸਟਾਰਟਅਪ ਆ, ਤੁਸੀਂ ਬਰੈਂਪਟਨ ਚ ਰਹਿੰਦੇ ਹੋ ਨਾ? ਤੇ ਹਾਂਜੀ, ਹਾਂਜੀ। ਬਰੈਂਪਟਨ ਚ ਹੈਗੀਆਂ ਆਈਟੀ ਓਪਰਚੁਨਿਟੀਜ਼? ਐਕਚੁਅਲ ਦੇ ਵਿੱਚ ਭਾਜੀ ਇਹ ਮੌਂਟਰੀਅਲ ਬੇਸਡ ਹੈਗਾ। ਜਿਹੜੇ ਇਹ ਬੰਦੇ ਹੈਗੇ ਨੇ, ਇਹ ਮੌਂਟਰੀਅਲ ਤੋਂ ਨੇ। ਹਾਂ, ਹਾਂ। ਬਟ ਇਹਨਾਂ ਨੇ ਮੈਨੂੰ ਰਿਮੋਟ ਜੌਬ ਦਿੱਤੀ ਹੋਈ ਹੈ। ਬਟ ਜਸਟ ਬਿਕੌਜ਼ ਕਮਿਊਨਿਟੀ ਇੱਥੇ ਹੈਗੀ ਆ, ਪੰਜਾਬੀ ਹੂੰ। ਫੂਡ ਮਿਲ ਜਾਂਦਾ, ਪੰਜਾਬੀ ਲੋਕ ਮਿਲ ਜਾਂਦੇ ਨੇ, ਤਾਂ ਇੱਥੇ ਠੀਕ ਹੈ। ਤਾਂ ਮੈਂ ਇੱਥੇ ਮੋਸਟਲੀ ਰਹਿ ਕੇ ਕੰਮ ਪੰਜਾਬੀ ਮਤਲਬ ਬਰੈਂਪਟਨ ਚ ਹੀ ਰਹਿੰਦੇ ਆ, ਹਨਾ? ਬਿਲਕੁਲ ਭਾਜੀ। ਹਾਂ, ਠੀਕ ਇਸ ਹੈ। 'ਚ ਕੋਈ ਸ਼ੱਕ ਨਹੀਂ ਹੈ। ਤੇ ਨਵਜੋਤ ਯਾਰ, ਤੁਸੀਂ ਦੱਸਿਆ ਵੀ ਜਿਵੇਂ ਤੁਸੀਂ ਕੰਟਰੈਕਟ ਜੋਬ ਤੇ ਸੀਗੇ ਉੱਥੇ ਪੰਜਾਬ ਦੇ ਵਿੱਚ, ਤੇ ਜੇ ਫਰਜ਼ ਕਰੋ ਹਾਂਜੀ। ਤੁਹਾਡੀ ਰੈਗੂਲਰ ਜੋਬ ਹੁੰਦੀ ਸਰਕਾਰੀ ਉੱਥੇ,
ਤੁਸੀਂ ਉਹ ਛੱਡ ਕੇ ਕੈਨੇਡਾ ਪ੍ਰੈਫਰ ਕਰਦੇ ਆਣਾ? ਜੇ ਸੱਚੀ ਦੱਸਾਂ ਤਾਂ ਨਹੀਂ, ਨਹੀਂ, ਨਹੀਂ ਓਕੇ, ਕਰਦਾ ਬਿਲਕੁਲ। ਓਕੇ। ਬਟ ਮੈਂ ਫਿਰ ਵੀ ਆਈਟੀ ਵਿੱਚ ਜਾਣਾ ਮੈਂ ਬਿਲਕੁਲ ਪ੍ਰੈਫਰ ਕਰਦਾ, ਅੱਛਾ, ਕਿਉਂਕਿ ਮਤਲਬ ਮੇਰਾ ਸ਼ੁਰੂ ਸਰਕਾਰੀ ਤੋਂ ਇੰਟਰਸਟ ਉਸ ਵਿੱਚ। ਮਤਲਬ ਜੇ ਤੁਸੀਂ ਕੰਟਰੈਕਟ ਜੋਬ ਕਰਦੇ ਸੀਗੇ, ਨਾਲ-ਨਾਲ ਆਈਟੀ ਦੇ ਪ੍ਰੋਜੈਕਟ ਵਗੈਰਾ ਕਰ ਰਹੇ ਸੀਗੇ ਤੁਸੀਂ? ਬਿਲਕੁਲ ਸਰ, ਜਦੋਂ ਮੈਂ ਕੰਟਰੈਕਟ ਜੌਬ ਕਰ ਰਿਹਾ ਸੀ ਤਾਂ ਮੇਰਾ ਦੋਸਤ ਹੈਗਾ, ਉਹ ਥੋੜ੍ਹੇ ਆਈਟੀ ਦੇ ਫ੍ਰੀਲਾਂਸਿੰਗ ਪ੍ਰੋਜੈਕਟਸ ਵਗੈਰਾ ਫੜ ਲੈਂਦਾ ਸੀ, ਤਾਂ ਅੱਛਾ, ਮੈਂ ਉਹਦੇ ਨਾਲ ਕੰਮ ਕਰਦਾ ਸੀਗਾ। ਇੰਡੀਆ 'ਚ ਵੀ ਮਤਲਬ ਤੁਸੀਂ ਫ੍ਰੀਲਾਂਸਿੰਗ ਕਰਦੇ ਰਹੇ ਹੋ? ਫ੍ਰੀਲਾਂਸਿੰਗ ਇੰਡੀਆ ਵਿੱਚ ਵੀ ਮੈਂ ਕੀਤੀ ਹੈ ਤੇ ਇੱਥੇ ਆ ਕੇ ਵੀ ਕੁਛ ਪ੍ਰੋਜੈਕਟ ਕੀਤੇ ਨੇ ਮੈਂ ਇੱਥੋਂ ਦੇ ਅੱਛਾ, ਕਸਟਮਰਸ ਦੇ। ਹੁਣ ਵੀ ਫ੍ਰੀਲਾਂਸਿੰਗ ਕਰਦੇ ਰਹਿੰਦੇ ਹੋ ਇੱਥੇ, ਹਨਾ? ਹੁਣ ਵੀ ਮੈਂ ਥੋੜ੍ਹੀ ਬਹੁਤ ਫ੍ਰੀਲਾਂਸਿੰਗ ਕਰਦਾ ਬਟ ਮੇਰੇ ਕੋਲ ਇੰਨਾ ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ ਜੀ। ਓਕੇ, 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 ਓਕੇ। ਤੇ ਇੱਥੇ ਜਿਹੜੇ ਆਈਟੀ ਵਾਲੇ ਆ, ਮਤਲਬ ਜਿਹੜੀ ਸਟਾਰਟਅਪ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਇਹਨਾਂ ਦੇ ਸੈਲਰੀ ਵਗੈਰਾ ਵਧੀਆ ਦਿੰਦੇ ਆ ਇਹ? ਐਜ਼ ਕੰਪੇਅਰ ਟੂ ਅਦਰ ਜੌਬਸ, ਜਿਵੇਂ ਕੈਨੇਡਾ ਦੀ ਦੂਜੀਆਂ ਜੌਬਸ ਨੇ? ਐਜ਼ ਕੰਪੇਅਰ ਟੂ ਅਦਰ ਜੌਬਸ ਭਾਜੀ ਮਿਲ ਜਾਂਦੀ ਹੈ ਜਿੱਦਾਂ ਮਤਲਬ ਜਿਹੜੇ ਟੌਪ ਜੌਬਸ ਹੈਗੀਆਂ ਨੇ, ਟਰੱਕਿੰਗ ਹੋ ਹਾਂ, ਗਈ, ਨਰਸਿੰਗ ਹੋ ਗਈ, ਹਾਂ, ਹਾਂ। ਉਸ ਤੋਂ ਥੋੜ੍ਹੀ ਜਿਹੀ ਘੱਟ ਲਗਾ ਸਕਦੇ ਹਾਂ ਬਟ ਹਾਂ, ਜੇ ਤੁਸੀਂ ਐਕਸਪੀਰੀਅੰਸ ਤੇ ਡਿਪੈਂਡ ਕਰਦਾ ਤੁਹਾਡੇ, ਹੂੰ, ਹੂੰ। ਠੀਕ ਹੈ, ਤੇ ਤੁਸੀਂ ਕਿਸ ਟੈਕਨੋਲੋਜੀ ਵਿੱਚ ਕੰਮ ਕਰ ਰਹੇ ਹੋ, ਸਭ ਚੀਜ਼ਾਂ ਕਾਫੀ ਫੈਕਟਰਸ ਹੈਗੇ ਨੇ ਇੱਦਾਂ ਦੇ। ਅੱਛਾ। ਤੇ ਤੁਸੀਂ ਇੱਥੇ ਆ ਕੇ ਸਟੱਡੀ ਕੀਤੀ ਹੈ ਜਾਂ ਫਿਰ ਡਾਇਰੈਕਟ ਤੁਸੀਂ ਜੋਬ ਹੀ ਲੈ ਲਈ, ਜਾਂ ਕਿਵੇਂ, ਕੀ ਸੀਨ ਸੀਗਾ, ਕਿੱਦਾਂ ਆਏ ਸੀਗੇ ਇੱਥੇ? ਮੈਂ ਐਕਚੁਅਲੀ ਸਟੱਡੀ ਤੇ ਆਇਆ ਭਾਜੀ, ਅੱਛਾ, ਤੇ ਜਦੋਂ ਮੈਂ ਆਇਆ 2019 ਤੇ 2021 ਮਤਲਬ 2021 ਵਿੱਚ ਆਇਆ ਮੈਂ, ਸੌਰੀ, ਕੋਵਿਡ ਓਕੇ, ਦਾ ਪੀਕ ਟਾਈਮ ਸੀ ਉਸ ਟਾਈਮ ਤੇ ਉਸ ਓਕੇ। ਟਾਈਮ ਆਈਟੀ ਜੌਬਸ ਬਹੁਤ ਪੀਕ ਤੇ ਸੀਗੀਆਂ। ਹਾਂ, ਤੇ ਰਾਈਟ, ਬਟ ਰਾਈਟ। 2000 ਕਿਉਂਕਿ ਉਸ ਟਾਈਮ ਤੁਹਾਨੂੰ ਪਤਾ ਸਟੂਡੈਂਟ ਸਿਰਫ 20 ਆਵਰਸ ਕੰਮ ਕਰ ਸਕਦਾ ਹੈ, ਹਾਂ, ਹਾਂ। ਤਾਂ ਮੈਂ 2 ਸਾਲ ਤਾਂ ਮਤਲਬ ਆਪਣਾ ਹੀ ਕੰਮ ਕਰ ਰਿਹਾ ਸੀ ਬਟ ਨਾਲ-ਨਾਲ ਮੈਂ ਕੀ ਕਰਦਾ ਸੀਗਾ ਕਿ ਹਰੇਕ ਨੂੰ ਦੱਸਣਾ ਕਿ ਮੇਰਾ ਖੁਦ ਦਾ ਫ੍ਰੀਲਾਂਸਿੰਗ ਮਤਲਬ ਮੈਂ ਸੌਫਟਵੇਅਰ ਡਿਵੈਲਪਰ ਹੈਗਾ ਤੇ ਓਕੇ, ਮੈਂ ਤੁਹਾਡੀਆਂ ਬਿਜ਼ਨਸ ਦੀਆਂ ਜਿਹੜੀਆਂ ਨੀਡਸ ਹੈਗੀਆਂ ਸੌਫਟਵੇਅਰ ਦੀਆਂ ਮੈਂ ਉਹ ਫੁਲਫਿਲ ਕਰ ਸਕਦਾ। ਓਕੇ, ਮੈਂ ਤੁਹਾਡੇ ਵਾਸਤੇ ਸੌਫਟਵੇਅਰ ਵਗੈਰਾ ਬਣਾ ਸਕਦਾ ਤੇ ਮੈਨੂੰ 2 ਕਲਾਇੰਟਸ ਮਿਲ ਗਏ ਸੀ ਜਿਨ੍ਹਾਂ ਵਾਸਤੇ ਮੈਂ ਕੰਮ ਕੀਤਾ। ਓਕੇ। ਮਤਲਬ ਸਟੱਡੀ ਦੇ ਹਾਂਜੀ, ਨਾਲ-ਨਾਲ ਹੀ ਤੁਹਾਡੀ ਜਿਹੜੀ ਜਰਨੀ ਆ ਇਹ ਸਟਾਰਟ ਹੋ ਗਈ ਸੀ ਫ੍ਰੀਲਾਂਸਿੰਗ ਵਾਲੀ? ਹਾਂਜੀ, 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 ਹਾਂਜੀ। ਓਕੇ, ਓਕੇ, ਮੈਂ ਓਕੇ। ਉਸ ਸਾਈਡ ਤੋਂ ਸ਼ੁਰੂ ਤੋਂ ਹੀ ਮਤਲਬ ਦੇਖਦਾ ਰਿਹਾ ਇੱਥੇ ਵੀ। ਤੇ ਬੈਕਗਰਾਉਂਡ ਤੁਸੀਂ ਬਿਲੋਂਗ ਕਿਹੜੇ ਇਲਾਕੇ ਤੋਂ ਕਰਦੇ ਹੋ? ਬੈਕਗਰਾਉਂਡ ਆਪਣਾ ਭਾਜੀ ਮਾਨਸਾ ਹੈਗਾ ਵੈਸੇ ਬੇਸਿਕਲੀ ਤਾਂ। ਅੱਛਾ, ਬੇਸਿਕਲੀ ਮਾਨਸਾ ਸਰਦੂਲਗੜ੍ਹ ਇੱਕ ਪਿੰਡ ਹੈਗਾ ਉੱਥੇ, ਸਮਝ ਗਿਆ ਮੈਂ, ਸਮਝ ਗਿਆ। ਕਾਫ਼ੀ ਨੂੰ ਨਹੀਂ ਪਤਾ ਹੋਏਗਾ। ਨਹੀਂ, ਨਹੀਂ, ਵਾਧੂ ਨੂੰ ਪਤਾ। ਮਾਨਸਾ ਤਾਂ ਸਾਰਿਆਂ ਨੂੰ ਹੀ ਪਤਾ ਅੱਜ-ਕੱਲ੍ਹ, ਠੀਕ ਹੈ। ਤੇ ਮਾਨਸਾ ਮਾਨ ਮਾਨਸਾ ਜ਼ਿਲ੍ਹਾ ਸਿੱਧਾ ਮਾਨਸਾ ਮੂਸੇ ਤਾਂ ਵਾਲਾ। ਚਲੋ ਹਾਂ। ਹਾਂ, 2017 ਤੋਂ ਬਾਅਦ ਕਾਫ਼ੀ ਫੇਮਸ ਹੋ ਗਿਆ ਮਾਨਸਾ। ਯੈਸ, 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 ਯੈਸ। ਆਹ ਦੇਖੋ ਬਈ, ਮਾਨਸਾ ਤੋਂ ਆ ਮੁੰਡਾ, ਤੇ ਮੁੰਡਾ ਆਈਟੀ ਦੇ ਵਿੱਚ ਕੰਮ ਕਰ ਰਿਹਾ, ਬਰੈਂਪਟਨ 'ਚ ਬੈਠਾ। ਤੇ ਨਵਜੋਤ ਯਾਰ, ਤੁਸੀਂ ਕਿਉਂ ਨਹੀਂ ਟਰੱਕਿੰਗ ਓਪਟ ਕੀਤੀ? ਕਿਉਂਕਿ ਪੰਜਾਬੀ ਤਾਂ ਆਪਣੇ ਟਰੱਕ ਚਲਾ ਕੇ, ਤੁਸੀਂ ਆਪ ਹੀ ਦੱਸਿਆ ਵੀ ਹਾਈਐਸਟ ਪੇਇੰਗ ਜੋਬ ਹੈ ਜਿਹੜੀ ਟਰੱਕਿੰਗ ਤੇ ਨਰਸਿੰਗ ਹੈ। ਚਲੋ ਨਰਸਿੰਗ ਦਾ ਛੱਡ ਦਿੰਦੇ ਹਾਂ ਆਪਾਂ, ਤੇ ਆਪਣੇ ਪੰਜਾਬੀ ਮੋਸਟਲੀ ਪ੍ਰੈਫਰ ਕਰਦੇ ਆ ਵੀ ਅਸੀਂ ਤਾਂ ਟਰੱਕ ਚਲਾਵਾਂਗੇ ਜਾ ਕੇ। ਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਟਰੱਕਿੰਗ ਹਾਂਜੀ, ਕਰਨੀ ਚਾਹੀਦੀ ਹੈ ਤੁਹਾਨੂੰ, ਇੰਸਟੈਡ ਆਫ ਦਿਸ ਆਈਟੀ ਥਿੰਗ? ਕਿਉਂ ਨਹੀਂ ਤੁਸੀਂ ਟਰੈਕਿੰਗ ਵਾਲੇ ਪਾਸੇ ਗਏ? ਐਕਚੁਅਲ ਦੇ ਵਿੱਚ ਭਾਜੀ ਕਿਉਂਕਿ ਸ਼ੁਰੂ ਤੋਂ ਇੱਕ ਥੋੜ੍ਹਾ ਜਿਹਾ ਇੰਟਰਸਟ ਜ਼ਿਆਦਾ ਸੀਗਾ। ਪਹਿਲਾ ਫੈਕਟਰ ਤਾਂ ਸਭ ਤੋਂ ਵੱਡਾ ਇਹੀ ਸੀਗਾ। ਹਾਂ, ਹਾਂ। ਸੈਕੰਡਲੀ ਟਰੱਕਿੰਗ ਦੇ ਵਿੱਚ ਮਤਲਬ ਫੈਕਟਰ ਮੇਜਰਲੀ ਇਹੀ ਸੀਗਾ ਕਿ ਮੈਂ ਟਰੱਕਿੰਗ ਵਿੱਚ ਨਹੀਂ ਜਾਣਾ ਸੀਗਾ ਕਿਉਂਕਿ ਮੇਰਾ ਇੰਟਰਸਟ ਇਸ ਸਾਈਡ ਜ਼ਿਆਦਾ ਸੀਗਾ ਤੇ ਮੈਨੂੰ ਪਤਾ ਸੀ ਮੈਂ ਇਸ ਸਾਈਡ ਕੁਛ ਨਾ ਕੁਛ ਕਰ ਸਕਦਾ ਤੇ ਮੇਰਾ ਸ਼ੁਰੂ ਤੋਂ ਮੈਂ ਇੱਧਰ-ਉੱਧਰ ਦੇਖਿਆ ਹੀ ਨਹੀਂ ਹੈਗਾ। ਮੈਂ ਸਿਰਫ ਇੱਕ ਹੂੰ। ਚੀਜ਼ ਤੇ ਫੋਕਸ ਕਰਕੇ ਚੱਲਿਆ ਕਿ ਆਈਟੀ ਕਿਉਂਕਿ ਮਤਲਬ ਬੂਮਿੰਗ ਹੈਗਾ ਤੇ ਮੇਰਾ ਇੰਟਰਸਟ ਹੈਗਾ ਦੋਨਾਂ 'ਚ। ਜੋ ਤੁਹਾਡਾ ਬੈਸਟ ਹੈ, ਤੁਸੀਂ ਉਹ ਪ੍ਰੈਫਰ ਕੀਤਾ ਵੀ ਚੱਲ, ਚਾਹੇ ਪੈਸੇ ਚਾਹੇ ਘੱਟ ਹੀ ਆ, ਕੋਈ ਚੱਕਰ ਨਹੀਂ ਹੈਗਾ, ਹੈਨਾ? ਹਾਂਜੀ, ਹਾਂਜੀ, ਹਾਂਜੀ। ਜੇ ਘੱਟ ਵੀ ਪੈਸੇ ਹੁੰਦੇ ਤਾਂ ਵੀ ਮੈਂ ਇਹੀ ਕਰ ਰਿਹਾ ਹੁੰਦਾ। ਜੇ ਹੂੰ। ਇਸ 'ਚ ਇੰਨੀ ਭੀੜ ਨਾ ਹੁੰਦੀ ਤਾਂ ਵੀ ਮੈਂ ਇਹੀ ਕਰ ਰਿਹਾ ਹੁੰਦਾ ਜੀ। ਓਕੇ, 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 ਕਿਉਂਕਿ ਤੁਹਾਡਾ ਪੈਸ਼ਨ ਆ ਕੋਡਿੰਗ। ਹਾਂਜੀ, ਹਾਂਜੀ। ਓਕੇ। ਕੋਡਿੰਗ ਕਹਿ ਲਓ ਜਾਂ ਫਿਰ ਮਤਲਬ ਸਾਰਾ ਹੀ ਕਿਉਂਕਿ ਛੋਟੇ ਹੁੰਦੇ ਤੋਂ ਮੈਂ ਕੰਪਿਊਟਰਸ ਵਿੱਚ ਹੀ ਰਿਹਾ ਮਤਲਬ ਉਹ ਕੋਡਿੰਗ ਵੀ ਉਸ ਟਾਈਮ ਨਹੀਂ ਆਉਂਦੀ ਸੀ। ਆ ਮੈਂ ਬਟ ਦੇਖ ਰਿਹਾ ਚਲੋ ਤੁਹਾਡਾ ਜਿਹੜਾ ਅੱਜ ਮੈਂ ਹੁਣ ਗੱਲ ਵੀ ਕੀਤੀ, ਤਾਂ ਮੈਨੂੰ ਲੱਗ ਗਿਆ ਪਤਾ ਵੀ ਤੁਸੀਂ ਬਹੁਤ ਇਹਨਾਂ ਚੀਜ਼ਾਂ ਪ੍ਰਤੀ ਪੈਸ਼ਨੇਟ ਹੋ। ਆ ਜਿਹੜਾ ਤੁਸੀਂ ਤਾਮਝਾਮ ਲਾਇਆ ਹੋਇਆ ਕਿ ਇਹ ਵੀ ਦੱਸ ਰਿਹਾ ਤੁਹਾਡੀ ਪਰਸਨੈਲਿਟੀ। ਮਾਈਕ ਮੁਈਕ ਲਾ ਕੇ ਬੈਠਾ ਹੋਇਆ ਮੁੰਡਾ ਪ੍ਰੋਪਰ ਹੈ। ਨਹੀਂ, ਵਧੀਆ ਗੱਲ ਆ ਯਾਰ, ਆਪਣੇ ਪੰਜਾਬੀ ਬੰਦੇ ਆ ਇਹਨਾਂ ਕੰਮਾਂ 'ਚ ਅੱਗੇ ਆਉਣੇ ਚਾਹੀਦੇ ਆ। ਮੈਂ ਤਾਂ ਬਹੁਤ ਐਪਰੀਸ਼ੀਏਟ ਕਰਦਾ ਇਸ ਐਫਰਟ ਨੂੰ ਤੁਹਾਡੇ, ਹਨਾ? ਤੇ ਮੈਂ ਤਾਂ ਚਾਹੁੰਦਾ ਬਿਲਕੁਲ, ਇਹੋ ਜਿਹੇ ਬੰਦਿਆਂ ਨੂੰ ਖੁਦ ਲੈ ਕੇ ਆਵਾਂ ਅੱਗੇ, ਵੀ ਜਿਹੜੇ ਇਸ ਫੀਲਡ 'ਚ ਜਾਣਾ ਚਾਹੁੰਦੇ ਆ ਤੇ ਇਸ ਫੀਲਡ 'ਚ ਆਲਰੇਡੀ ਕੰਮ ਕਰ ਰਹੇ ਆ ਬੇਸਿਕਲੀ, ਹਨਾ? ਨਵਜੋਤ ਬਿਲਕੁਲ ਤੁਸੀਂ। ਭਾਜੀ ਤੁਸੀਂ ਬਿਲਕੁਲ, ਹਾਂ, ਹਾਂ। ਬਿਲਕੁਲ ਬਾਤ ਸੌਰੀ ਇੰਟਰਰਪਟ ਕਰਨ ਲਈ ਬਟ ਨਹੀਂ, ਤੁਸੀਂ ਨਹੀਂ। ਬਹੁਤ ਵਧੀਆ ਕੰਮ ਕਰ ਰਹੇ ਹੋ ਭਾਜੀ। ਇਸ ਚੀਜ਼ ਲਈ ਬਹੁਤ ਥੈਂਕ ਯੂ ਤੁਹਾਡਾ। ਤੁਹਾਡੇ ਪਲੇਟਫਾਰਮ ਕਰਕੇ ਮੈਂ ਬਹੁਤ ਜਣਿਆਂ ਨੂੰ ਮਿਲਿਆ ਹੈ, ਜਿਹੜੇ ਮੇਰੇ ਹੁਣ ਥੈਂਕ ਯੂ ਬਹੁਤ ਵਧੀਆ ਵੀਰੇ। ਦੋਸਤ ਨੇ। ਮੈਂ ਹਾਂਜੀ, ਹਾਂਜੀ। ਅੱਛਾ, ਮੇਰੇ ਪਲੇਟਫਾਰਮ ਤੇ ਤੁਸੀਂ ਬਹੁਤਿਆਂ ਨੂੰ ਮਿਲ ਚੁੱਕੇ ਹੋ, ਹੈਂ? ਵਾਹ ਯਾਰ, ਹਾਂਜੀ, ਹਾਂਜੀ, ਹਾਂਜੀ। ਕੀ ਬਾਤ ਹੈ। ਆਹੀ ਮੋਟਿਵ ਆ ਆਪਣਾ, ਹੋਰ ਕੋਈ ਮੋਟਿਵ ਹੈ ਨਹੀਂ ਜ਼ਿਆਦੇ, ਜਿਹੜੇ ਬਿਲਕੁਲ ਕਿ ਭਾਜੀ ਆਪਾਂ। ਇਕੱਠੇ ਹਾਂ, ਹਾਂ, ਕਿਉਂਕਿ ਬੋਲੋ, ਬੋਲੋ। ਜੋ ਮੈਂ ਸੋਚਦਾ ਹਾਂ ਕਿ ਪੰਜਾਬ ਨੂੰ ਦੇਖੋ ਬਾਕੀ ਸਾਰੇ ਸਟੇਟਸ
ਫਾਰਮਿੰਗ ਤੋਂ ਬਿਨਾਂ ਉਹਨਾਂ ਨੇ ਇੱਕ ਕੀ ਕਹਿ ਸਕਦੇ ਹਾਂ, ਇੱਕ ਇਕੋਸਿਸਟਮ ਆਲਟਰਨੇਟਿਵ ਇਕੋਸਿਸਟਮ ਤਿਆਰ ਕਰ ਕੋਈ ਨਾ ਕੋਈ ਉਹਨਾਂ ਨੇ ਇਨਕਮ ਦਾ ਸੋਰਸ ਤਿਆਰ ਕੀਤਾ ਹੋਇਆ ਹੈ। ਤਿਆਰ ਕੀਤਾ ਕਿਤੇ ਯੈਸ ਇੰਡਸਟਰੀਅਲਾਈਜ਼ੇਸ਼ਨ ਪ੍ਰੋਪਰ ਹੋ ਗਈ ਹੈ, ਕਿਤੇ ਕੁਛ ਹਾਂ ਹੋਰ ਹੋ ਗਿਆ ਹੈ। ਉਹਨਾਂ ਦੀ ਗਵਰਨਮੈਂਟਸ ਨੇ ਵੀ ਸਾਥ ਦਿੱਤਾ ਹੈ, ਬਟ ਚਲੋ ਆਪਣਾ ਜੇ ਗਵਰਨਮੈਂਟ ਦੈਟਸ ਓਕੇ ਹਨਾ। ਹਾਂ ਬਟ ਆਪਾਂ ਨੂੰ ਖੁਦ ਨੂੰ ਇਹ ਚਾਹੀਦਾ ਹੈ ਕਿ ਖੁਦ ਵੀ ਆਪਾਂ ਥੋੜੇ ਜਿਹੇ ਇਸ ਕਾਬਿਲ ਬਣੀਏ ਕਿ ਆਪਾਂ ਪੈਸਾ ਥੋੜਾ ਪੰਜਾਬ ਵਿੱਚ ਲੈ ਕੇ ਆ ਸਕੀਏ। ਥੋੜਾ ਜਿਹਾ ਸਿੱਧੇ ਰਸਤੇ ਮਤਲਬ ਕੰਜ਼ਿਊਮਰਿਜ਼ਮ ਨੂੰ ਛੱਡ ਕੇ ਥੋੜਾ ਜਿਹਾ ਖੁਦ ਵੀ ਕੁਛ ਬਣਾਈਏ ਤੇ ਕਰੀਏ। ਹਾਂ ਯੈਸ ਮਤਲਬ ਕੰਜ਼ਿਊਮਰ ਹੀ ਨਾ ਬਣ ਜਾਈਏ ਪਾਰਟਿਕੂਲਰ ਕ੍ਰੀਏਟਰ ਵੀ ਬਣੀਏ ਥੋੜੇ ਬਹੁਤੇ ਐਗਜ਼ੈਕਟਲੀ ਤੇ ਗਾਲਾਂ ਨਾ ਕੱਢੀ ਜਾਈਏ ਹਾਂ, ਵੀ ਆਹ ਸਾਨੂੰ ਆਹ ਨਹੀਂ ਮਿਲਿਆ ਉਹ ਨਹੀਂ ਮਿਲਿਆ ਇਹ ਤਾਂ ਕਈ ਵਾਰ ਆਪਾਂ ਨੂੰ ਆਪ ਹੀ ਉੱਦਮ ਕਰਨਾ ਪੈਂਦਾ ਚੀਜ਼ਾਂ ਆਪ ਹੀ ਵਾਸਤੇ ਹੈਨਾ ਤੇ ਹਾਂ, ਬਹੁਤ ਸਾਰੀ ਐਗਜ਼ਾਮਪਲ ਨੇ ਯਾਰ ਮਤਲਬ ਤੁਹਾਡੀ ਗੱਲ ਜਮਾਂ ਸਹੀ ਆ ਬਹੁਤ ਸਾਰੀ ਐਗਜ਼ਾਮਪਲ ਨੇ ਪੰਜਾਬ ਦੇ ਵਿੱਚ ਇਹ ਮੇਰਾ ਮਕਸਦ ਇਹੀ ਆ ਵੀ ਉਹ ਐਗਜ਼ਾਮਪਲਸ ਨੂੰ ਲੈ ਕੇ ਆਈਏ ਐਟਲੀਸਟ ਆਪਣੇ ਜਵਾਕਾਂ ਨੂੰ ਮੋਟੀਵੇਟ ਕਰੀਏ ਵੀ ਆਹ ਵੀ ਇੱਕ ਰਸਤਾ ਹੈ ਆਈਟੀ ਵਾਲਾ ਜਿਹੜਾ ਤੁਹਾਨੂੰ ਦਲਦਲ ਹੂੰ, ਚੋਂ ਕੱਢ ਸਕਦਾ ਇਸ ਚੋਂ ਹਨਾ ਬਹੁਤ ਸਾਰੀ ਐਗਜ਼ੈਕਟਲੀ ਯਾਰ ਇਹ ਤਾਂ ਹਾਂ ਮੈਂ ਇਹ ਗੱਲ ਦੇਖਦਾ ਹੁੰਦਾ ਕਿ ਇੱਥੇ ਜਿਹੜਾ ਕੁਛ ਵੀ ਹੈਗਾ ਹੈ, ਹਾਂ ਟੈਕਨੋਲੋਜੀ ਬਿਨਾਂ ਕੈਨੇਡਾ ਕੈਨੇਡਾ ਨਾ ਹੁੰਦਾ, ਹਾਂ ਅਮਰੀਕਾ ਅਮਰੀਕਾ ਨਾ ਹੁੰਦਾ, ਜੇ ਬਿਲਕੁਲ ਟੈਕਨੋਲੋਜੀ ਉਹ ਆਪਟ ਨਾ ਕਰਦੇ। ਹਮ, ਮੈਂ ਆਪਣੇ ਦੋਸਤ ਨਾਲ ਥੋੜੇ ਦਿਨ ਪਹਿਲਾਂ ਗੱਲ ਹੀ ਕਰ ਰਿਹਾ ਸੀ। ਮੈਂ ਕਿਹਾ ਯਾਰ ਦੇਖ ਮੈਂ ਕਿਹਾ ਵਾਲਮਾਰਟ ਵਿੱਚ ਜਾਂਦੇ ਆ ਹਮ, ਜਾਂ ਕੈਨੇਡੀਅਨ ਟਾਇਰ ਜਾਂ ਜਿੰਨਾ ਵੀ ਉਹ ਆਪਾਂ ਮਤਲਬ ਜਿੰਨਾ ਵੀ ਫਰੈਂਚਾਈਜ਼ੀਆਂ ਵਾਲੀ ਮਤਲਬ ਬਿਜ਼ਨੈਸਿਸ ਵਿੱਚ ਜਾਂਦੇ ਆ ਜਿਹੜੇ ਮਲਟੀ ਟੀਅਰ ਬਿਜ਼ਨੈਸਿਸ ਨੇ, ਉਹਨਾਂ ਹਮ। ਨੇ ਜੇ ਟੈਕਨੋਲੋਜੀ ਯੂਜ਼ ਹੀ ਨਾ ਕੀਤੀ ਹੁੰਦੀ ਕਿਤੇ ਕਦੇ ਕਿਤੇ ਅੱਜ ਉਹ ਐਡੇ ਵੱਡੇ ਬਣ ਪਾਉਂਦੇ। ਨੈਵਰ ਕਿਤੇ ਮਰਜ਼ੀ ਦੇਖ ਲਓ ਤੁਸੀਂ ਯਾਰ ਸਾਰੇ ਪਾਸੇ ਦੇਖ ਲਓ ਆਈਟੀ ਤਾਂ ਹਰ ਇੱਕ ਚੀਜ਼ ਦਾ ਪਾਰਟ ਬਣ ਚੁੱਕੀ ਆ ਆਈਟੀ ਹਾਂ, ਕੀ ਕਹਿੰਦੇ ਡਰਾਈਵ ਕਰ ਰਹੀ ਹੈ ਹਰ ਇੱਕ ਚੀਜ਼ ਨੂੰ ਜੇ ਤੁਸੀਂ ਦੇਖੋ ਬਿਨਾਂ WhatsApp ਤੋਂ ਹੂੰ, ਕੋਈ ਬਿਜ਼ਨਸ ਚੱਲ ਰਿਹਾ ਦੀ ਰੇਟ 'ਚ ਮੈਨੂੰ ਦੱਸ ਦਿਓ ਬਿਨਾਂ WhatsApp ਤੋਂ ਨਹੀਂ ਚੱਲ ਰਿਹਾ ਹੋਊਗਾ ਛੇਰੇ ਇੱਕ ਨਹੀਂ ਛੋਟੇ ਤੋਂ ਛੋਟਾ ਦੁਕਾਨਦਾਰ ਵੱਡੇ ਤੋਂ ਵੱਡਾ ਬਿਜ਼ਨਸਮੈਨ ਯੂਜ਼ਿੰਗ WhatsApp ਤੇ ਲੋਕੀ ਐਗਜ਼ੈਕਟਲੀ ਮੈਂ ਟ੍ਰਾਂਜੈਕਸ਼ਨਾਂ ਕਰ ਰਹੇ ਆ WhatsApp ਦੇ ਥਰੂ ਸਨੈਪਸ਼ਾਟਸ ਭੇਜ ਕੇ ਉਹ ਤਾਂ ਬਹੁਤ ਵੱਡਾ ਇਨਫਰਾਸਟ੍ਰਕਚਰ ਆ ਤੇ ਓਪਰਚੁਨਿਟੀਆਂ ਦੀ ਤਾਂ ਕੋਈ ਘਾਟ ਹੈ ਹੀ ਨਹੀਂ ਯਾਰ ਹਨਾ ਬਿਲਕੁਲ ਭਾਜੀ ਨਵਜੋਤ ਇੱਕ ਚੀਜ਼ ਮੈਂ ਪੁੱਛਣੀ ਸੀ ਓਪਰਚੁਨਿਟੀਜ਼ ਤੁਹਾਨੂੰ ਹਾਂ ਬੋਲੋ ਸੌਰੀ ਹੂੰ, ਬੋਲੋ ਤੁਸੀਂ ਪੂਰਾ ਕਰੋ ਓਪਰਚੁਨਿਟੀਜ਼ ਦੀ ਮੈਂ ਸੋਚ ਰਿਹਾ ਸੀ ਮੈਂ ਇਹੀ ਬੋਲਣਾ ਚਾਹ ਰਿਹਾ ਸੀ ਭਾਜੀ ਕਿ ਓਪਰਚੁਨਿਟੀਜ਼ ਦਾ ਘਾਟ ਉਨਾ ਚਿਰ ਨਹੀਂ ਹੋਣੀ ਜਿੰਨਾ ਚਿਰ ਪ੍ਰੋਬਲਮਸ ਨਹੀਂ ਮੁੱਕਣੀਆਂ ਲੋਕਾਂ ਦੀਆਂ। ਹਾਂ ਜਦੋਂ ਪ੍ਰੋਬਲਮਸ ਲੋਕਾਂ ਦੀਆਂ ਜ਼ੀਰੋ ਹੋ ਜਾਣਗੀਆਂ, ਜਦੋਂ ਲੋਕ ਬਿਲਕੁਲ ਏਦਾਂ ਹੋ ਗਏ ਕਿ ਹੁਣ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਉਦੋਂ ਓਪਰਚੁਨਿਟੀਜ਼ ਹਾਂ ਦੀ ਘਾਟ ਹੋਏਗੀ। ਉਹ ਕਦੇ ਐਜ਼ ਹੋਣੀ ਲੌਂਗ ਨਹੀਂ ਐਜ਼ ਯੂ ਆਰ ਪ੍ਰੋਬਲਮ ਸੋਲਵਰ ਹਾਂ ਮਤਲਬ ਜਿੰਨਾ ਚਿਰ ਤੁਸੀਂ ਪ੍ਰੋਬਲਮ ਸੋਲਵਰ ਹੈਗੇ ਹੋ ਨਾ, ਦਿੱਕਤਾਂ ਤੁਸੀਂ ਬਿਲਕੁਲ ਸੋਲਵ ਕਰ ਸਕਦੇ ਹੋ ਲੋਕਾਂ ਦੀਆਂ, ਤੁਹਾਡੇ ਵਾਸਤੇ ਓਪਰਚੁਨਿਟੀਜ਼ ਬਹੁਤ ਨੇ। ਆ ਪ੍ਰੋਬਲਮ ਸੋਲਵਿੰਗ ਵਾਲੀ ਗੱਲ ਦੱਸਦਾ ਮੈਂ ਨਾ 2021 ਚ ਇੱਕ ਐਪ ਬਣਾਈ ਸੀਗੀ ਵੀ ਪ੍ਰੀਵੀਅਸ ਈਅਰ ਪੇਪਰਸ ਉਹ 'ਚ ਮੈਂ ਕੀ ਕੀਤਾ ਹੂੰ, ਸਰਕਾਰੀ ਟੈਸਟ ਜਿਹਨੇ ਨਿਕਲਦੇ ਆ ਨਾ ਸਾਰੇ ਪੇਪਰ ਇਕੱਠੇ ਕਰਕੇ ਉਸ ਐਪ ਦੇ ਵਿੱਚ ਹੂੰ, ਇੱਧਰੋਂ ਹੂੰ, ਉੱਧਰੋਂ ਡਾਊਨਲੋਡ ਕਰਕੇ ਉਸ ਐਪ ਦੇ ਵਿੱਚ ਇੱਕ ਥਾਂ ਤੇ ਰੱਖ ਲਏ ਉਹ ਕਾਰਨ ਕੀ ਸੀ ਮੈਂ ਖੁਦ ਹੂੰ, ਤਿਆਰੀ ਕਰਦਾ ਸੀਗਾ ਉਸ ਟਾਈਮ ਦੇ ਵਿੱਚ ਤੇ ਮੈਨੂੰ ਹੂੰ, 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 ਇੰਟਰਸਟ ਆਈਟੀ ਨਾਲ ਤਾਂ ਹੈ ਹੀ ਹੈ ਯਾਰ ਓਬਵੀਅਸਲੀ ਆਈਟੀ 'ਚ ਕੰਮ ਕਰ ਰਿਹਾ ਮੈਂ ਕਿਹਾ ਯਾਰ ਇੱਕ ਇਦਾਂ ਦੀ ਹੂੰ, ਐਪ ਬਣਾ ਦੇਣਾ ਵੀ ਬਾਰੀ ਲੱਭਣੇ ਪੈਂਦੇ ਆ ਵੀ ਬਸ ਮੈਂ ਸਰਚ ਕਰਾਂ ਤੇ ਮੈਨੂੰ ਪੇਪਰ ਦਿਖ ਜੇ ਤੇ ਇੱਕ ਥਾਂ ਤੇ ਮੇਰੇ ਸਾਰਾ ਡਾਟਾ ਹੂੰ, ਸਟੋਰ ਹੋਵੇ ਉਦੋਂ ਤਾਂ ਉਹ ਪਈ ਹੂੰ, ਰਹੀ ਕੋਈ ਡਾਊਨਲੋਡ ਖਾਸ ਹੋਈ ਨਹੀਂ ਹੈਗੀ ਹੁਣ ਜਦੋਂ ਚਲੋ ਇੰਸਟਾਗ੍ਰਾਮ ਤੇ ਲੋਕੀ ਥੋੜਾ ਬਹੁਤ ਜਾਣਨ ਲੱਗੇ ਮੈਨੂੰ ਮੈਂ ਇੱਕ ਰੀਲ ਪਾਈ ਹੂੰ, ਤੇ ਯੂ ਕਾਂਟ ਇਵਨ ਇਮੇਜਿਨ ਯਾਰ ਉਹ ਕਿੰਨੀ ਕੁ ਪਪੂਲਰ ਹੋ ਚੁੱਕੀ ਹੈ ਐਪ ਉਹ ਵੀ ਹਰ ਇੱਕ ਬੰਦਾ ਮੈਨੂੰ ਪੁੱਛ ਰਿਹਾ ਵੀ ਉਹ ਐਪ ਦੇ ਦਿਓ ਜਿਹੜੇ ਪੰਜਾਬ ਦੇ ਵਿੱਚ ਹੂੰ, ਵੱਡੇ ਵੱਡੇ ਇੰਸਟੀਚਿਊਟ ਵਾਲੇ ਬੰਦੇ ਮੇਰੇ ਨਾਲ ਕਨੈਕਟ ਕਰ ਰਹੇ ਆ ਪਿੱਛੇ ਜੇ ਕੇਸਰ ਭਾਜੀ ਹੋਰਾਂ ਨਾਲ ਆਪਾਂ ਪੋਡਕਾਸਟ ਕੀਤਾ ਉਹ ਵੀ ਉਸ ਰੀਲ ਦੇ ਹਾਂਜੀ, ਥਰੂ ਹੀ ਮੇਰੇ ਨਾਲ ਜੁੜੇ ਨੇ ਵੀ ਯਾਰ ਤੁਸੀਂ ਇਹ ਬਹੁਤ ਹਾਂਜੀ, ਵਧੀਆ ਹਾਂਜੀ, ਕੰਮ ਕੀਤਾ ਤੋ ਮੈਂ ਇਹੀ ਦੱਸਣਾ ਚਾਹੁੰਦਾ ਬਾਈ ਪ੍ਰੋਬਲਮ ਤਾਂ ਆਲੇ ਦੁਆਲੇ ਹੀ ਨੇ ਕੋਈ ਬਹੁਤਾ ਆਪਾਂ ਨੂੰ ਐਗਜ਼ੈਕਟਲੀ ਵੀਰੇ, ਫੇਸਬੁੱਕ ਜਾਂ ਗੂਗਲ ਬਣਾਉਣ ਦੀ ਲੋੜ ਨਹੀਂ ਆਪਾਂ ਤਾਂ ਛੋਟੀ ਜਿਹੀ ਪ੍ਰੋਬਲਮ ਵੀ ਸੋਲਵ ਕਰ ਦਾਂਗੇ ਨਾ ਦੈਟ ਵਿਲ ਬੀ ਅ ਬਿਗ ਸ਼ੋਟ ਪ੍ਰੋਬਲਮ ਤਾਂ ਆਲੇ ਬਿਲਕੁਲ ਦੁਆਲੇ ਭਾਜੀ, ਹੈਗੀਆਂ ਨੇ ਆਪਾਂ ਪਹਿਚਾਣੋ ਨਾ ਪ੍ਰੋਬਲਮਸ ਨੂੰ ਤੇ ਉਹਨੂੰ ਆਈਟੀ ਦੇ ਥਰੂ ਸੋਲਵ ਪਹਿਚਾਣ ਕਰੋ ਬਸ ਐਗਜ਼ੈਕਟਲੀ ਭਾਜੀ, ਹੋਰ ਉਹੀ ਗੱਲ ਹੈਗੀ ਹੈ ਕਿ ਹੁਣ ਬਿਜ਼ਨੈਸਿਸ ਨੂੰ ਵੀ ਐਕਚੁਅਲ ਵਿੱਚ ਥੋੜੀ ਜਿਹੀ ਓਦਾਂ ਵੀ ਦਿੱਕਤ ਹੈਗੀ ਹੈ ਕਿ ਹੁਣ ਬਿਜ਼ਨੈਸਿਸ ਨੂੰ ਵੀ ਪਤਾ ਨਹੀਂ ਕਿ ਇਹ ਚੀਜ਼ਾਂ ਪ੍ਰੋਬਲਮ ਦੇ ਜਿਹੜੀਆਂ ਸਾਡੀਆਂ ਪ੍ਰੋਬਲਮਸ ਨੇ ਮਤਲਬ ਕਿੱਦਾਂ ਸੋਲਵ ਹੋਣੀਆਂ ਨੇ ਹਾਂ ਜਾਂ ਇਹਦੇ ਵਿੱਚ ਅਸੀਂ ਟੈਕਨੋਲੋਜੀ ਇੰਟੀਗ੍ਰੇਟ ਕਿਵੇਂ ਕਰਦੇ ਹਾਂ। ਬਿਲਕੁਲ ਨਵਜੋਤ ਐਕਚੁਅਲ ਤੁਸੀਂ ਜਿੱਦਾਂ ਮੈਂ ਹਾਂਜੀ ਚਲੋ ਸੌਰੀ ਮੈਂ ਤੁਸੀਂ ਤੁਹਾਨੂੰ ਇੰਟਰਰਪਟ ਓਕੇ, ਕਰ ਓਕੇ ਰਿਹਾ ਭਾਜੀ ਤੁਸੀਂ ਸੌਰੀ ਗਵਰਨਮੈਂਟ ਨੈਕਸਟ ਜੋਬ ਵੀ ਕੁਐਸਚਨ ਕੀਤੀ ਹੈ ਦੱਸੋ। ਹਨਾ ਤੁਸੀਂ ਹਾਂਜੀ, ਗਵਰਨਮੈਂਟ ਹਾਂਜੀ ਜੋਬ ਭਾਜੀ। ਕੀਤੀ ਆ ਚਲੋ ਜੋ ਵੀ ਸੀਗਾ ਕੰਟਰੈਕਟ ਤੇ ਸੀਗੇ ਗਵਰਨਮੈਂਟ ਜੋਬ ਕੀਤੀ ਆ ਪਲੱਸ ਤੁਸੀਂ ਆਈਟੀ ਵੀ ਕਰਦੇ ਹੋ ਹੁਣ ਤਾਂ ਤੁਸੀਂ ਪਾਰਟਿਕੂਲਰ ਆਈਟੀ ਹੀ ਕਰ ਰਹੇ ਹੋ ਤੁਸੀਂ ਕੀ ਹੂੰ, ਫਰਕ ਹੂੰ, ਫੀਲ ਕਰਦੇ ਹੋ ਦੋਨਾਂ ਚਲੋ ਇੱਕ ਅਪਾਰਟ ਫਰੋਮ ਕੈਨੇਡਾ ਥਿੰਗ ਮਤਲਬ ਹੂੰ, ਆਈਟੀ ਹੂੰ। ਦਾ ਵਰਕ ਕਲਚਰ ਤੇ ਗਵਰਨਮੈਂਟ ਸੈਕਟਰ ਦਾ ਵਰਕ ਕਲਚਰ ਚ ਕੀ ਫਰਕ ਹੈ ਤੁਹਾਡੇ ਅਕੋਰਡਿੰਗ ਦੇਖੋ ਭਾਜੀ ਮੈਂ ਸਿਰਫ ਐਜ਼ ਅ ਟੀਚਰ ਕੰਮ ਕੀਤਾ ਜਦ ਤੱਕ ਮੈਂ ਕੰਮ ਕੀਤਾ ਤੇ ਬਟ ਗੱਲ ਇੰਨੀ ਹੈਗੀ ਹੈ ਕਿ ਗਵਰਨਮੈਂਟ ਜੋਬ ਪਹਿਲਾਂ ਲੋਕ ਸਟੇਬਿਲਿਟੀ ਵਾਸਤੇ ਸੀਕ ਕਰਦੇ ਸੀਗੇ ਕਿ ਸਟੇਬਿਲਿਟੀ ਮਿਲ ਜੇ ਬਸ ਇੱਕ ਵਾਰ ਲੱਗੇ ਜੋਬ ਉਸ ਤੋਂ ਹੂੰ ਬਾਅਦ ਕੁਛ ਨਵਾਂ ਸਿੱਖਣਾ ਨਾ ਪਏ ਕੁਛ ਕਰਨਾ ਹਾਂ ਨਾ ਪਏ ਹਾਂ ਠੀਕ ਹੈ ਹਾਂ ਤੇ ਬਸ ਕਿ ਇੱਕ ਵਾਰ ਜੋਬ ਲੱਗਣੀ ਹੈ ਉਸ ਤੋਂ ਬਾਅਦ ਤਾਂ ਵਿਹਲੀਆਂ ਬਹਿ ਕੇ ਖਾਣਾ ਹੈ ਹੂੰ ਬਟ ਹੂੰ ਇੱਕ ਮਤਲਬ ਜਿੱਦਾਂ ਮੂਵਿੰਗ ਵਰਲਡ ਹੈਗਾ ਨਾ ਆਪਣਾ ਕਿ ਆਪਾਂ ਰੋਜ਼-ਰੋਜ਼ ਪ੍ਰੋਗਰੈਸ ਕਰ ਰਹੇ ਹਾਂ, ਹੋ ਰਹੀ ਹੈ ਹੂੰ ਨਵੀਂ-ਨਵੀਂ ਪ੍ਰੋਗਰੈਸ ਹੋ ਰਹੀ ਹੈ। ਉਹਦੇ ਵਿੱਚ ਹੂੰ ਮਤਲਬ ਮੈਨੂੰ ਇਹ ਸਟੇਬਿਲਿਟੀ ਵਾਲਾ ਸਿਸਟਮ ਠੀਕ ਨਹੀਂ ਲੱਗਦਾ।
ਕਿ ਡਾਇਨਾਮਿਕ ਵਰਲਡ ਆ ਬਹੁਤ ਜ਼ਿਆਦਾ ਐਕਚੁਅਲੀ। ਬਹੁਤ ਜ਼ਿਆਦਾ ਡਾਇਨਾਮਿਕ ਹੈਗਾ ਵਰਲਡ ਤੇ ਹੂੰ ਥੋੜਾ ਜਿਹਾ ਜੇ ਆਪਾਂ ਸਟੇਬਿਲਿਟੀ ਵੱਲ ਨੂੰ ਭੱਜਦੇ ਤਾਂ ਬਹੁਤ ਮੋਨੋਟੋਨਸ ਹੀ ਹੋ ਜਾਂਦੀ ਹੈ ਲਾਈਫ। ਇਹ ਤਾਂ ਜਿਵੇਂ ਹੈਗਾ ਕਿ ਯਾਰ। ਨਵੀਂ-ਨਵੀਂ ਚੀਜ਼ਾਂ ਜਿਵੇਂ ਹੁਣ ਆਪਾਂ ਡਿਵੈਲਪਰ ਹੀ ਹੈਗੇ ਆ, ਹਾਂ ਆਪਾਂ ਦੇਖਦੇ ਹਾਂ ਚੀਜ਼ਾਂ ਨੂੰ ਏਆਈ ਆ ਰਹੀ ਹੈ ਜਾਂ ਕੁਛ ਵੀ ਹਾਂ ਆ ਰਿਹਾ ਹੈ, ਹਾਂ ਆਪਾਂ ਗਰੋ ਹੁੰਦੇ ਦੇਖ ਰਹੇ ਹਾਂ ਵਰਲਡ ਨੂੰ ਨਾ ਕਿੱਦਾਂ ਹਾਂ ਹਾਂ ਮਤਲਬ ਹਾਂ ਕਿੱਦਾਂ ਜਾ ਰਿਹਾ ਹੈ, ਤਾਂ ਹਾਂ ਆਪਾਂ ਨੂੰ ਹੋਰ ਐਂਗਲ ਮਤਲਬ ਹੋਰ ਸਮਝਿਆ ਮੈਂ ਤੁਹਾਡੀ ਪਰਸਪੈਕਟਿਵ ਗੱਲ ਪਤਾ ਬੇਸਿਕਲੀ ਵੀ ਜੇ ਬੰਦੇ ਦਾ ਮਾਈਂਡ ਉਦਾਂ ਦਾ ਹੈਗਾ ਡਾਇਨਾਮਿਕ ਰਹਿਣ ਵਾਲਾ ਫਿਰ ਤਾਂ ਬੰਦਾ ਔਖਾ ਹੁੰਦਾ ਸਰਕਾਰੀ ਨੌਕਰੀ ਦੇ ਵਿੱਚ। ਬਿਲਕੁਲ, ਐਗਜ਼ੈਕਟਲੀ ਬਿਲਕੁਲ ਆਈ ਐਗਰੀ ਭਾਜੀ। ਵਿਦ ਯੂਅਰ ਪੁਆਇੰਟ ਯਾਰ, ਮੈਂ ਐਗਰੀ ਕਰਦਾ ਟੋਟਲੀ। ਹੁੰਦੇ ਆ ਬੰਦੇ ਬਹੁਤ ਦਿਮਾਗ ਜਿਹੜੇ ਹੈਗੇ ਆ ਬੰਦੇ ਜਿਹੜੇ ਨਹੀਂ ਕੁਛ ਨਵਾਂ ਕਰਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਆ ਬਸ ਜੋ ਚੱਲ ਰਿਹਾ ਬਸ ਠੀਕ ਹੈ। ਬਟ ਹੂੰ, ਹੂੰ, ਤੁਹਾਡੇ ਹੂੰ। ਮੇਰੇ ਵਰਗੇ ਬੰਦਿਆਂ ਦਾ ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਅੱਗ ਹੈ ਵੀ ਮੈਂ ਕੁਛ ਨਵਾਂ ਕਰਨਾ। ਆਹ ਦੇਖੋ ਅੱਜ ਸੈਟਰਡੇ ਸੰਡੇ ਆ ਮੈਂ ਬੈਠਾ ਹੈ ਪੋਡਕਾਸਟ ਲਾ ਕੇ, ਕੋਈ ਦੇਖੇ ਨਾ ਦੇਖੇ ਆਪਾਂ ਗੱਲ ਕਰ ਹੀ ਰਹੇ ਸੀਗੇ। ਹਾਲਾਂਕਿ ਕੋਈ ਸਹੀ ਗੱਲ ਬਹੁਤਾ ਹੈ ਭਾਜੀ। ਪੋਡਕਾਸਟ ਦੇਖ ਨਹੀਂ ਰਿਹਾ ਮੇਰਾ, ਮੈਂ ਹੀ ਕਹਾਂ ਵੀ ਮੈਂ ਐਵਰੇਜ ਉਸ ਟਾਈਮ ਕੱਢਿਆ ਯਾਰ ਘੰਟੇ ਦੇ ਪੋਡਕਾਸਟ ਚੋਂ ਲੋਕੀ 7-10 ਮਿੰਟ ਤੋਂ ਵੱਧ ਨਹੀਂ ਦੇਖ ਰਹੇ। ਤੂੰ ਆਹ ਦੇਖ ਲੈ ਵੀ ਹਾਲ ਹੂੰ, ਆਪਣੇ ਲੋਕਾਂ ਦਾ ਹਨਾ। ਮੈਂ ਨਹੀਂ ਕਹਿੰਦਾ ਵੀ ਹਾਂ, ਦੇਖੋ ਬਈ ਹੋ ਸਕਦਾ ਨਹੀਂ ਤੁਸੀਂ ਇੰਟਰਸਟਿਡ ਹੈਗੇ, ਇਟਸ ਓਕੇ। ਹੂੰ, ਬਟ ਪਰ ਹੂੰ, ਫਿਰ ਵੀ ਕੀੜਾ ਅੰਦਰ ਐਡਾ ਬੜਾ ਕਿ ਯਾਰ ਕਰਨਾ ਹੈ ਬਸ ਨਵਾਂ ਕੁਝ ਕਰਨਾ ਹਨਾ, ਪੰਜਾਬੀਆਂ ਨੂੰ ਦਿਖਾਣਾ ਵੀ ਹੂੰ, ਪੰਜਾਬੀ ਵੀ ਕਰ ਸਕਦੇ ਆ ਇਹ ਚੀਜ਼। ਕੀੜਾ ਸੋ ਹੂੰ, ਹੂੰ, ਇਹ ਹੂੰ, ਮੈਨੂੰ ਇਹ ਲੱਗਦਾ ਯਾਰ ਵੀ ਉਹ ਤੁਸੀਂ ਉਧਰ ਦੇ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਸਟੈਟਿਕਸ ਹੋ ਜਾਂਦੇ ਹੋ, ਤੁਹਾਨੂੰ ਬਹੁਤ ਸਾਰੀਆਂ ਹੂੰ। ਲਿਮਿਟੇਸ਼ਨਸ ਤੁਹਾਡੇ ਉੱਪਰ ਲਾ ਦਿੱਤੀਆਂ ਜਾਂਦੀਆਂ ਨੇ ਵੀ ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ। ਇਹ ਹੈਗਾ ਫੈਕਟਰ ਬਾਈ। ਤੇ ਜੋ ਤੇ ਗੱਲ ਬੰਦੇ ਕਿਉਂਕਿ ਹਾਂ ਉਸ ਮਾਹੌਲ 'ਚ ਤੁਸੀਂ ਜਾਂਦੇ ਹੋ ਉੱਥੇ ਲੋਕ ਵੀ ਓਦਾਂ ਦੇ ਹੀ ਹੁੰਦੇ ਨੇ, ਲੋਕ ਵੀ ਉਦਾਂ ਦੇ ਹੁੰਦੇ। ਠੀਕ ਹੈ? ਆਈ ਐਗਰੀ, ਤੇ ਟੋਟਲੀ ਉੱਥੇ ਐਗਰੀ ਬਾਈ। ਉੱਥੇ ਗੱਲਾਂ ਵੀ ਉਹੀ ਬਸ ਲੜਾਈਆਂ ਵੀ ਉਸੇ ਦੇ ਘੱਟ ਕੰਮ ਕੌਣ ਕਰਦਾ ਹੈ। ਹਾਂ ਬਸ ਉਹੀ ਕੁਝ ਚੱਲਦਾ ਸਾਰਾ ਕੁਝ। ਇਹ ਤੁਸੀਂ ਵੀ ਹੁਣ ਕਾਹਨੂੰ ਵਾਲੇ ਪਰਦੇ ਆਪਾਂ ਮੈਂ ਵੀ ਨਹੀਂ ਚੱਕਣੇ ਆ। ਤੇ ਨਵਜੋਤ ਯਾਰ ਉੱਥੇ ਤੁਸੀਂ ਇੰਡੀਆ ਦੇ ਵਿੱਚ ਵੀ ਫ੍ਰੀਲਾਂਸਿੰਗ ਕੀਤੀ ਹੈ ਰਾਈਟ? ਹਾਂਜੀ। ਇੱਥੇ ਵੀ ਤੁਸੀਂ ਫ੍ਰੀਲਾਂਸਿੰਗ ਕੀਤੀ ਹੈ। ਹੂੰ, ਹੂੰ। ਦੋਹਾਂ ਦੀ ਫ੍ਰੀਲਾਂਸਿੰਗ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ ਵੀ ਉਹ ਉੱਥੇ ਜ਼ਿਆਦਾ ਟਫ ਹੈ ਕੰਮ ਲੈਣਾ ਜਾਂ ਇੱਥੇ ਜ਼ਿਆਦਾ ਟਫ ਹੈ ਕੈਨੇਡਾ ਦੇ ਵਿੱਚ? ਐਕਚੁਅਲ ਦੇ ਵਿੱਚ ਭਾਜੀ ਜਦੋਂ ਮੈਂ ਇੰਡੀਆ ਵਿੱਚ ਫ੍ਰੀਲਾਂਸਿੰਗ ਕਰਦਾ ਸੀ ਨਾ ਤਾਂ ਮੈਂ ਬਾਹਰਲੇ ਕਲਾਇੰਟਸ ਲਈ ਕਰਦਾ ਸੀਗਾ। ਅੱਛਾ। ਬਟ ਮੈਂ ਕਿਸੇ ਦੇ ਥਰੂ ਕਰਦਾ ਸੀਗਾ ਉਹ। ਉਹ ਹਾਂ। ਮੇਰਾ ਦੋਸਤ ਲੈ ਕੇ ਆਉਂਦਾ ਸੀਗਾ। ਅ, ਸਾਈਟਸ ਹੁੰਦੀਆਂ ਸੀ ਇੱਕ ਕਿਹੜੀ freelancer.com ਤੇ ਇੱਕ upwork, ਅਪਵਰਕ ਹੁੰਦੀ ਆ fiverr ਹਾਂ। ਹਾਂ ਆਹ ਫੀਵਰ। 2-3 ਸਾਈਟਾਂ ਹੀ ਆ। ਹਾਂ। ਉੱਧਰੋਂ ਉਹ ਲੈ ਕੇ ਆਉਂਦਾ ਸੀਗਾ। ਤਾਂ ਅੱਛਾ। ਫਿਰ ਉਹ ਮੈਨੂੰ ਪ੍ਰੋਜੈਕਟਸ ਦੱਸ ਦਿੰਦਾ ਸੀਗਾ। ਉਹਨੇ ਅੱਛਾ। ਮੈਨੂੰ ਦੱਸਿਆ ਕਿ ਕਿੱਥੋਂ ਕਿਹੜੀ-ਕਿਹੜੀ ਚੀਜ਼ ਪੜ੍ਹ ਲੈ ਤੂੰ ਤੇਰੇ ਹਾਂ। ਕੰਮ ਆਊਗੀ। ਹਾਂ। ਉਹ ਚੀਜ਼ਾਂ ਮੈਂ ਉੱਥੋਂ ਪੜ੍ਹੀਆਂ ਜਿੱਦਾਂ ਪਹਿਲਾਂ ਮੈਂ ਰਿਐਕਟ ਤੇ ਕੰਮ ਕੀਤਾ। ਹਾਂ। ਤਾਂ ਰਿਐਕਟ ਦਾ ਉਹਨੇ ਮੈਨੂੰ ਦੱਸਿਆ ਸੀਗਾ ਕਿ ਜਾਵਾਸਕ੍ਰਿਪਟ ਕਿਉਂਕਿ ਮੈਨੂੰ ਪਾਈਥਨ ਹੀ ਆਉਂਦੀ ਸੀ ਸ਼ੁਰੂ ਤੋਂ ਤੁਹਾਨੂੰ ਦੱਸਿਆ ਮੈਂ ਪਾਈਥਨ ਅੱਛ ਸਿੱਖੀ ਸੀ ਪਹਿਲਾਂ। ਅੱਛਾ, ਉਸ ਤੋਂ ਅੱਛਾ, ਬਾਅਦ ਉਹਨੇ ਰਿਐਕਟ ਤੇ ਮੈਨੂੰ ਦੱਸਿਆ ਕਿ ਰਿਐਕਟ ਕਰੋ। ਫਿਰ ਅੱਛਾ। ਰਿਐਕਟ ਕਰਕੇ ਉਸ ਤੋਂ ਬਾਅਦ ਮੈਂ ਰਿਐਕਟ ਦੇ ਵਿੱਚ ਪ੍ਰੋਜੈਕਟਸ ਵਗੈਰਾ ਬਣਾਏ ਹਾਂ। ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਇੱਥੇ ਆਇਆ, ਉਦੋਂ ਮੈਂ ਖੁਦ ਲੱਭਣੇ ਸ਼ੁਰੂ ਕੀਤੇ ਤਾਂ ਉਦੋਂ ਮੈਂ ਐਜ਼ ਅ ਸੌਫਟਵੇਅਰ ਡਿਵੈਲਪਰ ਹੀ ਸਭ ਨੂੰ ਇੰਟਰੋਡਿਊਸ ਕਰਦਾ ਸੀਗਾ ਅੱਛਾ। ਕਿ ਤੇ ਮਤਲਬ ਕਿ ਹਾਂ, ਹਾਂ। ਜਿਹਨੂੰ ਵੀ ਮਿਲਿਆ ਤਾਂ ਮੈਨੂੰ ਦੱਸਿਆ ਕਿ ਮੈਂ ਸੌਫਟਵੇਅਰ ਡਿਵੈਲਪਰ ਹੈਗਾ ਤੇ ਜੇ ਤੁਹਾਨੂੰ ਕੁਛ ਵੀ ਚਾਹੀਦਾ ਹੋਏ ਏਦਾਂ ਕਿ ਤੁਸੀਂ ਆਪਣੇ ਮਤਲਬ ਵੈਬਸਾਈਟ ਵਗੈਰਾ, ਵੈਬ ਐਪਲੀਕੇਸ਼ਨ ਵਗੈਰਾ ਬਣਾਉਣੀ ਹੈ ਜਾਂ ਕੁਛ ਵੀ ਜੋ ਤੁਹਾਨੂੰ ਚਾਹੀਦਾ ਹੈ, ਏਦਾਂ ਦਾ ਤੁਹਾਨੂੰ ਤਾਂ ਦੱਸ ਦਿਓ। ਤਾਂ ਉੱਥੇ ਮੈਨੂੰ ਜਿੱਦਾਂ ਮੈਂ ਜਿਮ ਵਿੱਚ ਜਾਂਦਾ ਸੀਗਾ ਤਾਂ ਜਿਮ ਵੀ ਅੱਛਾ। ਮਤਲਬ ਮੈਂ ਏਦਾਂ ਹੀ ਸੀਗਾ ਕਿ ਫਿਟ ਫੋਰ ਲੈਸ ਨਾ ਜਾ ਕੇ ਕਿਉਂਕਿ ਇੱਥੇ 2 ਤਰ੍ਹਾਂ ਦੇ ਜਿਮ ਹੁੰਦੇ ਨੇ ਫਿਟ ਫੋਰ ਲੈਸ, ਐਲ ਏ ਫਿਟਨੈਸ। ਫਿਟ ਫੋਰ ਲੈਸ ਮਤਲਬ ਐਲ ਏ ਫਿਟਨੈਸ ਜਾਂ ਫਿਰ ਹੋਰ ਥੋੜ੍ਹੀਆਂ ਗੁੱਡ ਲਾਈਫ ਫਿਟਨੈਸ ਚੰਗੀਆਂ ਜਿੰਮਾਂ ਹਨਾ। ਫਿਟ ਹਾਂ, ਫੋਰ ਲੈਸ ਵਿੱਚ ਜਿਵੇਂ ਸਟੂਡੈਂਟ ਵਗੈਰਾ ਹੁੰਦੇ ਨੇ ਤੇ ਐਲ ਏ ਫਿਟਨੈਸ ਵਿੱਚ ਵਗੈਰਾ ਥੋੜੇ ਐਸਟੈਬਲਿਸ਼ਡ ਲੋਕ ਹੁੰਦੇ ਨੇ। ਤਾਂ ਹਾਂ, ਥੋੜ੍ਹੇ ਐਕਸਟਰਾ ਪੇ ਕਰਦਾ ਸੀਗਾ ਮੈਂ। ਤੇ ਹਾਂ, ਉੱਥੇ ਜਾ ਕੇ ਮਿਲਦਾ ਜੋ ਵੀ ਮੈਨੂੰ ਦੱਸਦਾ ਕਿ ਮੈਂ ਸੌਫਟਵੇਅਰ ਡਿਵੈਲਪਰ ਹੈਗਾ, ਹਾਂ। ਠੀਕ ਹੈ? ਓਕੇ। ਤੇ ਗੁੱਡ ਯਾਰ ਗੁੱਡ। ਤੇ ਬਹੁਤ ਫਿਰ ਵਧੀਆ ਚੀਜ਼ ਦੱਸੀ ਹੈ ਇਹ। ਹਾਂ, ਮਤਲਬ ਉਹਨਾਂ ਜਿਮ ਨੂੰ ਵੀ ਤੁਹਾਡੇ ਦੱਸਦਾ ਇੱਕ ਸੀਗਾ ਕਲਾਇੰਟ ਲੈਣ ਦਾ ਤਰੀਕਾ ਹੋ ਸਕਦਾ ਹੈ। ਐਗਜ਼ੈਕਟਲੀ ਭਾਜੀ। ਓਹ ਗੁੱਡ ਜਿੱਦਾਂ ਦੇ ਯਾਰ। ਹੁਣ ਉਹ ਹੁੰਦਾ ਨਾ ਕਿ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੁੰਦਾ ਹੈਗਾ ਹਾਂ, ਮੈਂ ਹਾਂ, ਕਿਸੇ ਹਾਂ। ਨੂੰ ਦੱਸੀ ਵੀ ਗੱਲ ਹੈ, ਮੈਂ ਦੋਸਤ ਨੂੰ ਦੱਸੀ ਆਪਣੇ ਗੱਲ ਕੀ ਯਾਰ ਹੂੰ। ਐਕਚੁਅਲ ਦੇ ਵਿੱਚ ਮੈਂ ਕਿਹਾ ਜਿੱਦਾਂ ਦੇ ਲਿੰਕ ਜਿੱਦਾਂ ਦੇ ਜਿਮ 'ਚ ਜਾਓਗੇ, ਜਿੱਦਾਂ ਦੇ ਹਾਂ, ਕਮਿਊਨਿਟੀ ਵਿੱਚ ਤੁਸੀਂ ਉੱਠੋ ਬੈਠੋਗੇ, ਜਿੱਦਾਂ ਲਿੰਕ ਬਣਾਓਗੇ ਉਦਾਂ ਦੇ ਬਣੋਗੇ ਤੁਸੀਂ। ਬਹੁਤ ਸਹੀ ਗੱਲ ਹੈ, ਤੇ ਬਹੁਤ ਸਹੀ ਤੇ ਗੱਲ ਉਹਨੇ ਹੈ। ਉਹਨੇ ਨਾ ਸਹੀ ਉਹਨੇ ਗੱਲ ਹੈ ਇਸ ਗੱਲ ਦਾ ਇਹ। ਉਸ ਐਗਰੀ। ਗੱਲ ਦਾ ਉਹਨੇ ਬਹੁਤ ਮਜ਼ਾਕ ਬਣਾਇਆ ਕਹਿੰਦੇ ਅਗਲਾ ਵੀ ਜੇ ਲਿੰਕ ਹੀ ਬਣਾਉਣ ਆਇਆ ਹੋਏ ਫਿਰ ਕੀ ਕੋਈ ਉਹਨਾਂ ਨੇ ਪ੍ਰੋਬਲਮ ਮਜ਼ਾਕ ਨਹੀਂ ਹੈ। ਵਿੱਚ ਲੈ ਲਿਆ। ਨਹੀਂ ਮੋਸਟਲੀ ਮਤਲਬ ਐਦਾਂ ਦੇ ਕੇਸ ਨਹੀਂ ਹੋਣਗੇ ਨਾ ਵੀ ਸਾਰੇ ਲਿੰਕ ਬਣਾਉਣ ਹੀ ਆ ਗਏ ਹਾਂ, ਉੱਥੇ। ਸਾਰੇ ਹਾਂ, ਸਟੂਡੈਂਟ ਹੀ ਹਾਂ ਇਕੱਠੇ ਹੋ ਚਲੋ ਗਏ। ਆ ਵੀ ਗਏ ਤਾਂ ਹਾਂ, ਐਟਲੀਸਟ ਉਹਨਾਂ ਦਾ ਪ੍ਰੋਗਰੈਸਿਵ ਮਾਈਂਡਸੈਟ ਤਾਂ ਹੈਗਾ ਨਾ ਕੁਛ ਕਰਨਾ ਤਾਂ ਬਿਲਕੁਲ, ਹੈਗਾ ਉਹਨਾਂ ਨੇ ਜ਼ਿੰਦਗੀ 'ਚ। ਬਿਲਕੁਲ, ਬਿਲਕੁਲ, ਹਾਂ ਬਿਲਕੁਲ। ਉਹ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਐਟਲੀਸਟ ਇਕੱਠੇ ਤਾਂ ਹੋ ਰਹੇ ਉਹ ਤੁਸੀਂ ਵੀ ਉਦਾਂ ਵਧੀਆ ਦੇ ਗੱਲ ਹੀ ਹੈ। ਮਾਈਂਡ ਹਾਂ, ਹਾਂ। ਐਗਜ਼ੈਕਟਲੀ ਹਾਂ। ਨਹੀਂ ਇਹ ਤੁਸੀਂ ਬਹੁਤ ਵਧੀਆ ਪੁਆਇੰਟ ਦੱਸਿਆ ਐਕਚੁਅਲੀ ਇਹ ਜਿਹੜਾ ਪੁਆਇੰਟ ਦੱਸਿਆ ਨਾ ਵੀ ਜਿਨ੍ਹਾਂ ਦੇ ਸਰਾਊਂਡਿੰਗ ਤੁਸੀਂ ਰਹੋਗੇ ਤੁਹਾਨੂੰ ਉਹੀ ਡਿਵੈਲਪ ਕਰੂਗੀ। ਹਾਂ, ਇਹ ਮੈਂ ਆਪਣੀ ਹਾਂਜੀ, ਜ਼ਿੰਦਗੀ ਨਾਲ ਹਾਂਜੀ, ਖੁਦ ਹਾਂਜੀ। ਪਰਤਿਆ ਕੇ ਦੇਖਿਆ ਹੋਇਆ। ਮੈਂ ਹੁਣ ਚਲੋ ਇਹਨੂੰ ਗਲਤ ਨਾ ਲਿੱਤਾ ਜਾਵੇ। ਮੈਂ ਜ਼ਿਆਦਾਤਰ ਸਟਾਰਟਿੰਗ 'ਚ ਬਾਣੀਆਂ ਮਹਾਜਨ ਬੰਦਿਆਂ ਨਾਲ ਰਿਹਾ।
ਤੇ ਹੂੰ, ਹੂੰ, ਬਾਈ ਹੂੰ। ਉਹਨਾਂ ਦਾ ਮਾਈਂਡਸੈਟ ਤੇ ਆਪਣੇ ਲੋਕਾਂ ਦਾ ਮਾਈਂਡਸੈਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਬਹੁਤ ਫ਼ਰਕ ਹੈ ਭਾਜੀ, ਬਹੁਤ ਫ਼ਰਕ ਮੈਂ ਹੈ। ਨਹੀਂ ਕਹਿੰਦਾ ਹੁਣ ਸਹੀ ਲੋਕੀ ਗੱਲ ਕਹਿਣਗੇ ਹੈ। ਵੀ ਉਹ ਤਾਂ ਸਾਰੇ ਮਨੀ ਮਾਈਂਡਡ ਹੁੰਦੇ ਆ, ਬਹੁਤ ਚੰਗੇ ਵੀ ਹੁੰਦੇ ਆ ਬਾਈ, ਬੰਦੇ ਤੋਂ ਬੰਦੇ ਮੈਟਰ ਕਰਦਾ ਹੂੰ, ਹੈ। ਬਟ ਜੋ ਕੁਝ ਮੈਂ ਸਿੱਖਿਆ ਨਾ ਜ਼ਿੰਦਗੀ 'ਚ, ਮੈਂ ਕਹਿੰਦਾ ਵੀ ਮੇਰਾ ਬਾਕੀ ਭੀੜ ਨਾਲੋਂ ਲਹਿਦਾ ਹੋਣ ਦਾ ਕਾਰਨ ਹੀ ਇਹੀ ਹੈ ਵੀ ਮੇਰੀ ਅਪਬ੍ਰਿੰਗਿੰਗ ਹੀ ਉਹਨਾਂ ਲੋਕਾਂ ਦੇ ਵਿੱਚ ਹੋਈ ਹੈ। ਇਹ ਭਾਜੀ ਪਰ ਉਹੀ ਗੱਲ ਹੈਗੀ ਆ ਮਨੀ ਮਾਈਂਡਡ ਕੌਣ ਨਹੀਂ ਹੈਗਾ? ਕੋਈ ਵੀ ਨਹੀਂ, ਹਰ ਕੋਈ ਮਨੀ ਮਾਈਂਡਡ ਆ ਯਾਰ। ਇਹ 'ਚ ਪ੍ਰੋਬਲਮ ਕੀ ਆ ਮਨੀ ਮਾਈਂਡਡ ਹੋਣ ਦੇ ਵਿੱਚ, ਇਹ ਹਨਾ? ਵੀ ਦੱਸ ਮਨੀ ਦਿਓ। ਮਾਈਂਡਡ ਹੋਣ 'ਚ ਮੈਨੂੰ ਵੀ ਨਹੀਂ ਸਮਝ ਆਉਂਦੀ ਕਿ ਹਾਂ, ਆਪਣੇ ਲੋਕ ਬਹੁਤ ਕ੍ਰਿਟਿਸਾਈਜ਼ ਕਰਦੇ ਨੇ। ਇੱਕ ਹਾਂ, ਆਪਣੇ ਯੂਟਿਊਬਰ ਹੈਗੇ ਨੇ, ਬਹੁਤ ਵਧੀਆ ਯੂਟਿਊਬਰ ਹੈਗੇ ਨੇ, ਮੈਨੂੰ ਬਹੁਤ ਵਧੀਆ ਕੰਮ ਲੱਗਦਾ ਉਹਨਾਂ ਦਾ। ਹਾਂ, ਹਾਂ। ਅ, ਕੀ ਨਾਮ ਹੈਗਾ? ਗਰੇਵਾਲ ਫਾਰਮਸ ਵਾਲੇ। ਹਾਂ, ਹਾਂ, ਭਾਜੀ ਬਈ ਸ਼ਾਊਟ ਆਊਟ ਹੈ। ਉਸਤਾਦ ਨੇ ਆਪਣੇ। ਬਹੁਤ ਨਾਈਸ। ਉਸਤਾਦ। ਹਾਂ, ਬਹੁਤ ਨਾਈਸ ਕੰਮ ਹੈਗਾ ਕਿ ਮਤਲਬ ਹਾਂ, ਬਹੁਤ ਵਧੀਆ ਉਹ ਕਰਦੇ ਨੇ ਤੇ ਹਾਂ। ਲੋਕ ਉਹਨਾਂ ਦੇ ਕਮੈਂਟਾਂ ਵਿੱਚ ਵੀ ਕਿ ਬਾਈ ਸਾਰੀ ਉਮਰ ਤੂੰ ਪੈਸਾ-ਪੈਸਾ ਕਰਦਾ ਹੀ ਮਰ ਜਾਏਗਾ। ਬਾਈ ਪੈਸਾ-ਪੈਸਾ ਹੀ ਕਰੀ ਪੈਸਾ-ਪੈਸਾ ਜਾਏਗਾ। ਪੈਸਾ-ਪੈਸਾ ਕੌਣ ਨਹੀਂ ਕਰ ਰਿਹਾ ਮੈਨੂੰ ਐਂ ਦੱਸ ਦਿਓ? ਤੇ ਕੌਣ ਨਹੀਂ ਇੱਥੇ ਵੀ ਕਰ ਸਾਰੇ ਰਿਹਾ? ਪੈਸੇ ਲਈ ਹੀ ਆਏ ਆ, ਹਾਂ, ਸਾਰੇ ਚਾਹੇ ਪੈਸੇ ਕੋਈ ਵੀ ਹੁਣ ਜਿਵੇਂ ਵੀ ਹੈ। ਤੁਸੀਂ ਚਲੋ, ਫਿਰ ਹੁਣ ਸਾਰੇ ਉਲਟ ਲੈ ਸਕਦੇ ਇਸ ਚੀਜ਼ ਨੂੰ। ਪੰਜਾਬ ਛੱਡ ਕੇ ਇੱਥੇ ਕਿਉਂ ਬੈਠੇ ਹੋ? ਵਾਈ ਐਗਜ਼ੈਕਟਲੀ, ਯੂ ਆਰ ਹੇਅਰ? ਤੁਹਾਨੂੰ ਉੱਥੇ ਰੋਟੀ ਸਬਜ਼ੀ ਨਹੀਂ ਐਗਜ਼ੈਕਟਲੀ। ਮਿਲਦੀ ਸੀ? ਮਿਲਦੀ ਸੀ। ਹੂੰ, ਹੁਣ ਕਈ ਕਹੋਗੇ ਲਾਈਫਸਟਾਈਲ ਬਹੁਤ ਵਧੀਆ ਜੀ ਬਾਈ, ਫਿਰ ਲਾਈਫਸਟਾਈਲ 'ਚ ਕੀ ਕੋਈ ਇਨਕਲੂਡ ਹੋ ਨਹੀਂ ਰਿਹਾ? ਪੈਸੇ ਹੀ ਮੈਨੂੰ ਹੋ ਤਾਂ ਰਿਹਾ ਨਹੀਂ ਨਾ। ਦਿਖਦਾ ਭਾਜੀ ਕਿਸੇ ਦਾ ਲਾਈਫਸਟਾਈਲ। 24 ਘੰਟੇ ਤੁਸੀਂ ਕੰਮ ਕਰ ਰਹੇ ਹੋ ਇੱਥੇ ਬੈਠੇ, ਹਾਂ, ਤੁਹਾਡੀ ਹਾਂ, ਕੋਈ ਛੁੱਟੀ ਨਹੀਂ ਲੈ ਰਹੇ ਤੁਸੀਂ। ਮੈਂ ਕਹਿੰਦਾ ਇੰਡੀਆ 'ਚ ਵੱਧ ਲੋਕ ਵਿਹਲੇ ਰਹਿੰਦੇ ਆ, ਇੱਥੇ ਤਾਂ ਵਿਹਲਾ ਹੈ ਨਹੀਂ ਕੋਈ ਮੇਰੇ ਹਿਸਾਬ ਨਾਲ। ਹਾਂ, ਫਿਰ ਹਾਂ, ਤੁਸੀਂ ਵਾਟ ਹਾਂ, ਕਾਈਂਡ ਆਫ ਲਾਈਫਸਟਾਈਲ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇੱਥੇ ਲਾਈਫਸਟਾਈਲ ਬਹੁਤ ਤਕੜਾ। ਲਾਈਫਸਟਾਈਲ ਤਾਂ ਉਹਨਾਂ ਲੋਕਾਂ ਦਾ ਹਾਂਜੀ, ਬਹੁਤ ਹਾਂਜੀ। ਤਕੜਾ ਜਿਹੜੇ ਵਿਹਲੇ ਬੈਠੇ ਆ। ਤੇ ਰੋਟੀ ਸਬਜ਼ੀ ਖਾ ਰਹੇ ਹੋ, ਉਹੀ ਰੋਟੀ ਸਬਜ਼ੀ ਤੁਸੀਂ ਖਾ ਰਹੇ ਹੋ। ਫਰਕ ਤਾਂ ਸਿਰਫ ਪੈਸੇ ਦਾ ਹੀ ਹੈ ਨਾ। ਵੀ ਸਹੀ ਤੁਸੀਂ ਗੱਲ ਹੈ। ਹਾਂ, ਤੁਸੀਂ ਉੱਥੇ ਤੁਹਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਸੀਗਾ, ਇੱਥੇ ਤੁਸੀਂ ਘੱਟ ਸਕਿੱਲਸ ਨਾਲ ਵੀ, ਜ਼ੀਰੋ ਸਕਿੱਲਸ ਨਾਲ ਵੀ ਇਵਨ ਕਿ ਤੁਸੀਂ ਪੈਸੇ ਕਮਾ ਰਹੇ ਹੋ, ਹਨਾ? ਆਹੀ ਫਰਕ ਆ ਨਾ। ਬਿਲਕੁਲ, ਬਿਲਕੁਲ। ਫਿਰ ਮਨੀ ਮਾਈਂਡਡ ਕਿਉਂ ਨਹੀਂ ਹੈਗਾ? ਐਗਜ਼ੈਕਟਲੀ। ਉਹੀ ਲੋਕ ਕਹਿੰਦੇ ਆ ਵੀ ਤੂੰ ਪੈਸਾ-ਪੈਸਾ ਕਰਦੇ ਰਹਿਨਾ। ਹਾਂ, ਵੀ ਹਾਂ, ਕਮਾਲ ਦੀ ਗੱਲ ਆ। ਬਟ ਹਾਂ, ਮੈਂ ਉਹੀ ਗੱਲ ਹੈਗੀ ਕਿ ਜਿਹੜੇ ਮੇਰੇ ਵੀ ਦੋਸਤ ਹੈਗੇ ਨੇ ਬੜੇ ਮਨੋਜ ਤੇ ਮੈਂ ਦੇਖਦਾ ਕਿ ਜਿਸ ਢੰਗ ਨਾਲ ਉਹਨਾਂ ਦੇ ਇੰਡੀਆ ਦੇ ਬਿਜ਼ਨਸ ਦਾ ਲੈਂਡਸਕੇਪ ਸਮਝਿਆ ਹੋਇਆ ਹੈ ਨਾ, ਕਿ ਉਹਨਾਂ ਨੂੰ ਛੋਟੀ ਤੋਂ ਛੋਟੀ ਚੀਜ਼ ਵੀ ਮਤਲਬ ਇਲਾਇਚੀ ਦੇ ਦਾਣੇ ਦਾ ਬਿਜ਼ਨਸ ਲਾਈਕ ਪਤਾ ਨਹੀਂ ਬਿਲਕੁਲ। ਕਿਹੜੀ ਹੀ ਹਾਂ, ਲੱਕੜ ਦਾ ਬਿਜ਼ਨਸ ਮਤਲਬ ਬਿਲਕੁਲ, ਬਿਲਕੁਲ, ਮੈਂ ਬਿਲਕੁਲ। ਇੰਪ੍ਰੈਸ ਹੋ ਜਾਨਾ ਕਿ ਯਾਰ ਤੁਹਾਨੂੰ ਇਹ ਚੀਜ਼ ਵੀ ਹਾਂ, ਪਤਾ ਕਿ ਇਸ ਚੀਜ਼ ਦੀ ਵੀ ਡਿਮਾਂਡ ਹੈਗੀ ਆ ਹਾਂ, ਹਾਂ, ਤੇ ਉਸ ਚੀਜ਼ ਦੀ ਤੁਸੀਂ ਮਾਰਕੀਟ ਵੀ ਲੱਭ ਲੈਂਦੇ ਹੋ, ਉਸ ਚੀਜ਼ ਨੂੰ ਤੁਸੀਂ ਮਾਰਕੀਟ ਵੀ ਕਰ ਦਿੰਦੇ ਹੋ। ਹਾਂ। ਨਹੀਂ, ਸਹੀ ਗੱਲ ਹੈ, ਜਮਾਂ ਜਾਇਜ਼ ਗੱਲ ਆ ਵੀਰੇ ਤੇਰੀ। ਤੇ ਨਵਜੋਤ ਤੁਸੀਂ ਇੱਥੇ ਜਿਵੇਂ ਆਈਟੀ ਦੇ ਵਿੱਚ ਜਿਵੇਂ ਹੁਣ ਸਟਾਰਟਅਪ ਦੇ ਵਿੱਚ ਕੰਮ ਕਰ ਰਹੇ ਹੋ, ਇਸ ਸਟਾਰਟਅਪ ਦੇ ਵਿੱਚ ਤੁਸੀਂ ਕਿਵੇਂ ਅਪਰੋਚ ਕਰਿਆ ਤੇ ਕਿਵੇਂ ਸਿਲੈਕਟ ਹੋਏ ਮਤਲਬ ਇਸ ਸਟਾਰਟਅਪ ਦੇ ਵਿੱਚ? ਬਹੁਤ ਵਧੀਆ ਕੁਐਸਚਨ ਹੈ ਭਾਜੀ। ਇਹਦਾ ਐਕਚੁਅਲ ਦੇ ਵਿੱਚ ਗੱਲ ਇਹ ਸੀ ਹਾਂ। ਕਿ ਜਿਸ ਟਾਈਮ ਮੈਂ ਪਾਸ ਆਊਟ ਹੋਇਆ ਨਾ 2023 ਦੇ ਵਿੱਚ, ਹੂੰ, ਹੂੰ, ਉਸ ਟਾਈਮ ਜੌਬ ਮਾਰਕੀਟ ਬਿਲਕੁਲ ਨਿੱਲ ਸੀਗੀ। ਹੂੰ, ਸਾਰੇ ਹੀ ਲੇ-ਆਫ ਚੱਲ ਰਹੇ ਸੀਗੇ ਹੂੰ, ਹਰ ਸਾਈਡ ਤੇ ਹਨਾ। ਹੂੰ, ਤੇ ਉਸ ਤੋਂ ਬਾਅਦ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਮੈਂ ਆਨਲਾਈਨ ਕੰਮ ਕੀਤਾ ਉਹ ਤਾਂ ਅਲੱਗ ਹੈ। ਮਤਲਬ ਹੂੰ, ਐਜ਼ ਅ ਡਿਵੈਲਪਰ ਦੇਖਣ ਲਈ, ਆਪਣੀ ਹੂੰ, ਆਨਲਾਈਨ ਪ੍ਰੈਜ਼ੈਂਸ ਸ਼ੋ ਕਰਨ ਲਈ ਮੈਂ ਆਪਣੇ ਹੂੰ, ਹੂੰ, ਪੋਰਟਫੋਲੀਓਜ਼ ਵਗੈਰਾ ਬਣਾਏ ਜਾਂ ਮੈਂ ਹੂੰ, ਆਪਣੀ ਗਿਟਹਬ ਨੂੰ ਪੂਰਾ ਅਪਡੇਟ ਕੀਤਾ। ਮੈਂ ਸਟ੍ਰੀਕ ਚਲਾਈ ਉਸ ਤੇ। ਹੂੰ, ਹੂੰ, ਮੇਰੀ ਹੂੰ, ਸਟ੍ਰੀਕ ਚੱਲ ਗਈ ਸੀ ਭਾਜੀ ਕਿ ਮਤਲਬ 3 ਮਹੀਨਿਆਂ ਤੋਂ ਲਗਾਤਾਰ ਮੈਂ ਪੁਸ਼ ਕਰਨਾ ਕੁਛ ਨਾ ਕੁਛ, ਹੂੰ, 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 ਕੁਛ ਨਾ ਹੂੰ, ਕੁਛ ਬਣਾ ਕੇ ਸਾਰੀ ਗਿਟਹਬ ਗ੍ਰੀਨ ਹੋ ਗਈ। 90 ਦਿਨਾਂ ਦੀ ਸਟ੍ਰੀਕ ਸੀ ਮੇਰੀ, ਠੀਕ ਹੈ। ਠੀਕ ਹੈ। ਉਹ ਚਲੋ ਉਹ ਚੀਜ਼ਾਂ ਬਿਲਕੁਲ ਅਲੱਗ ਚੱਲ ਰਹੀਆਂ ਸੀ ਬਟ ਹੂੰ, ਇਹ ਜਿਹੜੀ ਸਟਾਰਟਅਪ ਕੰਪਨੀ ਵਿੱਚ ਮੇਰਾ ਪਹਿਲਾ ਇੰਟਰਵਿਊ ਹੋਇਆ, ਹੂੰ, ਠੀਕ ਹੈ। ਤੇ ਦੂਸਰੇ ਇੰਟਰਵਿਊ ਵਿੱਚ ਇਹਨਾਂ ਨੇ ਮੈਨੂੰ ਪਾਰ ਕਰਤਾ ਕਿਸੇ ਕਾਰਨ ਕਰਕੇ, ਅੱਛਾ, ਦੂਸਰੇ ਠੀਕ ਹੈ। ਰਾਊਂਡ ਦੇ ਵਿੱਚ। ਦੂਸਰੇ ਰਾਊਂਡ ਵਿੱਚ ਇਹਨਾਂ ਨੇ ਮੈਨੂੰ ਕਿਹੜਾ ਪਾਰ ਰਾਊਂਡ ਕਰਤਾ। ਸੀਗਾ ਉਹ ਦੂਸਰਾ? ਪਹਿਲਾ ਕਿਹੜਾ ਸੀਗਾ ਤੇ ਦੂਸਰਾ ਕਿਹੜਾ ਸੀਗਾ? ਪਹਿਲਾ ਇਹਨਾਂ ਦਾ ਐਚਆਰ ਰਾਊਂਡ ਹੁੰਦਾ ਪਹਿਲਾ ਤੇ ਐਚਆਰ। ਦੂਸਰਾ ਅੱਛਾ, ਹਾਂਜੀ, ਹਾਂਜੀ ਤੇ ਦੂਸਰਾ ਟੈਕਨੀਕਲ ਸੀਗਾ, ਅੱਛਾ, ਠੀਕ ਹੈ। ਟੈਕਨੀਕਲ ਦੇ ਵਿੱਚ ਕਿਉਂਕਿ ਉਹਨਾਂ ਨੂੰ ਫਰੰਟ ਐਂਡ ਦਾ ਬੰਦਾ ਚਾਹੀਦਾ ਸੀ, ਫਰੰਟ ਐਂਡ ਹਾਂ, ਦਾ ਕਰਕੇ ਪਰ ਮੈਨੂੰ ਉਹਨਾਂ ਨੇ ਐਸਕੀਊਐਲ ਵਗੈਰਾ ਦੇ ਕੁਐਸਚਨ ਪੁੱਛ ਲਏ। ਮੈਂ ਕਿਹਾ ਨਹੀਂ, ਮੈਂ ਇਹ ਨਹੀਂ ਕੰਮ ਕੀਤਾ ਅੱਛਾ, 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 ਐਸਕੀਊਐਲ ਕਿਉਂਕਿ ਮੈਂ ਸ਼ੁਰੂ ਤੋਂ ਮੋਂਗੋਡੀਬੀ ਵਗੈਰਾ ਤੇ ਕੰਮ ਕੀਤਾ ਹੈ। ਠੀਕ ਹੈ। ਨੋ ਐਸਕੀਊਐਲ 'ਚ ਹਨਾ। ਇਹ ਹੋ ਜਾਂਦਾ ਕਈ ਵਾਰੀ ਮਤਲਬ। ਹੂੰ, ਹਾਂ, ਹਾਂ। ਤੇ ਫਿਰ ਮੈਂ ਇਹਨਾਂ ਨੂੰ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਕੀ ਕੀਤਾ ਮੈਂ ਜਿਹੜਾ ਇਹਨਾਂ ਦਾ ਉਹ ਸੀ ਨਾ ਕਿਉਂਕਿ ਉਸ ਟਾਈਮ ਤੇ ਮੈਂ ਬਹੁਤ ਫਰਸਟ੍ਰੇਟ ਹੋ ਗਿਆ ਸੀ ਤਾਂ ਮੈਂ ਕਿਹਾ ਕੁਛ ਨਾ ਕੁਛ ਤਾਂ ਕਰਨਾ ਹੀ ਹੈ ਹੂੰ, ਤੇ ਉਸ ਤੋਂ ਬਾਅਦ ਮੈਂ ਇਹਨਾਂ ਦੀ ਸਾਈਟ ਖੋਲੀ, ਠੀਕ ਹੈ। ਉਹਦੇ ਤੇ ਕੁਛ ਮੈਨੂੰ ਪਤਾ ਸੀ ਉਹਨਾਂ ਦੀ ਸਾਈਟ ਵਿੱਚ ਟੇਲਵਿੰਡ ਯੂਜ਼ ਹੋ ਰਹੀ ਹੈ ਹੂੰ, ਤੇ ਟੇਲਵਿੰਡ ਵਗੈਰਾ ਦਾ ਮੈਂ ਥੋੜੀ ਬਹੁਤ ਕਲਾਸਿਸ ਚੇਂਜ ਕਰਕੇ ਉਹਨਾਂ ਦੀ ਸਾਈਟ ਨੂੰ ਥੋੜਾ ਜਿਹਾ ਵਧੀਆ ਦਿਖਣ ਲਾਤਾ, ਠੀਕ ਅੱਛਾ, ਹੈ। ਫਿਰ ਮੈਂ ਉਹਨੂੰ ਸਕਰੀਨਸ਼ਾਟ ਭੇਜ ਕੇ ਮੈਂ ਕਿਹਾ ਐਂਟੋਨਿਨ ਡੋਂਟ ਯੂ ਥਿੰਕ ਦਿਸ ਲੁਕਸ ਬੈਟਰ, ਹਾਂ, ਹਾਂ, ਠੀਕ ਹੈ। ਹਾਂ, ਤੇ ਹਾਂ, ਮੈਂ ਉਹਨੂੰ ਫ੍ਰੀ ਦਾ ਮੈਂ ਕਿਹਾ ਤੇ ਫਿਰ ਉਹ ਕਹਿੰਦਾ ਯਾ ਦਿਸ ਲੁਕਸ ਕੁਆਇਟ ਬੈਟਰ। ਹਾਂ, ਮੈਂ ਕਿਹਾ ਫਿਰ ਮੈਂ ਉਹਨੂੰ ਗੱਲ ਸ਼ੁਰੂ ਕਰਤੀ। ਮੈਂ ਕਿਹਾ ਦੇਖੋ ਮੈਂ ਕਿਹਾ ਮੈਂ ਹੈਗਾ ਫਰੰਟ ਐਂਡ ਡਿਵੈਲਪਰ। ਹਾਂ, ਮੈਂ ਕਿਹਾ ਬਟ ਆਈ ਡਿਡਨਟ ਲਾਈਕ ਦ ਵੇ ਯੂ ਆਸਕਡ ਐਸਕੀਊਐਲ ਕੁਐਸਚਨਸ ਫਰੋਮ ਮੀ। ਹਾਂ, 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 ਮੈਂ ਕਿਹਾ ਮੈਨੂੰ ਇਹ ਵਧੀਆ ਨਹੀਂ ਲੱਗਿਆ ਕਿਉਂਕਿ ਮੈਂ ਇਸ ਚੀਜ਼ 'ਚ ਮੈਂ ਕਿਹਾ ਹਾਂ, ਹੰਡਿਆ ਮੈਂ ਵਰਤ ਨੇ ਕੰਮ ਨਹੀਂ ਕੀਤਾ, ਰਾਈਟ, ਠੀਕ ਹੈ। ਮੇਰਾ ਬੈਕਗਰਾਉਂਡ ਨਹੀਂ ਹੈਗਾ ਹਾਂ, ਤੇ ਕਹਿੰਦਾ ਯੂ ਆਰ ਰਾਈਟ ਬਾਈ ਦ ਵੇ।
ਹਾਂ, ਕਹਿੰਦਾ ਸਹੀ ਹੈ। ਮੈਂ ਕਿਹਾ ਹਾਂ, ਮੈਂ ਕਿਹਾ ਗੱਲ ਤਾਂ ਜਾਇਜ਼ ਹੈ ਤੇਰੀ। ਕਹਿੰਦਾ ਹਾਂ, ਚੱਲ ਤੇਰਾ ਦੁਬਾਰਾ ਇੰਟਰਵਿਊ ਸ਼ਡਿਊਲ ਇੰਟਰਵਿਊ ਕਰਦੇ ਆ। ਲੈਣਾ, ਕਹਿੰਦਾ ਓਕੇ, ਕਹਿੰਦਾ ਜਸਟ ਬਿਕੋਜ਼ ਕਹਿੰਦਾ ਸਾਡੇ ਕੋਲ ਇੱਕ ਬੈਕਐਂਡ ਡਿਵੈਲਪਰ ਹੀ ਹੈਗਾ। ਠੀਕ ਹੈ, ਹਾਂ, ਜਿਹੜਾ ਬੰਦਾ ਬੈਕਐਂਡ ਡਿਵੈਲਪਰ ਹੈ ਉਹਨੂੰ ਉਹ ਚੀਜ਼ ਆਉਂਦੀ ਹੈ। ਮੈਂ ਕਿਹਾ ਹਾਂ, ਤੁਹਾਨੂੰ ਉਹ ਚੀਜ਼ ਆਉਂਦੀ ਹੈ ਤਾਂ ਮੈਨੂੰ ਦੂਜੀ ਚੀਜ਼ ਆਉਂਦੀ ਹੈ। ਮੈਂ ਕਿਹਾ ਮੈਨੂੰ ਦੂਜੀ ਚੀਜ਼ ਤੁਸੀਂ ਕੁਐਸਚਨ ਪੁੱਛ ਨਹੀਂ ਸਕਦੇ। ਹਾਂ, ਮਤਲਬ ਰਾਈਟ, ਤੇ ਉਹ ਕਹਿੰਦਾ ਠੀਕ ਹੈ ਚਲੋ, ਫਿਰ ਦੁਬਾਰਾ ਉਹਨੇ ਸ਼ਡਿਊਲ ਕੀਤਾ। ਮੈਂ ਕਿਹਾ ਮੇਰੇ ਇਸ ਬੇਸਿਸ ਤੇ ਤੁਸੀਂ ਇਵੈਲੂਏਸ਼ਨ ਕਰੋ। ਤਾਂ ਫਿਰ ਉਹਨੇ ਹਾਂ, ਦੁਬਾਰਾ ਇੰਟਰਵਿਊ ਕੀਤੀ। ਫਿਰ ਮੈਂ ਥੋੜੀ ਜਿਹੀ ਵਧੀਆ ਗੱਲਬਾਤ ਕੀਤੀ ਉਹਨਾਂ ਨਾਲ ਤੇ ਵਧੀਆ, ਫਿਰ ਉਹ ਹਾਂ, ਕਹਿੰਦਾ ਚਲੋ ਠੀਕ ਹੈ, ਤੁਹਾਡਾ ਠੀਕ ਹਾਂ, ਹੈ। ਫਿਰ ਓਕੇ, ਏਦਾਂ ਕਰਕੇ ਐਕਸਟਰਾ ਐਫਰਟਸ ਨਾਲ ਥੋੜਾ ਜਿਹਾ ਉਹ ਕੀਤਾ ਹੈ। ਬਟ ਹਾਂ, ਜੌਬ ਮਾਰਕੀਟ ਬਹੁਤ ਟਫ ਸੀ ਉਸ ਟਾਈਮ ਵੀ, ਹਾਂ, ਤੇ ਆਈ ਥਿੰਕ ਇਸ ਟਾਈਮ ਵੀ ਅੱਛਾ। ਜੌਬ ਮਾਰਕੀਟ ਬਹੁਤ ਟਫ ਹੈ। ਬਾਕੀ ਤਾਂ ਬੈਗ ਦੇ ਯਾਰ ਅੱਜ ਤੁਹਾਡੀ ਗੱਲ ਸੁਣ ਕੇ ਨਾ ਵੈਸੇ ਜਿਹੜੀ ਤੁਸੀਂ ਕਰੈਕ ਕੀਤਾ ਕਿਵੇਂ ਇੰਟਰਵਿਊ ਮਤਲਬ ਓਪਰਚੁਨਿਟੀ ਖੁਦ ਹੀ ਲੱਭਣੀ ਪੈਂਦੀ ਹੈ ਬੇਸਿਕਲੀ ਹਨਾ। ਬਣਾਉਣੀ ਵੀ ਖੁਦ ਪੈਂਦੀ ਹੈ ਭਾਜੀ। ਹਾਂ, ਦੇਖੋ ਚੁੱਪ ਕਰਕੇ ਹੱਥਾਂ ਤੇ ਹੱਥ ਰੱਖ ਕੇ ਬੈਠ ਜਾਓ ਫਿਰ ਤਾਂ ਸਹੀ ਗੱਲ ਹੈ। ਘਰੇ ਬੈਠਣ ਤੋਂ ਕੋਈ ਦੇਖ ਕੇ ਨਹੀਂ ਜਾਂਦਾ। ਹਾਂ, ਅੱਛਾ ਇੱਕ ਇਹ ਹੁਣ ਤੁਸੀਂ ਆਪ ਹੀ ਦੱਸਿਆ ਵੀ ਜੋਬ ਮਾਰਕੀਟ ਬਹੁਤ ਟਫ ਸੀ ਵੀ ਤੇ ਹੈ ਵੀ। ਹੂੰ, ਹੂੰ, ਤੁਹਾਨੂੰ ਨਹੀਂ ਲੱਗਦਾ ਮੈਨੂੰ ਫੀਲ ਹੁੰਦਾ ਯਾਰ ਜਦੋਂ ਦਾ ਮੈਂ ਗੱਲਾਂ ਕਰਨ ਲੱਗਿਆ ਲੋਕੀ ਕਾਫੀ ਮੈਨੂੰ ਮੈਂਟਰਸ਼ਿਪ ਵੀ ਲੈਂਦੇ ਆ ਬੱਚੇ ਬਾਹਰਲੇ ਸਟੂਡੈਂਟ ਤੋਂ ਕੈਨੇਡਾ ਦੇ ਵਿੱਚ ਵੀ ਸਾਨੂੰ ਹੂੰ, ਆਈਟੀ ਦੇ ਵਿੱਚ ਜੋਬ ਨਹੀਂ ਮਿਲ ਰਹੀ। ਤੁਹਾਡੇ ਹੂੰ, ਅਕੋਰਡਿੰਗ ਵੀ ਹੂੰ। ਇੰਡੀਆ ਦੇ ਵਿੱਚ ਆਈਟੀ ਦਾ ਕੀ ਸਿਨੈਰੀਓ ਅਤੇ ਕੈਨੇਡਾ ਦੇ ਵਿੱਚ ਆਈਟੀ ਦਾ ਕੀ ਸਿਨੈਰੀਓ ਜੇ ਕੋਈ ਬੰਦਾ ਇੰਡੀਆ ਦੇ ਵਿੱਚ ਆਈਟੀ ਵਧੀਆ ਕਰ ਰਿਹਾ ਹੈ ਆਈਟੀ ਦੇ ਵਿੱਚ ਜੋਬ ਕਰ ਹੂੰ। ਰਿਹਾ ਸ਼ੁਡ ਹੀ ਲੀਵ ਇੰਡੀਆ ਜਸਟ ਬਿਕੋਜ਼ ਕਿ ਕੈਨੇਡਾ ਜਾਣਾ ਤੇ ਉੱਥੇ ਜਾ ਕੇ ਆਈਟੀ ਇੱਥੇ ਸੌਖਾ ਹੈਗਾ ਆਈਟੀ 'ਚ ਜੋਬ ਲੈਣਾ ਜਾਂ ਇੰਡੀਆ ਸੌਖਾ। ਦੇਖੋ, ਇਹਦੇ ਵਿੱਚ 2 ਗੱਲਾਂ ਨੇ। ਇੱਕ ਤਾਂ ਆਈਟੀ ਵਾਲੀਆਂ ਕੰਪਨੀਜ਼ ਹੀ ਕਈ ਹੁੰਦੀਆਂ ਨੇ, ਜਿੱਦਾਂ TCS ਵਗੈਰਾ ਹੋ ਗਈ, ਉਹ ਭੇਜ ਦਿੰਦੀਆਂ ਨੇ। ਹਾਂ ਹਾਂ ਨਹੀਂ ਇੱਥੇ ਉਹ ਨਹੀਂ ਭੇਜਦਾ ਕਿਹਾ ਹੈ, ਮੈਂ ਹਨਾ? ਪਰਮਾਨੈਂਟ ਲੀਵ ਕਰਨਾ ਬਸ ਇੰਡੀਆ ਵੀ ਲੀਵ ਹੀ ਕਰ ਦੇਣਾ ਸੀਗਾ। ਪਰਮਾਨੈਂਟ ਮੈਂ ਜੋ ਕਹਿਣਾ ਚਾਹੁੰਦਾ ਕਿ ਪਹਿਲਾਂ ਜੌਬ ਲੱਭੋ। ਹੂੰ ਐਜ਼ ਲੌਂਗ ਐਜ਼ ਤੁਹਾਨੂੰ ਜੌਬ ਨਹੀਂ ਮਿਲਦੀ, ਮਤਲਬ ਐਜ਼ ਲੌਂਗ ਐਜ਼ ਯੂ ਸਿਕਿਉਰ ਅ ਗੁੱਡ ਜੌਬ, ਤੁਸੀਂ ਹੂੰ ਇੱਥੇ ਨਾ ਆਓ। ਓਕੇ ਜਦੋਂ ਤੱਕ ਤੁਹਾਨੂੰ ਤੇ ਮਤਲਬ ਇੱਥੇ ਜੋਬ ਮਾਰਕੀਟ ਇੰਨੀ ਚੰਗੀ ਹੈ ਨਹੀਂ ਆਈਟੀ ਵਾਸਤੇ ਕਹਿਣ ਦਾ ਭਾਵ। ਬਿਲਕੁਲ ਭਾਜੀ, ਬਿਲਕੁਲ ਚੰਗੀ ਨਹੀਂ ਹੈਗੀ। ਕਿਉਂਕਿ ਭਾਜੀ ਤੁਸੀਂ ਖੁਦ ਦੇਖੋ ਨਾ, ਹੁਣ ਉਹਨਾਂ ਨੇ ਤਾਂ ਕੰਮ ਰਿਮੋਟ ਹੀ ਕਰਵਾਉਣਾ ਹੈ। ਹਾਂ ਹਾਂ ਕੰਪਨੀਜ਼ ਹਾਂ ਹਾਂ ਮੈਜੋਰਿਟੀ ਯੈਸ ਆਫ ਦਾ ਕੰਮ, ਯੈਸ ਠੀਕ ਹੈ? ਤੇ ਮੈਜੋਰਿਟੀ ਆਫ ਦਾ ਕੰਪਨੀਜ਼ ਹੈ ਕਿੱਥੇ ਨੇ? USA ਵਿੱਚ, ਹੂੰ ਠੀਕ ਹੈ? ਤੇ ਇੰਡੀਆ ਵਿੱਚ ਉਹਨਾਂ ਨੂੰ ਕਿਸੇ ਡਿਵੈਲਪਰ ਨੂੰ ਮਤਲਬ ਹਾਰਡਲੀ ਉਹਨੂੰ ਈਅਰ ਦਾ ਮਤਲਬ ਬਹੁਤ ਵਧੀਆ ਡਿਵੈਲਪਰ 30 ਤੋਂ ਹੂੰ 40,000 ਡਾਲਰ ਦੇ ਵਿੱਚ ਮਿਲ ਜਾਏਗਾ। ਤੇ ਕਿੰਨੇ ਕੈਨੇਡਾ ਹੋ ਗਏ ਉਹਨੂੰ 8 30 ਕਿੰਨੇ ਹੋ ਗਏ ਇੰਡੀਆ ਪਰਚੇਜ਼ਿੰਗ ਦੇ ਪਾਵਰ ਵਿੱਚ 30 38 ਤੋਂ ਇੱਥੇ ਹੋ ਗਏ 40,000 ਹੋ ਗਿਆ ਭਾਜੀ। 25 ਕੁ ਲੱਖ 24 ਰੁਪਏ ਕੁ ਲੱਖ ਅਰਾਊਂਡ ਹਾਂ 24-25 ਲੱਖ ਰੁਪਇਆ ਐਗਰੀ ਐਗਰੀ ਬਹੁਤ ਯੈਸ ਵਧੀਆ ਡਿਵੈਲਪਰ ਮਿਲ ਜਾਏਗਾ, ਹੂੰ ਠੀਕ ਹੈ? ਤੇ ਕੈਨੇਡਾ ਵਿੱਚ ਉਸੇ ਸੇਮ ਲੈਵਲ ਦੇ ਪੋਟੈਂਸ਼ੀਅਲ ਵਾਲੇ ਡਿਵੈਲਪਰ ਵਾਸਤੇ ਉਹਨਾਂ ਨੂੰ 100K ਪੇ ਕਰਨਾ ਪਏਗਾ, ਬਿਲਕੁਲ ਐਟ ਲੀਸਟ, ਹੂੰ ਠੀਕ ਹੈ? ਆਇਆ ਐਟ ਲੀਸਟ ਕਰਨਾ ਹੀ ਪਏਗਾ। ਤੇ ਸੋ ਕੈਨੇਡਾ ਬੇਸਿਕਲੀ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਕੈਨੇਡਾ ਤੇ ਅਮਰੀਕਾ ਦੀਆਂ ਕੰਪਨੀਆਂ ਵੀ ਇੰਡੀਅਨ ਡਿਵੈਲਪਰਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰਦੀਆਂ ਰਾਈਟ ਹਾਂਜੀ, ਹਾਂਜੀ, ਹਾਂਜੀ ਭਾਜੀ। ਓਕੇ ਹਾਂਜੀ, ਹਾਂਜੀ, ਹਾਂਜੀ। ਤਾਂ ਹੀ ਬੱਚੇ ਫਿਰ ਇੱਧਰ ਆ ਕੇ ਆਈਟੀ ਵਾਲੇ ਪਾਸੇ ਇਹਨਾਂ ਮੱਥਾ ਵੀ ਨਹੀਂ ਮਾਰਦੇ ਮੇਰੇ ਹਿਸਾਬ ਨਾਲ ਵੀ ਜਦੋਂ ਹਾਂਜੀ, ਮਿਲ ਰਿਹਾ ਹਾਂਜੀ, ਕੁਛ ਹਾਂਜੀ। ਬਾਕੀ ਇੱਥੇ ਥੋੜ੍ਹਾ ਜਿਹਾ ਇੰਡੀਆ ਵਿੱਚ ਆਈਟੀ ਵਾਲਾ ਥੋੜ੍ਹਾ ਜਿਹਾ ਏਦਾਂ ਹੁੰਦਾ ਕਿ ਮਤਲਬ ਥੋੜ੍ਹਾ ਜਿਹਾ ਆਈਟੀ ਵਿੱਚ ਜਾਣ ਦੇ ਤਰੀਕੇ ਵੀ ਡਿਫਰੈਂਟ ਨੇ। ਇੰਡੀਆ ਵਿੱਚ ਜਦੋਂ ਤੁਸੀਂ ਜੌਬ ਵਗੈਰਾ ਸਰਚ ਕਰਦੇ ਹੋ, DSA ਵਗੈਰਾ ਉਸ ਚੀਜ਼ ਤੇ ਬਹੁਤ ਜ਼ਿਆਦਾ ਫੋਕਸ ਕੀਤਾ ਜਾਂਦਾ। ਜਿੱਥੇ ਇੱਥੇ ਵੀ ਕਰਦੇ ਨੇ ਪਰ ਬਹੁਤ ਟੌਪ ਟੀਅਰ ਵਾਲੀ ਕੰਪਨੀਜ਼ ਕਰਦੀਆਂ ਨੇ ਹਨਾ। ਅੱਛਾ ਇੱਥੇ ਜ਼ਿਆਦਾਤਰ ਡਿਵੈਲਪਮੈਂਟ ਦੇ ਵਿੱਚ ਤੁਹਾਡੀਆਂ ਕਿੰਨੀਆਂ ਕੁ ਸਕਿੱਲਸ ਹੈਗੀਆਂ ਨੇ, ਓਕੇ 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 ਡਿਵੈਲਪਮੈਂਟ ਕਿਵੇਂ ਹੈ ਤੁਹਾਡੀ, ਉਸ ਤੋਂ ਬਾਅਦ ਸਭ ਤੋਂ ਬੇਸਿਕਲੀ ਤਾਂ ਇੱਥੇ ਸਭ ਤੋਂ ਪਹਿਲਾਂ ਤਾਂ ਇੱਥੇ ਫੋਕਸ ਕੀਤਾ ਜਾਂਦਾ ਸੌਫਟ ਸਕਿੱਲ ਦੇ ਉੱਤੇ। ਓਕੇ ਇੱਥੇ ਕਹਿੰਦੇ ਨੇ ਇੱਥੇ ਕਹਿੰਦੇ ਨੇ ਕਿ ਯਾਰ ਕਹਿੰਦੇ ਹਾਰਡ ਸਕਿੱਲਸ ਤਾਂ ਅਸੀਂ ਬੰਦੇ ਨੂੰ ਸਿਖਾ ਹੀ ਸਕਦੇ ਹਾਂ, ਹੂੰ ਹੂੰ ਸੌਫਟ ਸਕਿੱਲਸ ਨਹੀਂ ਸਿਖਾ ਸਕਦੇ। ਕਹਿੰਦੇ ਜਿੰਨਾ ਚਿਰ ਬੰਦੇ ਨੂੰ ਕਮਿਊਨੀਕੇਸ਼ਨ ਨਹੀਂ ਆਏਗੀ, ਹੂੰ ਉਨਾ ਚਿਰ ਮਤਲਬ ਟੈਕਨੀਕਲੀ ਉਹ ਹੁੰਦਾ ਵੀ ਕੋਈ ਫਾਇਦਾ ਨਹੀਂ ਜੇ ਐਜ਼ ਲੌਂਗ ਮਤਲਬ ਤੁਸੀਂ ਜਿੰਨਾ ਚਿਰ ਕਮਿਊਨੀਕੇਟ ਨਹੀਂ ਕਰ ਪਾਓਗੇ ਪ੍ਰੋਪਰਲੀ ਜਿਹੜਾ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਕੋਡ ਜਾਂ ਕੁਛ ਵੀ, ਤੇ ਜੋ ਵੀ ਸੌਫਟ ਤੁਸੀਂ ਕਰ ਸਕਿੱਲ ਰਹੇ ਦੇ ਹੋ। ਵਿੱਚ ਫਿਰ ਕੀ ਕੁਛ ਆ ਗਿਆ ਜੇ ਕੋਈ ਆਪਾਂ ਨੂੰ ਸੁਣ ਰਿਹਾ ਕਿ ਤੁਸੀਂ ਕਿਹਾ ਸੌਫਟ ਸਕਿੱਲਸ ਜ਼ਰੂਰੀ ਨੇ ਸੋ ਸੌਫਟ ਵਟ ਸਕਿੱਲ ਕਾਈਂਡ ਸਭ ਆਫ ਤੋਂ ਪਹਿਲਾਂ ਤਾਂ ਭਾਜੀ ਹਾਂਜੀ ਸਭ ਤੋਂ ਪਹਿਲਾਂ ਭਾਜੀ ਤੁਹਾਡੀਆਂ ਕਮਿਊਨੀਕੇਸ਼ਨ ਸਕਿੱਲਸ ਹੀ, ਓਕੇ ਠੀਕ ਹੈ? ਉਸ ਤੋਂ ਬਾਅਦ ਤੁਹਾਡੀ ਮਤਲਬ ਟੀਮ ਵਰਕ ਜਾਂ ਕੋਲੈਬੋਰੇਸ਼ਨ ਤੁਸੀਂ ਕਿਸ ਢੰਗ ਨਾਲ ਕਰਦੇ ਹੋ ਤੁਸੀਂ ਜੇ ਤੁਹਾਨੂੰ ਕੋਈ ਪ੍ਰੋਜੈਕਟ ਮਿਲਿਆ ਤੁਸੀਂ ਇਕੱਲੇ ਤਾਂ ਨਹੀਂ ਉਹ ਕਰ ਲੈਂਦੇ ਕਿ ਮੈਂ ਉਹ ਕਰ ਲੂੰਗਾ, ਮਤਲਬ ਇਕੱਲਾ ਹੀ ਸਾਰਾ ਕੁਝ ਕਰ ਲੂੰਗਾ। ਇਕੱਲਾ ਹੀ ਸਾਂਭ ਲੂੰਗਾ ਸਾਰਾ ਕੁਝ ਡਿਸਟ੍ਰੀਬਿਊਟ ਹੈ ਹਾਂ, ਜੀ ਹਾਂ। ਮਤਲਬ ਉਸ ਤਰੀਕੇ ਚ ਕਿ ਤੁਸੀਂ ਲੋਕਾਂ ਨਾਲ ਕਿਸ ਤਰੀਕੇ ਨਾਲ ਡੀਲ ਕਰਦੇ ਹੋ, ਰਾਈਟ ਰਾਈਟ ਠੀਕ ਹੈ? ਰਾਈਟ ਤੁਹਾਡੀਆਂ ਵੈਲਿਊਜ਼ ਕੀ ਨੇ? ਹਾਂ ਇਹ ਸਭ ਚੀਜ਼ਾਂ ਉਹ ਤੇ ਫੋਕਸ ਕਰਦੇ ਨੇ। ਹਾਂ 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 ਤਾਂ ਜਿੱਦਾਂ ਉਹ ਵੀ ਹੁੰਦੇ ਆ ਨਾ ਸਭ ਤੋਂ ਪਹਿਲਾਂ HR ਰਾਉਂਡਸ ਹੀ ਹੁੰਦੇ ਨੇ ਇੱਥੇ। ਇੰਡੀਆ ਇਹ ਵਿੱਚ ਲਾਸਟ ਤੇ ਇਹ ਹੁੰਦੇ ਨੇ, ਬੜੀ ਇੱਥੇ HR। ਹੈਰਾਨੀ ਵਾਲੀ ਚੀਜ਼ ਸੁਣੀ ਬਈ ਵੀ ਐਚਆਰ ਰਾਉਂਡ ਇੱਥੇ ਪਹਿਲਾਂ ਹੁੰਦੇ ਆ ਇੰਡੀਆ 'ਚ ਤਾਂ ਲਾਸਟ ਤੇ ਉਹ ਵੀ ਜਸਟ ਕਹਿ ਲਓ ਵੀ ਇੱਕ ਕਹਿੰਦੇ ਖਾਣਾ ਪੂਰਤੀ ਵਾਲਾ ਕੰਮ ਹੁੰਦਾ ਹੈ।
ਹਾਂਜੀ, ਵੀ ਹਾਂਜੀ, ਹਾਂਜੀ। ਜਿਵੇਂ ਸਰਵਿਸ ਬੇਸ ਜਿਹੜੀਆਂ ਕੰਪਨੀਆਂ ਹੁੰਦੀਆਂ ਫੋਰ ਐਗਜ਼ਾਮਪਲ TCS, ਇਨਫੋਸਿਸ, ਉਹਨਾਂ ਦਾ ਥੋੜ੍ਹਾ ਜਿਹਾ ਹਾਰਡ ਹੁੰਦਾ ਐਚਆਰ ਰਾਊਂਡ, ਕਿਉਂਕਿ ਦੇ ਨੀਡ ਬੰਦੇ ਉਹਨਾਂ ਨੂੰ ਇਦਾਂ ਦੇ ਚਾਹੀਦੇ ਆ ਜਿਹੜੇ ਵਧੀਆ ਕਮਿਊਨੀਕੇਟ ਕਰ ਸਕਣ, ਵਧੀਆ ਇੰਗਲਿਸ਼ ਬੋਲ ਸਕਣ ਬੇਸਿਕਲੀ। ਹਾਂਜੀ, ਹਾਂਜੀ, ਵੀ ਹਾਂਜੀ। ਸਾਡੇ ਕੋਲੇ ਚਾਹੀ ਸੀ TCS ਕੰਪਨੀ 2000 ਆਪਣਾ 9 13 ਦੀ ਗੱਲ ਹੈ, ਤੇ ਉਦੋਂ ਬੰਦੇ ਟੈਕਨੀਕਲੀ ਸਾਊਂਡ ਹੋਣ ਦੇ ਬਾਵਜੂਦ ਵੀ ਐਚਆਰ ਰਾਊਂਡ 'ਚ ਹੂੰ, ਬਾਹਰ ਨਿਕਲੇ ਸੀਗੇ, ਕਿਉਂਕਿ ਉਹਨਾਂ ਨੂੰ ਇੰਗਲਿਸ਼ ਹੂੰ, ਨਹੀਂ ਹੂੰ, ਬੋਲਣੀ ਆਉਂਦੀ ਸੀ ਚੱਜ ਤਰ੍ਹਾਂ। ਬਟ ਇੱਥੇ ਹੂੰ, ਇੱਥੇ ਹੂੰ। ਪਹਿਲਾਂ ਹੀ ਐਚਆਰ ਰਾਊਂਡ ਹੁੰਦਾ ਯਾਰ, ਕਮਾਲ ਦੀ ਗੱਲ ਆ ਹਨਾ। ਹਾਂ, ਇੱਥੇ ਪਹਿਲਾਂ ਹੀ ਸਹੀ ਗੱਲ ਕਿਉਂਕਿ ਆ। ਇੱਥੋਂ ਦੀ ਮੈਂ ਕਿਸੇ ਦੀ ਮੈਂਟੈਲਿਟੀ ਮਤਲਬ ਮੈਂ ਕਿਸੇ ਐਮਪਲੋਇਰ ਦੇ ਪਰਸਪੈਕਟਿਵ ਤੋਂ ਸੁਣਿਆ ਸੀਗਾ। ਹੂੰ, ਕਹਿੰਦੇ ਕਿ ਦੇਖੋ ਅਸੀਂ ਜੇ ਤੁਹਾਨੂੰ ਹਾਇਰ ਕਰ ਰਹੇ ਹਾਂ, ਹਾਂ, ਤਾਂ ਤੁਹਾਡਾ ਮਤਲਬ ਸੌਫਟ ਸਕਿੱਲਸ ਕਿਉਂ ਮੈਟਰ ਕਰਦੀਆਂ ਨੇ? ਹਾਂ, ਕਹਿੰਦੇ ਕਿ ਕਹਿੰਦੇ ਕਿ ਜਦੋਂ ਤੁਹਾਨੂੰ ਅਸੀਂ ਹਾਇਰ ਕਰ ਰਹੇ ਹਾਂ, ਹਾਂ, ਤਾਂ ਅਸੀਂ ਤੁਹਾਡੀਆਂ ਸੌਫਟ ਸਕਿੱਲ ਸਭ ਤੋਂ ਪਹਿਲਾਂ ਤਾਂ ਚੈੱਕ ਕਰਾਂਗੇ ਕਿਉਂਕਿ 7-8 ਘੰਟੇ ਅਸੀਂ ਇੱਕੋ ਬੰਦੇ ਨਾਲ ਬਿਤਾਉਣੇ ਨੇ 1 ਦਿਨ ਦੇ ਵਿੱਚ। ਹਾਂ, ਤੇ ਸਾਨੂੰ ਬਹੁਤ ਮੈਟਰ ਕਰੇਗਾ ਕਿ ਉਹ ਬੰਦਾ ਚੰਗਾ ਹੋਏ। ਉਹਦੇ ਨਾਲ ਰਾਈਟ, ਅਸੀਂ ਰਾਈਟ। ਘਰ ਦੀਆਂ ਗੱਲਾਂ ਵੀ ਸ਼ੇਅਰ ਕਰਨੀਆਂ ਨੇ ਮਤਲਬ ਉਹਨੇ ਇੰਟਰਨਲੀ ਇਹ ਗੱਲ ਦੱਸੀ ਸੀ ਕਹਿੰਦਾ ਉਹਦੇ ਨਾਲ ਸਭ ਅੱਛਾ, ਕੁਝ ਸ਼ੇਅਰ ਕਰਨਾ ਹੈ। ਕਹਿੰਦਾ ਕਿ ਅੱਛਾ, ਉਹ ਬੰਦਾ ਸਾਡਾ ਪਾਰਟ ਹੋਏਗਾ ਇੱਕ ਨਾ ਲਾਈਫ ਦਾ ਕਿ 8 ਘੰਟੇ ਉਹਦੇ ਨਾਲ ਬਿਤਾਉਣੇ ਨੇ ਸਾਨੂੰ ਏਦਾਂ ਹੋਏਗਾ ਕਿ ਬੰਦਾ ਉਹ ਚੰਗਾ ਹੋਏ। ਹਾਂ, ਡਿਵੈਲਪਮੈਂਟ ਵਗੈਰਾ ਤਾਂ ਕਹਿੰਦਾ ਸਿਖਾ ਹੀ ਦੇਵਾਂਗੇ ਅਸੀਂ, ਉਹਦਾ ਕੋਈ ਚੱਕਰ ਨਹੀਂ ਹੈਗਾ। ਓਕੇ। ਤਾਂ ਸਹੀ ਮੈਨੂੰ ਹੈ ਬੜਾ ਯਾਰ, ਆਹ ਚੀਜ਼ ਤਾਂ ਮੈਨੂੰ ਚੰਗੀ ਲੱਗੀ ਵੈਸੇ ਕੈਨੇਡਾ ਦੀ। ਚਲੋ ਪਹਿਲੀ ਵਾਰ ਕੁਝ ਹਾਂ, ਪੋਜ਼ਿਟਿਵ ਹਾਂ। ਸੁਣਨ ਨੂੰ ਮਿਲਿਆ। ਰਾਈਟ। ਨਵਜੋਤ ਯਾਰ, ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਆਪਣੇ ਫਰੈਸ਼ਰ ਨੇ ਇੱਥੇ ਗਏ ਨੇ ਹਨਾ, ਬਾਹਰ ਗਏ ਹੋਏ ਨੇ ਤੇ ਆਈਟੀ ਦੇ ਵਿੱਚ ਇੰਟਰਸਟ ਰੱਖਦੇ ਨੇ। ਹੁਣ ਆਪਾਂ ਰੌਲਾ ਪਾਈ ਜਾਂਦੇ ਹਾਂ ਵੀ ਆਈਟੀ ਜੌਬਸ ਲਓ, ਆਈਟੀ ਜੌਬਸ ਲਓ, ਤੁਸੀਂ ਵੀ ਕਹਿ ਰਹੇ ਹੋ ਵੀ ਹਾਂ ਆਈਟੀ ਤੁਹਾਡਾ ਪੈਸ਼ਨ ਸੀਗਾ, ਤੁਸੀਂ ਵਧੀਆ ਕਰ ਰਹੇ ਹੋ। ਤੇ ਜੇ ਕੋਈ ਫਰੈਸ਼ਰ ਜੋਬ ਲੈਣਾ ਚਾਹੁੰਦਾ ਆਈਟੀ ਸੈਕਟਰ ਦੇ ਵਿੱਚ, ਕੈਨੇਡਾ ਦੇ ਵਿੱਚ ਐਂਟਰ ਹੋਣਾ ਚਾਹੁੰਦਾ, ਤਾਂ ਉਹ ਕਿਵੇਂ ਸਟਾਰਟ ਕਰ ਸਕਦਾ ਤੇ ਕਿਵੇਂ ਅਪਰੋਚ ਕਰ ਸਕਦਾ ਕੰਪਨੀਜ਼ ਨੂੰ? ਬਹੁਤ ਵਧੀਆ ਕੁਐਸਚਨ ਆ ਭਾਜੀ। ਅ, ਭਾਜੀ ਪਹਿਲਾਂ ਡਿਪੈਂਡ ਕਰਦਾ ਹੈ ਕਿ ਆਈਟੀ ਦੇ ਵਿੱਚ ਉਹਨੂੰ ਸੈਕਟਰ ਚੁਣੇ ਕਿ ਕਿਸ ਸੈਕਟਰ ਦੇ ਵਿੱਚ ਜਾਣਾ ਚਾਹੁੰਦਾ ਹੈ। ਸਾਈਬਰ ਸਿਕਿਉਰਿਟੀ ਵਿੱਚ ਜਾਣਾ ਚਾਹੁੰਦਾ ਹੈ, ਓਕੇ। ਡਿਵੈਲਪਮੈਂਟ ਵਿੱਚ ਜਾਣਾ ਚਾਹੁੰਦਾ ਹੈ, ਹਮ, ਡੈਵਓਪਸ ਵਿੱਚ ਜਾਣਾ ਚਾਹੁੰਦਾ ਹੈ ਹਾਂ, ਜਾਂ ਫਿਰ ਹੋਰ ਕਿਹੜਾ ਹੁੰਦਾ ਹੈ, ਕੋਈ ਨੈਟਵਰਕਿੰਗ ਵਗੈਰਾ ਰਿਲੇਟਡ ਕੋਈ ਵੀ ਪਹਿਲਾਂ ਉਹਨੂੰ ਚੁਣਨਾ ਪਏਗਾ, ਹਨਾ? ਅੱਛਾ। ਤੇ ਉਸ ਤੋਂ ਬਾਅਦ ਉਹਨੂੰ ਥੋੜੀ ਆਨਲਾਈਨ ਪ੍ਰੈਜ਼ੈਂਸ ਵਗੈਰਾ ਬਣਾਉਣੀ ਪਏਗੀ ਆਪਣੀ, ਹਾਂ, ਹਾਂ, ਠੀਕ ਹੈ? ਤੇ ਲਿੰਕਡਇਨ ਵਗੈਰਾ ਪ੍ਰੋਪਰਲੀ ਅਪਡੇਟ ਰੱਖਣਾ ਪਏਗਾ, ਠੀਕ ਹੈ। ਠੀਕ ਹੈ? ਤੇ ਇਸ ਟਾਈਮ ਵੈਸੇ ਥੋੜਾ ਜਿਹਾ ਟਫ ਤਾਂ ਹੈ, ਬਟ ਹਮ, ਇੰਪੋਸੀਬਲ ਨਹੀਂ ਹੈਗਾ। ਥੋੜੇ ਓਕੇ। ਜਿਹੇ ਟਫ ਇਹ ਹੈ ਕਿ ਤੁਹਾਨੂੰ ਐਕਸਟਰਾ ਐਫਰਟਸ ਪਾਉਣੇ ਪੈਣਗੇ ਐਮਪਲੋਇਰ ਨੂੰ ਦਿਖਾਉਣ ਲਈ ਕਿ ਬ్రో ਸਾਨੂੰ ਕੰਮ ਆਉਂਦਾ ਹੈ, ਅੱਛਾ। ਕਿ ਸਾਨੂੰ ਕੰਮ ਆਉਂਦਾ ਹੈ ਵੀਰ, ਹਨਾ? ਹਮ, ਤਾਂ ਇਹੀ ਨੇ ਗੱਲਾਂ ਕਿ ਆਪਣਾ ਜੇ ਮੋਟੀਆਂ-ਮੋਟੀਆਂ ਟਿਪਸ ਦੱਸੀਆਂ ਜਾਣ, ਲਿੰਕਡਇਨ ਪ੍ਰੋਫਾਈਲ ਪੂਰੀ ਅਪਡੇਟ ਕਰਕੇ ਰੱਖੋ, ਹਰ ਚੀਜ਼ ਹਮ, ਉਹ ਹਮ, ਕਰੋ ਦਿਖਾਓ ਕਿ ਕਿੰਨਾ ਕੁ ਤੁਸੀਂ ਐਕਟਿਵ ਹੋ, ਹਮ, ਠੀਕ ਹੈ? ਤੇ ਹਮ, ਆਪਣੀ ਗਿਟਹਬ ਜੇ ਤੁਸੀਂ ਡਿਵੈਲਪਰ ਹੋ, ਹਮ, ਤਾਂ ਤੁਸੀਂ ਗਿਟਹਬ ਆਪਣੀ ਐਕਟਿਵ ਰੱਖੋ ਪੂਰੀ, ਗਿਟਹਬ ਤੇ ਸਭ ਕੁਛ ਆਪਣੇ ਪ੍ਰੋਜੈਕਟਸ ਵਗੈਰਾ ਪਾ ਕੇ ਰੱਖੋ, ਹਮ, ਕਿਉਂਕਿ ਉਸ ਤੋਂ ਹੀ ਤੁਹਾਨੂੰ ਇਵੈਲੂਏਟ ਕਰਨਗੇ ਜੋ ਵੀ ਹੁੰਦੇ ਨੇ ਐਮਪਲੋਇਰਸ ਹਮ, ਵਗੈਰਾ ਸਮਝ ਗਿਆ, ਕਿ ਰਿਕਰੂਟਰ ਹੋ ਗਏ ਤੁਸੀਂ ਜਿਹੜੇ। ਉਹਨਾਂ ਦੇ ਕੰਮ ਦੇ ਲਾਇਕ ਹੈਗੇ ਹੋ ਨਹੀਂ। ਹਮ, ਤੇ ਇੱਕ ਹੋਰ ਗੱਲ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੇ ਐਮਪਲੋਇਰਸ ਹੁੰਦੇ ਨੇ ਉਹ ਟੈਕਨੀਕਲ ਵੀ ਨਹੀਂ ਹੁੰਦੇ ਕਿਉਂਕਿ ਰਿਕਰੂਟਰਸ ਵਗੈਰਾ ਜੋ ਹੁੰਦੇ ਨੇ, ਅੱਛਾ। ਤਾਂ ਉਹਨਾਂ ਲਈ ਥੋੜ੍ਹੀ ਜਿਹੀ ਏਦਾਂ ਦੀ ਚੀਜ਼ ਰੱਖੋ ਕਿ ਵਨ ਕਲਿੱਕ ਜਿਵੇਂ ਤੁਸੀਂ ਪੋਰਟਫੋਲੀਓ ਵਗੈਰਾ ਬਣਾ ਕੇ ਰੱਖਤਾ ਹਾਂ, ਆਪਣਾ, ਹਾਂ, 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 ਉਸ ਤੇ ਉਹਨੇ ਕਲਿੱਕ ਕੀਤਾ, ਠੀਕ ਹੈ? ਹਾਂ, ਜੇ ਤੁਸੀਂ ਡਿਵੈਲਪਰ ਹੋ ਤੁਹਾਡੇ ਲਈ ਈਜ਼ੀ ਹੋਣਾ ਚਾਹੀਦਾ ਹੈ ਇਹ ਜਿਹੇ ਕੰਮ, ਤਾਂ ਉਹਨੂੰ ਪਤਾ ਓਕੇ। ਲੱਗਦਾ ਹੈ ਕਿ ਯਾਰ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਆਪਣੀ ਸਾਈਟ ਹਮ, ਲਾਈਵ ਕਰ ਲਈ ਹੈ, ਤੁਸੀਂ ਹਮ, ਉਹਨਾਂ ਦੀ ਵੀ ਕਰ ਸਕਦੇ ਹੋ। ਜੇ ਹਮ, ਤੁਸੀਂ ਆਪਣੀ ਬਣਾ ਲਈ ਉਹਨਾਂ ਦੀ ਬਣਾ ਸਕਦੇ ਹੋ, ਠੀਕ ਹੈ? ਹਮ, ਤੇ ਉਸ ਤੇ ਤੁਸੀਂ ਆਪਣੇ ਸਾਰੇ ਪ੍ਰੋਜੈਕਟਸ ਵਗੈਰਾ ਜੇ ਜੇ ਫਰੈਸ਼ਰ ਹੋ ਤਾਂ ਛੋਟੇ-ਮੋਟੇ ਪ੍ਰੋਜੈਕਟਸ ਜੋ ਹੈ ਉਹ ਬਣਾਓ ਤੇ ਆਪਣੀ ਇੱਕ ਪੋਰਟਫੋਲੀਓ ਵੈਬਸਾਈਟ ਬਣਾਓ, ਖੁਦ ਬਣਾਓ ਚਾਹੇ ਬੇਸਿਕ ਐਚਟੀਐਮਐਲ, ਸੀਐਸ ਨਾਲ ਬਣਾਓ, ਥੋੜ੍ਹੀ ਠੀਕ ਹਮ, ਲੱਗੇ ਦੇਖਣ ਵਿੱਚ। ਹਮ, ਹਮ, ਤੇ ਉਹ ਬਣਾ ਕੇ ਤੁਸੀਂ ਮਤਲਬ ਆਪਣੀ ਗਿਟਹਬ ਵਗੈਰਾ ਜਿਹੜਾ ਤੁਸੀਂ ਸਿੱਖਦੇ ਹੋ ਤੇ ਚੀਜ਼ਾਂ ਲਿੰਕਡਇਨ ਤੇ ਪਾਓ। ਹਮ, ਗਿਟਹਬ ਤੇ ਉਹਦਾ ਪੁਸ਼ ਕਰਦੇ ਜਾਓ ਨਾਲ ਦੀ ਨਾਲ। ਰਾਈਟ। ਸਮਝ ਗਿਆ। ਤੇ ਤੁਸੀਂ ਬੇਸਿਕਲੀ ਤੁਸੀਂ ਆਨਲਾਈਨ ਪ੍ਰੈਜੈਂਸ ਇਸ ਟਾਈਮ ਜ਼ਿਆਦਾ ਦੇਖਦੇ ਨੇ ਕਿ ਬੰਦਾ ਹਮ, ਆਨਲਾਈਨ ਦਿਖ ਰਿਹਾ ਕਿ ਨਹੀਂ ਦਿਖ ਰਿਹਾ। ਹਮ, ਕਿਉਂਕਿ ਤੁਸੀਂ ਜੌਬ ਆਨਲਾਈਨ ਲੈਣੀ ਹੈ ਤਾਂ ਤੁਹਾਨੂੰ ਆਨਲਾਈਨ ਵੀ ਸਭ ਕੁਝ ਹਾਂ, ਆਉਣਾ ਹੀ ਚਾਹੀਦਾ। ਠੀਕ ਹੈ। ਤੇ ਜੇ ਮਤਲਬ ਰਿਮੋਟ ਜੋਬਸ ਤੁਸੀਂ ਕਹਿੰਦੇ ਹੋ ਵੀ ਕੈਨੇਡਾ ਦੇ ਵਿੱਚ ਰਿਮੋਟ ਜੋਬਸ ਦਾ ਹੀ ਟ੍ਰੈਂਡ ਹੈ, ਜੇ ਆਫਲਾਈਨ ਮਤਲਬ ਵਰਕ ਫਰੋਮ ਆਫਿਸ ਕਰਨਾ, ਫਿਰ ਮੇਰੇ ਖਿਆਲ ਮੈਂ ਜੋ ਸੁਣਿਆ ਕਿ ਟੋਰਾਂਟੋ ਵਾਲੇ ਪਾਸੇ ਜ਼ਿਆਦਾ ਨੇ ਜੋਬਸ ਆਈਟੀ ਵਾਲੀਆਂ, ਹਾਂਜੀ, ਇਦਾਂ ਦਾ ਹੈਗਾ ਜਾਂ ਫਿਰ ਬਰੈਂਪਟਨ 'ਚ ਵੀ ਮਿਲ ਸਕਦੀ ਹੈ ਆਈਟੀ ਵਾਲੀ ਜੋਬ ਕਿ ਨਹੀਂ? ਬਰੈਂਪਟਨ ਵਿੱਚ ਥੋੜ੍ਹੀਆਂ ਬਹੁਤ ਕੰਪਨੀਜ਼ ਹੈਗੀਆਂ ਨੇ, ਜਿੰਨੀਆਂ ਹੈਗੀਆਂ ਨੇ ਕਈ ਕੰਪਨੀਆਂ 'ਚ ਹੁੰਦਾ ਹੈ। ਅੱਛਾ। ਮੈਂ ਵੀ 1-2 ਵਿੱਚ ਇੰਟਰਵਿਊ ਦੇ ਕੇ ਆਇਆ ਜਿੱਦਾਂ ਚਾਰਜਰ ਲੌਜਿਸਟਿਕਸ ਵਗੈਰਾ, ਹੂੰ ਪਤਾ ਹੂੰ ਨਹੀਂ ਹੁਣ ਹੂੰ ਆਪਾਂ ਬੋਲ ਸਕਦੇ ਪੋਡਕਾਸਟ ਵਿੱਚ ਨਾ ਜਾਂ ਨਹੀਂ, ਬਟ ਹੈਗੀਆਂ ਨੇ ਕਈ ਕੰਪਨੀਜ਼ ਜਿਨ੍ਹਾਂ ਵਿੱਚ ਹੁੰਦਾ ਹੈ, ਬਟ ਟੋਰਾਂਟੋ ਵਿੱਚ ਬਹੁਤ ਜ਼ਿਆਦਾ ਨੇ। ਅੱਛਾ। ਟੋਰਾਂਟੋ ਵਿੱਚ ਕਿਉਂਕਿ ਟੋਰਾਂਟੋ ਇਜ਼ ਲਾਈਕ ਅ ਬਿਗ ਸਿਟੀ ਹੈ ਨਾ?
ਉਧਰ ਆਈਟੀ ਦਾ ਜ਼ਿਆਦਾ ਸਕੋਪ ਹੈਗਾ ਉੱਧਰ ਕੈਨੇਡਾ ਵਾਲੇ ਆਈਟੀ ਦਾ ਪਾਸੇ। ਥੋੜਾ ਜ਼ਿਆਦਾ ਹੈ। ਉੱਥੇ ਕੋਸਟ ਆਫ ਲਿਵਿੰਗ ਵੀ ਫਿਰ ਜ਼ਿਆਦਾ ਹੈ ਇੱਥੇ ਨਾਲੋਂ, ਹਨਾ? ਕਾਸਟ ਆਫ ਲਿਵਿੰਗ ਵੀ ਜ਼ਿਆਦਾ ਆਉਂਦੀ ਹੈ, ਬਟ ਥੋੜਾ ਜਿਹਾ ਕਮਿਊਟ ਵਗੈਰਾ ਪੋਸੀਬਲ ਹੁੰਦਾ, ਜੇ ਹਾਈਬ੍ਰਿਡ ਜੌਬ ਆ ਤਾਂ ਬੰਦਾ ਐਡਜਸਟ ਕਰ ਸਕਦਾ ਹੈ। ਅੱਛਾ, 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 ਅੱਛਾ। ਹਾਂਜੀ ਓਕੇ, ਹਾਂਜੀ। ਓਕੇ, ਓਕੇ, ਓਕੇ। ਥੋੜਾ ਜਿਹਾ ਇੱਧਰ ਨੂੰ ਹੋ ਜਾ, ਲੀਨ ਵਾਲਾ ਹੋ ਗਿਆ। ਹਾਂ, ਬਸ ਬਸ ਟੇਢਾ ਜਿਹਾ ਨਾ ਹੋਏਗਾ ਸਿੱਧਾ, ਬਸ ਠੀਕ ਹੈ। ਠੀਕ ਹੈ ਤੇ ਠੀਕ। ਠੀਕ ਹੈ, ਮਤਲਬ ਕਹਿਣ ਦਾ ਭਾਵ ਤੇ ਇੰਟਰਵਿਊਜ਼ ਵਗੈਰਾ ਇਹਨਾਂ ਦੇ, ਇੱਕ ਮਿੰਟ, ਤੇ ਜਿਹੜੇ ਆਈਟੀ ਇੰਟਰਵਿਊਜ਼ ਹੁੰਦੇ ਆ ਆਹ ਕੰਪਨੀਆਂ ਦੇ, ਕਿੱਦਾਂ ਦੇ ਰਹਿੰਦੇ ਆ? ਮਤਲਬ ਟੈਕਨੀਕਲੀ ਕੋਡ ਵਗੈਰਾ ਲਿਖਾ ਕੇ ਦੇਖਦੇ ਆ ਜਾਂ ਕੀ ਕੁਝ ਪੁੱਛਦੇ ਆ? ਜਿਵੇਂ ਤੁਸੀਂ ਫਰੰਟ ਐਂਡ ਦਾ ਇੰਟਰਵਿਊ ਦਿੱਤਾ ਸੀਗਾ, ਜੇ ਤੁਸੀਂ ਦਿੱਤੇ ਹੋਣਗੇ ਤਾਂ ਕਿੱਦਾਂ ਦੇ ਰਹਿੰਦੇ ਹਾਂਜੀ ਆ ਹਾਂਜੀ। ਇੰਟਰਵਿਊਜ਼ ਜਿਹੜੇ ਆ? ਤਾਂ ਜੇ ਡਿਪੈਂਡ ਕਰਦਾ ਹੈ ਟੀਅਰ ਟੂ ਟੀਅਰ ਕੰਪਨੀ ਵਿੱਚ, ਜੇ ਜ਼ਿਆਦਾ ਟੌਪ ਮੋਸਟ ਕੰਪਨੀਜ਼ ਨੇ ਹੂੰ, ਉਹਨਾਂ ਨੇ ਤੁਹਾਨੂੰ ਡੀਐਸਏ ਜ਼ਿਆਦਾ ਪੁੱਛਣਾ, ਬਟ ਅੱਜ ਤੱਕ ਮੈਂ ਜਿੰਨੀਆਂ ਵੀ ਕੰਪਨੀਜ਼ ਵਿੱਚ ਦਿੱਤਾ ਇੰਟਰਵਿਊ, ਹੂੰ, ਹੂੰ, ਸਾਰੀਆਂ ਮੋਸਟਲੀ ਪ੍ਰੋਡਕਟ ਬੇਸਡ ਕੰਪਨੀ ਸੀਗੀਆਂ। ਹੂੰ, ਹੂੰ, ਤੇ ਕੁਛ ਬੇਸਿਕਲੀ ਉਹਨਾਂ ਦਾ ਜਿਹੜਾ ਇੰਟਰਵਿਊ ਰਿਹਾ ਹੂੰ। ਇਸ ਪੈਟਰਨ ਦਾ ਰਿਹਾ ਕਿ ਕੁਛ ਡਿਵੈਲਪ ਕਰਕੇ ਦੇਖਣਾ ਅੱਛਾ, ਮਤਲਬ ਡਿਵੈਲਪ ਕਰਨ ਨੂੰ ਮੰਗ ਲਿਆ ਉਹਨਾਂ ਨੇ, ਓਕੇ। ਠੀਕ ਹੈ? ਡਿਵੈਲਪ ਕਰਕੇ ਦਿਖਾਓ ਸਾਨੂੰ ਇਹ ਚੀਜ਼, ਹੂੰ, ਹੂੰ, ਠੀਕ ਹੈ? ਤੇ ਬੇਸਿਕਲੀ ਇਹੀ ਚੀਜ਼ਾਂ ਦੇਖੀਆਂ ਨੇ ਉਹਨਾਂ ਨੇ, ਮਤਲਬ ਬੰਦੇ ਨੂੰ ਟੈਕਨੀਕਲੀ ਥੋੜ੍ਹਾ ਜਿਹਾ ਦੇਖਿਆ ਹੈ। ਪਹਿਲਾਂ ਹੂੰ। ਐਚਆਰ ਰਾਊਂਡ ਨੋ ਡਾਊਟ ਹੁੰਦਾ ਹੈ, ਪਹਿਲਾ ਐਚਆਰ ਰਾਊਂਡ ਹੁੰਦਾ, ਬਟ ਠੀਕ ਹੈ। ਹਾਂ, ਬਟ ਡੀਐਸਏ ਵਿੱਚ ਜਿਵੇਂ ਇੰਡੀਆ ਵਿੱਚ ਪੁੱਛਦੇ ਨੇ, ਹਾਂ, ਬਹੁਤ ਹਾਈ ਲੈਵਲ ਮਤਲਬ ਡੈਪਥ ਹਾਂ, ਵਿੱਚ ਹਾਂ, ਚਲੇ ਜਾਂਦੇ ਨੇ, ਹਾਂ। ਠੀਕ ਹੈ? ਇੱਥੇ ਸਿੰਪਲ ਐਰੇ ਦੇ ਕੁਐਸਚਨ, ਐਰੇ ਠੀਕ ਹੈ, ਦੇ ਠੀਕ ਹੈ। ਹਾਂ, ਮਤਲਬ ਜ਼ਿਆਦਾ ਕੁਛ ਨਾ ਕੁਛ ਡਿਵੈਲਪ ਕਰਾ ਕੇ ਜ਼ਰੂਰ ਦੇਖਣਗੇ ਪਰ। ਡਿਵੈਲਪ ਕਰਾ ਕੇ ਮੋਸਟਲੀ ਮੈਂ ਦੇਖਿਆ, ਮੋਸਟਲੀ ਡਿਵੈਲਪ ਕਰਾ ਕੇ ਦੇਖਦੇ ਨੇ। ਤੇ ਠੀਕ ਹੈ। ਕਈ ਜੋ ਡਿਵੈਲਪ ਨਹੀਂ ਕਰਾ ਕੇ ਦੇਖਦੇ, ਉਹ ਕੀ ਕਰਦੇ ਨੇ ਕਿ ਫਰੰਟ ਦਾ ਐਂਡ ਦਾ ਇੰਟਰਵਿਊ ਹੈਗਾ, ਪਹਿਲਾਂ ਹੂੰ, ਜਾਵਾਸਕ੍ਰਿਪਟ ਦੇ 20 ਕੁਐਸਚਨਸ ਆਉਣਗੇ, ਜਿਹੜਾ ਤੁਹਾਡਾ ਕਨਸੈਪਟ ਚੈੱਕ ਕਰਨਗੇ ਜਾਵਾਸਕ੍ਰਿਪਟ ਦੇ, ਅੱਛਾ, ਐਮਸੀਕਿਊ ਬੇਸਡ। ਉਸ ਅੱਛਾ। ਤੋਂ ਬਾਅਦ ਜਿਹੜੀ ਟੈਕਨੋਲੋਜੀ ਦੀ ਤੁਸੀਂ ਕੰਮ ਕਰ ਰਹੇ ਹੋ, ਹਾਂ, ਉਹ ਟੈਕਨੋਲੋਜੀ ਤੇ ਉਹਨੇ ਥੋੜ੍ਹਾ ਜਿਹਾ ਉਹ ਕਰਕੇ ਦੇਖ ਲੈਣਾ ਕਿ ਮਤਲਬ ਇਸ ਟੈਕਨੋਲੋਜੀ ਜਿਹੜੀ ਟੈਕਨੋਲੋਜੀ ਤੁਸੀਂ ਅਪਲਾਈ ਕੀਤਾ ਹੈ, Vue ਲਈ ਹੂੰ, ਕੀਤਾ ਹੈ, React ਲਈ ਕੀਤਾ ਹੈ, Angular ਲਈ ਹੂੰ, ਕੀਤਾ ਹੈ, ਹੂੰ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਕੋਡ ਲਿਖੋ ਤੇ ਸਾਈਡ ਬਾਏ ਸਾਈਡ ਉਹ ਤੁਹਾਨੂੰ ਕੰਪਾਈਲ ਹੋ ਕੇ ਦੂਸਰੀ ਸਾਈਡ ਦਿਖਦਾ ਰਹਿੰਦਾ ਉਹਦਾ ਰਿਜ਼ਲਟ। ਤੇ ਹੂੰ, ਉਹਦੇ ਵਿੱਚ ਤੁਹਾਨੂੰ ਦੇ ਦੇਣਗੇ ਕਿ ਇੱਕ ਪੇਜ ਬਣਾਓ, ਜਿਹਦੇ ਵਿੱਚ ਹੂੰ, ਇਹ ਚੀਜ਼ਾਂ ਹੋਣ। ਹੂੰ, ਤੇ ਹੂੰ, ਹੂੰ, ਏਦਾਂ ਦੇ ਵੀ ਹੁੰਦੇ ਨੇ। ਇੱਕ ਜਿਹੜਾ ਮੈਨੂੰ ਬਹੁਤ ਹੀ ਇੰਟਰਸਟਿੰਗ ਆਇਆ ਸੀਗਾ, ਇੱਕ ਇੰਟਰਵਿਊ ਸੀਗਾ, ਉਹਦੇ ਵਿੱਚ ਉਹਨਾਂ ਨੇ ਮੈਨੂੰ ਦਿੱਤਾ ਸੀ ਇੱਕ ਇੱਕ ਰਿਪੋਜ਼ਿਟਰੀ ਦਿੱਤੀ ਗਿਟਹਬ ਦੀ, ਇਹ ਤੋਂ ਪੁੱਲ ਕਰੋ ਗਿਟਹਬ ਦੀ ਰਿਪੋਜ਼ਿਟਰੀ ਤੋਂ। ਤੇ ਉਸ ਤੋਂ ਬਾਅਦ ਕਹਿੰਦੇ ਬਸ ਇਸ 'ਚ ਨਾ ਜਦੋਂ ਤੁਸੀਂ ਐਪਲੀਕੇਸ਼ਨ ਚਲਾ ਲਓਗੇ, ਉਹਦੇ ਵਿੱਚ ਕੁਛ ਉਹਨਾਂ ਦੀ ਕੰਪਨੀ ਦਾ ਨਾਮ ਸੀਗਾ, ਠੀਕ ਹੈ? ਉਸ ਕੰਪਨੀ ਦਾ ਨਾਮ ਨੂੰ ਐਡਿਟ ਕਰਨਾ ਹੈ ਤੁਸੀਂ ਕਿਸੇ ਹੋਰ ਕੰਪਨੀ ਦੇ ਨਾਮ ਦੇ ਵਿੱਚ, ਜਾਂ ਉਹਨੇ ਜਿਹੜਾ ਵੀ ਟੈਕਸਟ ਦਿੱਤਾ ਸੀ ਉਹਦੇ ਵਿੱਚ, ਤੇ ਉਹ ਹੂੰ, ਕੰਪਨੀ ਦਾ ਟੈਕਸਟ ਕਿਸੇ ਕੋਡ ਦੇ ਵਿੱਚ ਡਾਇਰੈਕਟਲੀ ਕਿਤੇ ਵੀ ਸਟੈਟਿਕਲੀ ਟਾਈਪਡ ਨਹੀਂ ਸੀਗਾ, ਹੂੰ, ਠੀਕ ਹੈ? ਓਕੇ। ਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੇ ਸਭ ਕੁਛ ਚੈੱਕ ਕਰ ਲੈਣਾ ਸੀਗਾ ਕਿ ਬੰਦਾ ਕਿੰਨਾ ਕੁ ਟੈਕਨੀਕਲੀ ਅਵੇਅਰ ਹੈਗਾ, ਉਹਨੂੰ ਮਤਲਬ ਸਭ ਕੁਛ ਕਰਨਾ ਪੈਣਾ ਸੀਗਾ। ਹੂੰ, ਤੁਹਾਨੂੰ ਗਿਟਹਬ ਤੋਂ ਪੁੱਲ ਵੀ ਕਰਨੀ ਪੈਣੀ ਸੀ, ਠੀਕ ਹੂੰ, ਹੈ? ਹੂੰ, ਡੋਕਰ ਨਾਲ ਕੰਪੋਜ਼ ਕਰਕੇ YAML ਫਾਈਲ ਉਹਦੀ ਰਨ ਵੀ ਕਰਨੀ ਪੈਣੀ ਸੀ, ਹੂੰ, ਠੀਕ ਹੈ? ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਸੀਗਾ ਕਿ ਕਿੱਥੋਂ ਕੋਡ ਚੇਂਜ ਮਤਲਬ ਕਿਹਦੀ ਵਜ੍ਹਾ ਨਾਲ ਇੱਥੇ ਕੋਡ ਇਹ ਦਿਖ ਰਿਹਾ ਹੈ, ਜੋ ਵੀ ਚੀਜ਼ ਦਿਖ ਰਹੀ ਹੈ, ਹੂੰ, ਤੇ ਇਹਨੂੰ ਕਿਵੇਂ ਅਸੀਂ ਚੇਂਜ ਕਰ ਸਕਦੇ ਹਾਂ। ਹੂੰ, ਮਤਲਬ ਨਹੀਂ ਸਭ ਕੁਝ ਸਹੀ ਹੈ। ਪਤਾ ਹੋਣਾ ਚਾਹੀਦਾ ਸੀ, ਜਿਹੜਾ ਇੱਕ ਡਿਵੈਲਪਰ ਦਾ ਪੂਰਾ ਫਲੋ ਹੈਗਾ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਸੀਗਾ। ਤੇ ਮੈਨੂੰ ਹੂੰ, ਬਹੁਤ ਸਹੀ ਲੱਗਿਆ ਕਿ ਯਾਰ ਕਿਆ ਹੀ ਬਾਤ ਹੈ, ਮਤਲਬ ਮਤਲਬ ਇਸ ਇਹ ਵੀ ਲੈਵਲ ਇੱਕ ਦੇ ਇੰਟਰਵਿਊ ਇੰਟਰਵਿਊ ਵੀ ਚੱਲ ਰਹੇ ਨੇ, ਹੈਂ? ਹਾਂ, ਤੇ ਤੇ ਮਤਲਬ ਨ ਇਹ ਵੀ ਸਹੀ ਹਾਂ, ਚੀਜ਼ ਡੀਐਸਏ ਨਾਲੋਂ ਮੈਂ ਨਹੀਂ ਸੋਚਦਾ ਡੀਐਸਏ ਨਾਲ ਇਵੈਲੂਏਟ ਕਰਨਾ ਇੱਕ ਡਿਵੈਲਪਰ ਨੂੰ ਚੰਗੀ ਗੱਲ ਹੈ। ਹਾਂ, ਬਿਲਕੁਲ। ਰਾਈਟ, ਹੂੰ, ਰਾਈਟ, ਰਾਈਟ। ਉਹ ਕ੍ਰਾਈਟੇਰੀਆ ਜਿਹਾ ਬਣ ਗਿਆ ਉਹ, ਮਤਲਬ ਸਭ ਨੂੰ ਇਵੈਲੂਏਟ ਕਰਨ ਦਾ। ਹਾਂ, ਇੰਡੀਆ ਦੇ ਵਿੱਚ ਵੀ ਯਾਰ ਇਦਾਂ ਨਹੀਂ ਹੁੰਦਾ ਐਕਚੁਅਲੀ। ਦੋ ਤਰ੍ਹਾਂ ਦੀਆਂ ਕੰਪਨੀਆਂ ਹੁੰਦੀਆਂ ਇੰਡੀਆ 'ਚ। ਜਿਵੇਂ ਇੱਕ ਤਾਂ ਹੋ ਗਈ ਵੈਬ ਡਿਵੈਲਪਮੈਂਟ ਹੀ, ਜਿਵੇਂ ਚੰਡੀਗੜ੍ਹ ਮੋਹਾਲੀ ਲਾ ਲਓ, ਜਿਹਨਾਂ ਨੂੰ ਸਿੱਧੇ ਹੀ ਬੰਦੇ ਡਿਵੈਲਪਰ ਚਾਹੀਦੇ ਆ, ਹੈਨਾ? ਹੂੰ, ਹੂੰ, ਕਿ ਬਈ ਬੰਦਾ ਆਵੇ ਸਾਡੀ ਵੈਬਸਾਈਟ ਜਾਂ ਕੁਝ ਬਣਾਉਣ ਲੱਗ ਜਾਵੇ। ਉੱਦਾਂ ਦੇ ਇੰਟਰਵਿਊ 'ਚ ਤਾਂ ਡੀਐਸਏ ਵਗੈਰਾ ਇੰਨਾ ਪੁੱਛਿਆ ਨਹੀਂ ਜਾਂਦਾ। ਹੂੰ, ਦੂਜੀਆਂ ਹੂੰ, ਹੁੰਦੀਆਂ ਪ੍ਰੋਡਕਟ ਬੇਸ ਕੰਪਨੀਆਂ, ਜਿਵੇਂ ਐਮਐਨਸੀਜ਼ ਹੋ ਗਈਆਂ ਵੱਡੀਆਂ। ਉਹਨਾਂ ਨੇ ਫਿਰ ਆਪਣੇ ਇੱਕ ਉਹ ਬਣਾਇਆ ਹੋਇਆ, ਤਿਆਰ ਕੀਤਾ ਹੋਇਆ ਆਪਦੇ ਇਵੈਲੂਏਸ਼ਨ ਕ੍ਰਾਈਟੇਰੀਆ, ਵੀ ਅਸੀਂ ਡੀਐਸਏ ਪੁੱਛਾਂਗੇ। ਹੂੰ, ਫੋਰ ਐਗਜ਼ਾਮਪਲ C++ ਤੇ ਡੀ, ਜਿਹੜੀਆਂ ਕੰਪਨੀਆਂ ਕੰਮ ਕਰਦੀਆਂ, ਉਹ ਹੁਣ ਕੀ ਡਿਵੈਲਪ ਕਰਾ ਕੇ ਦੇਖਣਗੀਆਂ? ਕਿਉਂਕਿ ਉਹ ਤਾਂ ਸਿਖਾਉਣਾ ਹੀ ਪੈਣਾ ਬੰਦੇ ਨੂੰ ਇੱਕ ਵਾਰ ਹਾਂ, ਨਾ। ਇੱਕ ਵਾਰ ਸਹੀ ਗੱਲ ਉਹਨਾਂ ਹੈ। ਨੇ ਦੇਖਣਾ ਵੀ ਬੰਦੇ ਨੂੰ ਆਉਂਦੀ ਹੈ C++, ਉਹ ਫਿਰ ਕਨਸੈਪਟ ਪੁੱਛਦੇ ਆ ਤੇ ਡੀਐਸਏ ਦੇ ਕਨਸੈਪਟ ਪੁੱਛਦੇ ਆ। ਤੇ ਕਿਉਂਕਿ ਉਹਨਾਂ ਕੰਪਨੀਆਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ ਪਹਿਲਾਂ 2-3 ਮਹੀਨੇ, ਕਿ ਉਹ ਹੂੰ, ਤੁਹਾਨੂੰ ਹੂੰ, ਅਲੱਗ ਹੀ ਫਰੇਮਵਰਕ ਹੋਊਗਾ, ਸਾਰਾ ਕੁਝ ਤੁਸੀਂ ਨਵਾਂ ਹੀ ਸਿੱਖੋਗੇ ਉੱਥੇ, ਹਨਾ? ਤਾਂ ਉਹ ਤੁਹਾਡੀ ਜਿਹੜੀ ਆ ਹੂੰ, ਚੈੱਕ ਕੀਤੀ ਜਾਂਦੀ ਆ। ਚਲੋ ਨਵਜੋਤ, ਆਖਰੀ ਕੁਐਸਚਨ, ਕਿ ਪੰਜਾਬ ਦੇ ਵਿੱਚ, ਸੌਰੀ, ਕੈਨੇਡਾ ਦੇ ਵਿੱਚ ਜਿਹੜੇ ਬੱਚੇ ਆ ਕੇ ਆਈਟੀ ਦੇ ਵਿੱਚ ਜਾਣਾ ਚਾਹੁੰਦੇ ਆ, ਤੇ ਤੁਸੀਂ ਕੀ ਰਿਕਮੈਂਡ ਕਰਦੇ ਹੋ ਉਹਨਾਂ ਨੂੰ?
ਕੀ ਐਡਵਾਈਸ ਦੇਣਾ ਚਾਹੋਗੇ ਵੀ ਤੁਸੀਂ ਆਈਟੀ ਤੋਂ ਸਟਾਰਟ ਕਰਨਾ ਚਾਹੀਦਾ ਉਹਨਾਂ ਨੂੰ ਜਾਂ ਫਿਰ ਕੁਝ ਹੋਰ ਜੋਬ ਟਰਾਈ ਕਰਨੀ ਚਾਹੀਦੀ ਹੈ ਕਿ ਕਿੱਦਾਂ ਦੀ ਮਾਰਕੀਟ ਹੈ ਇਸ ਟਾਈਮ ਆਈਟੀ ਦੇ ਵਿੱਚ? ਆਈਟੀ ਵਿੱਚ ਮੈਂ ਇਸ ਟਾਈਮ ਤੇ ਇਹੀ ਸਲਾਹ ਦਊਂਗਾ, ਤਾਂ ਹੀ ਆਓ ਜੇ ਤੁਸੀਂ ਬਹੁਤ ਜ਼ਿਆਦਾ ਪੈਸ਼ਨੇਟ ਹੋ ਇਸ ਚੀਜ਼ ਲਈ। ਅੱਛਾ। ਏਦਾਂ ਨਹੀਂ ਕਿ ਸਿਰਫ਼ ਪੈਸਾ ਦੇਖ ਕੇ ਤੁਸੀਂ ਆ ਜਾਓ, ਹੂੰ। ਤਾਂ ਤੁਸੀਂ ਟਾਈਮ ਹੀ ਵੇਸਟ ਕਰੋਗੇ। ਓਕੇ, ਮਤਲਬ ਜੇ ਨਹੀਂ ਸੌਖਾ ਜੇ ਕੰਮ ਤੁਸੀਂ ਨਹੀਂ ਉੱਥੇ। ਬਿਲਕੁਲ ਪੈਸ਼ਨੇਟ ਹੋ, ਤੁਹਾਨੂੰ ਟੈਕਨੋਲੋਜੀ ਵਿੱਚ ਇੰਟਰਸਟ ਹੈ ਤੇ ਤੁਸੀਂ ਇਸ ਚੀਜ਼ ਲਈ ਮਤਲਬ ਸਟੈਂਡ ਕਰਦੇ ਹੋ ਕਿ ਮੈਂ ਹਰ ਜ਼ਿੰਦਗੀ ਵਿੱਚ ਹਰ ਟਾਈਮ ਸਿੱਖਦਾ ਰਹੂੰਗਾ, ਨਵੀਆਂ-ਨਵੀਆਂ ਚੀਜ਼ਾਂ ਤੇ ਇਸ ਚੀਜ਼ ਨੂੰ ਟਾਈਮ ਦੇ ਸਕੂੰਗਾ, ਠੀਕ ਹੈ? ਤਾਂ ਆਉਣਾ ਬਿਲਕੁਲ ਪ੍ਰੈਫਰ ਕਰੋ। ਬਟ ਕੈਨੇਡਾ ਜੇ ਨਾ ਤੁਸੀਂ ਦੀ ਗੱਲ ਕਰ ਰਿਹਾ ਮੈਂ ਕਿ ਅੱਛਾ ਕੈਨੇਡਾ ਆ ਕੇ ਕੈਨੇਡਾ ਆਈਟੀ। ਵੱਲੋਂ ਬੋਲਿਆ? ਹਾਂ, ਕੈਨੇਡਾ ਆ ਕੇ ਆਈਟੀ ਮਤਲਬ ਮੈਨੂੰ ਪੁੱਛਦੇ ਆ ਨਾ ਬੱਚੇ ਕਿ ਅਸੀਂ ਉੱਥੇ ਜਾ ਕੇ ਆਈਟੀ ਦੇ ਵਿੱਚ ਜੋਬ ਲੈਣਾ ਚਾਹੁੰਦੇ ਹਾਂ ਤਾਂ ਇੰਡੀਆ ਦੇ ਵਿੱਚ ਜੋਬ ਜਦੋਂ ਇੰਡੀਆ ਦੇ ਵਿੱਚ ਜੇ ਉਹ ਜੋਬ ਲੈ ਸਕਦੇ ਆ, ਤਾਂ ਕੀ ਪ੍ਰੈਫਰ ਕਰਨਾ ਚਾਹੀਦਾ ਉਹਨਾਂ ਨੂੰ ਵੀ ਕੈਨੇਡਾ ਦੇ ਵਿੱਚ ਆ ਕੇ ਆਈਟੀ 'ਚ ਮੱਥਾ ਮਾਰਨ ਜਾਂ ਫਿਰ ਇੰਡੀਆ 'ਚ ਹੀ ਆਈਟੀ 'ਚ ਸੈਟਲ ਹੋ ਜਾਣ? ਵਟ ਯੂ ਦੇਖੋ ਜੇ ਵਟ ਮੇਰੇ ਵੁਡ ਯੂ ਕੋਲੇ ਆਪਸ਼ਨ ਪ੍ਰੈਫਰ? ਹੈ ਤਾਂ ਮੈਂ ਇੰਡੀਆ ਸੈਟਲ ਹੋਣਾ ਚਾਹੂੰਗਾ। ਓਕੇ, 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 ਹਾਂ, ਕਿਉਂ ਵੈਸੇ ਕੀ ਕਾਰਨ ਹੈ ਇਹਦਾ? ਸਭ ਤੋਂ ਮੇਜਰ ਕਾਰਨ ਤਾਂ ਐਕਚੁਅਲੀ ਘਰ ਦੇ ਹੀ ਨੇ ਬੇਸਿਕਲੀ ਕਿ ਦੂਸਰਾ ਸੋਸ਼ਲ ਲਾਈਫ ਥੋੜੀ ਜ਼ਿਆਦਾ ਬੈਟਰ ਹੈ ਉੱਥੇ, ਓਕੇ, ਠੀਕ ਹੈ? ਠੀਕ ਹੈ। ਜੋ ਮੈਨੂੰ ਫ਼ੀਲ ਹੁੰਦਾ ਹੈ ਕਿ ਸੋਸ਼ਲ ਹੂੰ, ਲਾਈਫ ਥੋੜੀ ਬੈਟਰ ਹੈ ਤੇ ਹੂੰ, ਮਤਲਬ ਪੇਰੈਂਟਸ ਨੂੰ ਬੰਦਾ ਸ਼ਾਮ ਨੂੰ ਮਿਲ ਲੈਂਦਾ ਹੈ, ਜਿਵੇਂ ਵੀ ਹੋਏ। ਹਾਂ, ਚਲੋ ਜੇ ਸ਼ਾਮ ਹੂੰ, ਨੂੰ ਨੀ ਮਿਲਦਾ ਤਾਂ ਹਫ਼ਤੇ ਬਾਅਦ ਮਿਲ ਲੈਂਦਾ ਹੈ, ਹੂੰ, ਠੀਕ ਹੈ? ਹੂੰ। ਤੇ ਉਹ ਵੀ ਮਤਲਬ ਜੇ ਮਤਲਬ ਤੁਹਾਨੂੰ ਇਮੋਸ਼ਨਲ ਪਾਰਟ ਹੈ ਚਾਂਸ ਬੇਸਿਕਲੀ। ਚਾਂਸ ਦਿੱਤਾ ਜਾਵੇ ਤਾਂ ਤੁਸੀਂ ਇੰਡੀਆ ਜਾਣਾ ਪ੍ਰੈਫਰ ਕਰੋਗੇ ਹੁਣ ਇਸ ਟਾਈਮ ਤੇ? ਇੰਡੀਆ ਆਉਣਾ ਬਿਲਕੁਲ ਪ੍ਰੈਫਰ ਕਰਾਂਗੇ ਭਾਜੀ। ਓਕੇ, ਤੁਸੀਂ ਪੀਆਰ ਵਗੈਰਾ ਹੋ ਗਏ ਉੱਥੇ? ਹਾਂ, ਪੀਆਰ ਭਾਜੀ ਬਸ ਬਿਲਕੁਲ ਔਨ ਪ੍ਰੋਸੈਸ ਹੀ ਹੈਗਾ, ਉਸ ਤੋਂ ਬਾਅਦ ਮੈਂ ਦੇਖਦਾ ਕਿ ਉੱਧਰ ਹੀ ਉਹ ਦੇਖਿਆ ਜਾਏ। ਓਕੇ, ਮਤਲਬ ਓਕੇ। ਪ੍ਰੋਸੈਸ ਬਿਲਕੁਲ ਚੱਲ ਰਿਹਾ ਹੈ। ਮਤਲਬ ਕਿਉਂਕਿ ਆਈਟੀ ਦਾ ਸਕੋਪ ਇੰਡੀਆ 'ਚ ਵਾਹਵਾ ਹੈਗਾ, ਤੁਸੀਂ ਤਾਂ ਉੱਥੋਂ ਵੀ ਕੰਮ ਕਰ ਸਕਦੇ ਹੋ ਆਈ ਥਿੰਕ, ਹੈ ਨਾ? ਤਾਂ ਕਰਕੇ ਮੈਂ ਹਾਂਜੀ, ਪੁੱਛ ਹਾਂਜੀ, ਤੁਹਾਨੂੰ। ਹਾਂਜੀ। ਤਾਂ ਮੇਰੇ ਮਨ ਦੇ ਵਿੱਚ ਹੈਗਾ ਹੀ ਕਿਉਂਕਿ ਬਾਕੀਆਂ ਕੋਲ ਤਾਂ ਆਪਸ਼ਨ ਕੋਈ ਹੈ ਨੀ ਗੇ ਹਾਂ, ਖਾਸ। ਰਹਿੰਦੀ ਆਪਸ਼ਨ ਕਰਕੇ ਹੀ ਰੌਲਾ ਯਾਰ। ਹਾਂ, ਆਪਸ਼ਨ ਕਰਕੇ ਆਪਸ਼ਨਸ ਹੀ ਜਿਹੜੇ ਜ਼ਿਆਦਾ ਹੁਣ ਰੌਲਾ। ਇੱਥੇ ਫਸ ਗਏ ਨੇ, ਉਹ ਫਸ ਗਏ ਨੇ ਤੇ ਮੈਨੂੰ ਜੋ ਮੇਰਾ ਦਿਖਦਾ ਹੈ ਕਿ ਮੇਰੇ ਕੋਲ ਆਪਸ਼ਨ ਹੈਗਾ ਇੱਕ ਵਾਪਿਸ ਜਾਣ ਦਾ, ਹੂੰ, ਤੇ ਉਹ ਇਹੀ ਹੈਗਾ। ਨਹੀਂ ਬਿਲਕੁਲ, ਤੇ ਬਟ ਬਿਲਕੁਲ, ਮੈਨੂੰ ਬਿਲਕੁਲ। ਬਸ ਇਸ ਚੀਜ਼ 'ਚ ਬਾਰ-ਬਾਰ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ ਕਿ ਸਿਸਟਮ ਵਗੈਰਾ ਥੋੜ੍ਹਾ ਜਿਹਾ ਇੱਥੇ ਬੈਟਰ ਹੈਗਾ ਤੇ ਸਿਸਟਮ ਤਾਂ ਹਾਂ ਯਾਰ, ਉਹ ਸਾਰੇ ਪਾਸੇ ਪ੍ਰੋਜ਼ ਐਂਡ ਕੌਨਸ ਨੇ ਬਾਈ। ਪ੍ਰੋਸ ਐਂਡ ਦੇयर ਕੌਨਸ ਇਜ਼ ਉਹਨਾਂ 'ਚ ਨੋਟ ਬੰਦਾ ਫਸਿਆ ਰਹਿ ਆਈਡੀਅਲ ਜਾਂਦਾ। ਵਰਲਡ। ਕੋਈ ਆਈਡੀਅਲ ਐਂਡ ਕੰਟਰੀ ਨਹੀਂ ਹੈਗੀ, ਆਈਡਲ ਕੋਈ ਆਈਡੀਅਲ ਵਰਲਡ ਕਿਤੇ ਨਹੀਂ ਹੈਗਾ ਦੁਨੀਆ ਦੇ ਵਿੱਚ। ਬਿਲਕੁਲ ਭਾਜੀ। ਰੀਅਲ ਰੀਅਲ ਹੈ ਸਾਰਾ ਕੁਝ ਇੱਥੇ, ਤੁਸੀਂ ਹੂੰ, ਰਿਲੇਟਿਵ ਹੈ। ਦੇयर ਹੂੰ, ਆਰ ਪ੍ਰੋਜ਼ ਐਂਡ ਕੌਨਸ ਆਫ ਐਵਰੀਥਿੰਗ। ਰਿਲੇਟਿਵ ਆ, ਹਮੇਸ਼ਾ ਰਿਲੇਟਿਵ ਹੂੰ। ਹੋਊਗਾ ਕਿ ਉਹਦੇ ਕੰਪੇਅਰ ਕਿਹਦੇ ਨਾਲ ਕਰ ਰਹੇ ਹੋ ਬੇਸਿਕਲੀ ਤੁਸੀਂ। ਕੁਝ ਵੀ ਹਾਂਜੀ, ਆਈਡੀਅਲ ਹਾਂਜੀ, ਨਹੀਂ ਹੈਗਾ ਹਾਂਜੀ ਇਸ ਭਾਜੀ। ਦੁਨੀਆ ਦੇ ਵਿੱਚ ਮੇਰੇ ਹਿਸਾਬ ਨਾਲ, ਜਿੰਨੀ ਕਿ ਮੈंने ਨੌਲੇਜ ਦੇਖੀ ਹੈ। ਈਵਨ ਕਿ ਜਿਹੜੀ ਕੰਟਰੀਜ਼ ਦੇ ਬਾਰੇ ਕਹਿੰਦੇ ਆ ਨਾ, ਸਵੀਡਨ ਵਰਗੀ ਕੰਟਰੀਜ਼ ਵੀ ਬਹੁਤ ਘੈਂਟ ਨੇ, ਉੱਥੋਂ ਦੇ ਲੋਕਾਂ ਦੀ ਮੈਂ ਰਿਵਿਊਜ਼ ਦਿੱਤੇ ਹੋਏ ਆ, ਉਹ ਵੀ ਬਥੇਰੇ ਕੌਨਸ ਗਣਾਉਂਦੇ ਆ ਵੀ ਨਹੀਂ ਯਾਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਹਨਾ? ਹੁਣ ਇੰਡੀਆ 'ਚ ਓਕੇ। ਵੀ ਬਹੁਤ ਕੌਨਸ ਨੇ, ਇੰਡੀਆ ਤਾਂ ਚਲੋ ਕੌਨਸ ਨਾਲ ਭਰਿਆ ਪਿਆ। ਇੰਡੀਆ 'ਚ ਬੇਸ਼ੱਕ। ਬਹੁਤ ਹਾਂ, ਬਿਲਕੁਲ ਭਾਜੀ। ਉਹੀ ਪ੍ਰੋਜ਼ ਵੀ ਬਹੁਤ ਨੇ ਫਿਰ ਜੇ ਤੁਸੀਂ ਕਾਊਂਟ ਕਰਨ ਤੇ ਆਉਂ ਤੇ ਪ੍ਰੋਜ਼ ਵੀ ਬਹੁਤ ਨੇ। ਪ੍ਰੋਸ ਵੀ ਬਹੁਤ ਨੇ, ਹਾਂ। ਸੋ ਇਟ ਹੈਪਨਸ ਯਾਰ। ਠੀਕ ਆ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ ਆਪਦਾ ਪ੍ਰੈਸ਼ੀਅਸ ਟਾਈਮ ਸਾਨੂੰ ਦੇਣ ਲਈ। ਤੁਸੀਂ ਰਾਤ ਦੇ 12 1 ਵਜੇ ਇੱਥੇ ਬੈਠੇ ਹੋ ਤੇ ਸਾਡੀ ਜਿਹੜੀ ਜਨਤਾ ਨੂੰ ਕੁਛ ਨਾ ਕੁਛ ਮੇਰੇ ਖਿਆਲ ਲੱਭਿਆ ਹੋਊਗਾ ਇਸ ਪੋਡਕਾਸਟ ਵਿੱਚੋਂ, ਖਾਸ ਕਰਕੇ ਜਿਹੜੇ ਬੱਚੇ ਕੈਨੇਡਾ ਕੈਨੇਡਾ ਲਾ ਰੱਖੀ ਆ ਵੀ ਕੈਨੇਡਾ 'ਚ ਜਾ ਕੇ ਪਤਾ ਨਹੀਂ ਆਈਟੀ 'ਚ ਅਸੀਂ ਕੀ ਪੱਟ ਦੇਵਾਂਗੇ। ਸੋ ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਗੱਲਾਂ ਸੀਗੀਆਂ ਵੀ ਭਾਈ ਇੰਨੀਆਂ ਚੀਜ਼ਾਂ ਸੌਖੀਆਂ ਨਹੀਂ ਹੈਗੀਆਂ ਜਿੰਨੀਆਂ ਤੁਹਾਨੂੰ ਉੱਥੇ ਬੈਠ ਨਹੀਂ ਕੇ ਭਾਜੀ ਦੱਸੀਆਂ ਜਾ ਰਹੀਆਂ। ਐਗਜ਼ੈਕਟਲੀ, ਐਗਜ਼ੈਕਟਲੀ ਭਾਜੀ। ਥੋੜਾ ਜਿਹਾ ਏਦਾਂ ਹੀ ਹੁੰਦਾ ਕਿ ਜਿੱਥੇ ਨਹੀਂ ਹੁੰਦੇ ਉਹ ਹਾਂ, ਕਹਾਵਤ ਵੀ ਹੁੰਦੀ ਆ। ਹਰ ਸਾਈਡ ਹੈਗੇ ਨੇ ਕਹਾਵਤਾਂ ਇਹ। ਹਾਂ, ਹਾਂ, ਇੰਗਲਿਸ਼ 'ਚ ਹੈਗੀ ਆ ਦ ਗ੍ਰਾਸ ਇਜ਼ ਆਲਵੇਜ਼ ਗ੍ਰੀਨਰ ਔਨ ਅਦਰ ਸਾਈਡ। ਪੰਜਾਬੀ 'ਚ ਹਾਂ। ਆਪਣੇ ਕਹਿੰਦੇ ਆ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਲੱਡੂ ਹੁੰਦਾ। ਵੱਡਾ ਲੱਗਦਾ, ਯੈਸ ਯੈਸ, ਇਹ ਹੈਗਾ ਇਹ ਸਾਰੇ ਵੈਸੇ। ਹੁਣ ਨਾ ਮੇਰੇ ਖਿਆਲ 'ਚ ਜਨਤਾ ਬਹੁਤ ਅਵੇਅਰ ਹੋ ਚੁੱਕੀ ਆ, ਬਹੁਤ ਜ਼ਿਆਦਾ ਇਨਫੋਰਮੇਸ਼ਨ ਇਸ ਰਿਗਾਰਡਿੰਗ ਆ ਗਈ। ਉਹ 3 4 ਹਾਂਜੀ, 5 ਸਾਲ ਪਹਿਲਾਂ ਦੀਆਂ ਗੱਲਾਂ ਸੀਗੀਆਂ ਜਦੋਂ ਇਹ ਚੀਜ਼ਾਂ ਨਹੀਂ ਬਾਹਰ ਆ ਰਹੀਆਂ ਸੀਗੀਆਂ ਵੀ ਸਵਰਗੀ ਆ ਹਾਂਜੀ, ਸਵਰਗੀ ਆ। ਹੁਣ ਤਾਂ ਬਹੁਤ ਕੁਝ ਕਲੀਅਰ ਹੋ ਚੁੱਕਿਆ ਲੋਕਾਂ ਨੂੰ ਕਿ ਬਈ ਐਡੀ ਵੀ ਹਾਂਜੀ, ਕੋਈ ਹਾਂਜੀ। ਗੱਲ ਨਹੀਂ। ਪ੍ਰੈਕਟੀਕਲੀ ਲੋਕੀ ਸੋਚਣ ਲੱਗ ਗਏ ਆ ਪ੍ਰੈਕਟੀਕਲੀ ਵੀ ਠੀਕ ਹੈ ਯਾਰ, ਇਟਸ ਓਕੇ। ਵੀ ਬਹੁਤ ਹਾਂ, ਬਾਕੀ ਇੰਡੀਆ 'ਚ ਬਹੁਤ ਅਪਰਚੁਨਿਟੀਜ਼ ਨੇ ਯਾਰ। ਹੁਣ ਕੋਈ ਬਹੁਤ ਜ਼ਿਆਦਾ ਮੰਨੇ ਨਾ ਭਾਜੀ। ਮੰਨੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ ਵੀ ਇੰਡੀਆ 'ਚ ਅਪਰਚੁਨਿਟੀਜ਼ ਬਥੇਰੀਆਂ ਅਪਰਚੁਨਿਟੀਜ਼ ਨੇ, ਹਨਾ? ਜੇ ਕੋਈ ਕੰਮ ਬਿਲਕੁਲ, ਕਰਨਾ ਬਿਲਕੁਲ। ਚਾਹੁੰਦਾ, ਬਸ਼ਰਤੇ ਪਹਿਲੀ ਸ਼ਰਤ ਇਹ ਆ ਵੀ ਤੁਹਾਡੇ ਕੋਲ ਸਕਿੱਲਸ ਹੈਗੇ ਆ। ਹਾਂ, ਜੇ ਸਕਿੱਲਸ ਨਹੀਂ ਹੈਗੇ ਫਿਰ ਕੋਈ ਅਪਰਚੁਨਿਟੀ ਨਹੀਂ ਹੈਗੀ। ਇਹ ਮੈਂ ਕਹਿ ਦਿੰਦਾ, ਫਿਰ ਕੋਈ ਅਪਰਚੁਨਿਟੀ ਨਹੀਂ। ਇੰਡੀਆ 'ਚ ਭਾਜੀ ਬਾਕੀ ਦੂਜੀ ਗੱਲ ਹੈਗੀ ਆ ਸੋਸ਼ਲ ਲਾਈਫ ਵੀ ਕੰਮ ਨਹੀਂ ਕਰ ਦਿੰਦੀ ਬੰਦੇ ਨੂੰ। ਮੈਂ ਜਦੋਂ ਹਾਂ, ਇੰਡੀਆ ਆਇਆ ਸੀਗਾ ਮੈਂ ਸੋਚਿਆ ਸੀ ਇੱਕ ਪ੍ਰੋਜੈਕਟ ਮੈਂ ਆਹ ਪੂਰਾ ਕਰਕੇ ਜਾਊਂਗਾ ਇੱਥੇ, ਹਨਾ? ਜਿੰਨਾ ਚਿਰ ਮੈਂ ਰਿਹਾ। ਹਾਂ। ਚਲੋ ਭਾਜੀ ਬੰਦ ਹੀ ਕਰ ਦਿੰਦੇ ਹਾਂ। ਨਾ ਨਾ, ਚੱਲ ਚੱਲਣ, ਕੀ ਹੋ ਗਿਆ, ਚੱਲਣ ਦੇ। ਤੇ ਮੈਂ ਸੋਚਿਆ ਸੀ ਮੈਂ ਕਿਹਾ ਇਹ ਵਾਲਾ ਪ੍ਰੋਜੈਕਟ ਮੈਂ ਪੂਰਾ ਕਰਕੇ ਜਾਊਂਗਾ। ਸੋਸ਼ਲ ਲਾਈਫ ਦੀ ਐਗਜ਼ਾਮਪਲ ਦਿੰਦਾ।
ਤੇ ਹਾਂ, ਸ਼ਾਮ ਨੂੰ ਆ ਕੇ ਮੇਰੇ ਦੋਸਤ ਖੜ ਜਾਇਆ ਕਰਨ, ਕਹਿੰਦੇ ਚੱਲ ਬਾਹਰ ਚੱਲ, ਹਾਂ, ਅਸੀਂ ਵੀ ਹਾਂ, ਘੁੰਮਦੇ ਪਏ ਤੂੰ ਵੀ ਘੁੰਮ, ਹਾਂ, ਹਾਂ, ਹਨਾ? ਹਾਂ, ਤੇ ਉਸ ਤੋਂ ਬਾਅਦ ਫਿਰ ਘਰ ਦੇ ਹੋ ਜਾਂਦੇ ਨੇ, ਦੋਸਤ, ਯਾਰ ਵੈਲੀ, ਹਾਂ, ਰਿਸ਼ਤੇਦਾਰ ਹਨਾ ਸਾਰੇ, ਕੋਈ ਨਾ ਕੋਈ ਆਇਆ ਹੀ ਰਹਿੰਦਾ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਜਿਹੜਾ ਕਿ ਹਾਂ, ਚਲੋ ਡਿਪਰੈਸ਼ਨ ਉੱਥੇ ਨਹੀਂ ਹੈਗਾ, ਬਟ ਹੂੰ। ਉੱਥੇ ਇਹ ਗੱਲ ਵੀ ਹੈਗੀ ਕਿ ਕੰਮ ਵੀ ਨਹੀਂ ਹੁੰਦਾ, ਨਹੀਂ ਯਾਰ, ਇਹਦੇ ਕਿ 'ਚ ਥੋੜ੍ਹਾ ਜਿਹਾ ਮੈਂ ਐਕਚੁਅਲੀ ਕਾਊਂਟਰ ਪੁਆਇੰਟ ਦੇਣਾ ਚਾਹੂੰਗਾ। ਕੰਮ ਤੁਹਾਡੇ ਤੇ ਡਿਪੈਂਡ ਕਰਦਾ, ਸਾਰਾ ਕੁਛ ਤੁਹਾਡੇ ਤੇ ਹੀ ਡਿਪੈਂਡ ਕਰਦਾ। ਇਹ ਵੀ ਗੱਲ ਹੈ ਤੁਸੀਂ ਭਾਜੀ, ਜੇ ਤੁਸੀਂ ਵੀ ਤਾਂ ਵੈਟ ਕਰੀ ਜਾਂਦੇ। ਹਾਂ, ਤੁਸੀਂ ਜੇ ਇਨਫਲੂਐਂਸ ਹੋ ਜਾਂਦੇ ਹੋ ਲੋਕਾਂ ਦੀਆਂ ਗੱਲਾਂ ਤੋਂ ਤਾਂ ਤੁਸੀਂ ਹੋ ਜਾਓਗੇ ਇਨਫਲੂਐਂਸ। ਭੀੜ 'ਚ ਮੈਂ ਤਾਂ ਹੂੰ, ਸਿੱਧੀ ਜੀ ਹੂੰ, ਗੱਲ ਕਰਾਂ ਨਾ, ਜਿੱਦਾਂ ਭੀੜ 'ਚ ਰਲ ਜਾਓਗੇ ਭੇਡਾਂ ਵਾਂਗੂ, ਤਾਂ ਬਣ ਜਾਓ ਭੇਡ। ਫਿਰ ਹੂੰ, ਜੇ ਸ਼ੇਰ ਬਣਨਾ ਫਿਰ ਤਾਂ ਸ਼ੇਰਾਂ ਨੂੰ ਤਾਂ ਲਹਿਦੇ ਹੀ ਤੁਰਨਾ ਪੈਂਦਾ ਹੁੰਦਾ। ਝੁੰਡ 'ਚ ਨਹੀਂ ਰਹਿਣਾ ਹੁੰਦਾ ਉਹਨਾਂ ਨੇ। ਕਿਆ ਬਾਤ ਹੈ ਭਾਜੀ, ਮੈਂ ਨਹੀਂ ਨਹੀਂ ਸਹੀ ਬਹੁਤ ਗੱਲ ਆ। ਵਧੀਆ ਗੱਲ ਹੈ। ਮੈਂ ਤਾਂ ਕਦੇ ਕੈਨੇਡਾ ਵੀ ਨਹੀਂ ਗਿਆ। ਮੈਂ ਤਾਂ ਇੱਥੇ ਹੀ ਜੰਮਿਆ ਹੂੰ, ਪਲਿਆ ਸੁਨਾਮ ਸ਼ਹਿਰ ਦੇ ਵਿੱਚ। ਇੱਥੇ ਹੀ ਬੈਠਾ, ਦੇਖੋ ਤੁਹਾਡੇ ਸਾਹਮਣੇ ਬੈਠਾ ਅੱਜ। ਸਾਰਾ ਕੁਝ ਮਤਲਬ ਮੈਂ ਕਹਿੰਦਾ ਜਿੰਨਾ ਟਾਈਮ ਤੁਹਾਡੇ ਕੋਲ ਹੋਊਗਾ ਮੇਰੇ ਕੋਲ ਨਹੀਂ ਹੈਗਾ ਇੰਨਾ ਟਾਈਮ ਅਵੇਲੇਬਲ, ਪਰ ਫਿਰ ਵੀ ਮੈਂ ਸਾਰਾ ਕੁਝ ਕਰ ਰਿਹਾ ਤੇ ਦੇਖੋ ਨਹੀਂ ਬਹੁਤ, ਮਤਲਬ ਇਹ ਤੁਹਾਡੇ ਤੇ ਆ, ਤੁਹਾਡੇ ਡਿਸਪਲਿਨ ਤੇ ਡਿਪੈਂਡ ਕਰਦਾ। ਤੁਸੀਂ ਕਿੱਦਾਂ ਦੇ ਯਾਰ ਬੇਲੀ ਰੱਖੇ ਹੋ ਤੇ ਵੀ ਬਹੁਤ ਡਿਪੈਂਡ ਕਰਦਾ। ਹੁਣ ਮੈਂ ਇਦਾਂ ਦਾ ਨਹੀਂ ਹੈ ਵੀ ਮੈਂ ਹੂੰ, ਸੋਸ਼ਲ ਲਾਈਫ ਜਮੀ ਜ਼ੀਰੋ ਆ, ਮੇਰੀ ਬਹੁਤ ਵਧੀਆ ਸੋਸ਼ਲ ਲਾਈਫ ਹੈ। ਅਸੀਂ ਸੈਟਰਡੇ ਹੂੰ, ਸੰਡੇ ਵਧੀਆ ਇਕੱਠੇ ਹੁੰਦੇ ਆ, ਵਧੀਆ ਪਾਰਟੀ ਕਰਦੇ ਆ, ਸਾਰਾ ਕੁਝ ਕਰਦੇ ਆ। ਤੇ ਮੈਂ ਕਹਿੰਦਾ ਮੈਂ ਹਾਂਜੀ, ਹਾਂਜੀ, ਬਹੁਤਿਆਂ ਨਾਲੋਂ ਉੱਪਰ ਹੋਊਗਾ ਪਾਰਟੀਆਂ ਨਾਲੋਂ ਸ਼ਾਇਦ। ਇੰਨੀ ਤੁਸੀਂ ਕੈਨੇਡਾ 'ਚ ਵੀ ਨਹੀਂ ਕਰਦੇ ਹੋਵੋਗੇ ਤੇ ਇੰਨਾ ਅਸੀਂ ਹਾਂ, ਹਾਂ, ਇੰਜੋਏ ਕਰਦੇ ਆ, ਪਰ ਮੈਂ ਸਾਰਾ ਕੁਝ ਕਰਦਾ। ਡਿਸਪਲਿਨ ਹਾਂ, ਤੁਸੀਂ ਹਾਂ, ਤੁਹਾਨੂੰ ਆਪ ਬਣਾਉਣਾ ਪੈਣਾ। ਇਟ ਆਲ ਡਿਪੈਂਡ ਅਪੋਨ ਹੂੰ, ਤੁਹਾਡੇ ਡਿਸਪਲਿਨ, ਤੁਸੀਂ ਤੁਹਾਡੀ ਪਰਸਨੈਲਿਟੀ ਕਿੱਦਾਂ ਦੀ ਹੈ, ਤੁਸੀਂ ਮੈਨੇਜ ਕਿਵੇਂ ਕਰ ਰਹੇ ਹੋ ਚੀਜ਼ਾਂ ਨੂੰ, ਹਨਾ? ਸੋ ਹੂੰ, ਨਵਜੋਤ ਯਾਰ ਬਹੁਤ ਵਧੀਆ ਲੱਗਿਆ ਯਾਰ ਪੋਡਕਾਸਟ ਕਰਕੇ ਨਾ ਬਾਈ, ਸਵਾਦ ਬਹੁਤ ਆਇਆ। ਤੁਸੀਂ ਇੱਕ ਤਾਂ ਜਿਹੜਾ ਇਹ ਮਾਈਕ ਮੂਈਕ ਦਾ ਸੈਟਅਪ ਕਰ ਰੱਖਿਆ, ਮੈਨੂੰ ਵੀ ਅੱਜ ਫੀਲ ਆਈ ਕਿਸੇ ਪੋਡਕਾਸਟਰ ਨਾਲ ਆਪਾਂ ਪੋਡਕਾਸਟ ਕਰ ਰਹੇ ਹਾਂ। ਤੇ ਹੋਪਫੁਲੀ ਕਿ ਬਾਕੀਆਂ ਨੂੰ ਵੀ ਇਹ ਗੱਲਾਂ ਬਹੁਤ ਵਧੀਆ ਲੱਗਣਗੀਆਂ, ਜਾਂ ਨਹੀਂ ਵੀ ਲੱਗਣਗੀਆਂ ਤਾਂ ਕੋਈ ਚੱਕਰ ਨਹੀਂ, ਵੈਸੇ ਵੀ ਸਾਡੀਆਂ ਗੱਲਾਂ ਬਹੁਤੀਆਂ ਵਧੀਆ ਲੱਗ ਨਹੀਂ ਰਹੀਆਂ ਕਿਸੇ ਨੂੰ। ਤੇ ਇਟਸ ਓਕੇ। ਇਹ ਗੱਲ ਹੈਗੀ ਆ ਭਾਜੀ, ਹਾਂ, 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 ਇਹ ਇਟਸ ਇਟ ਆਲ ਡਿਪੈਂਡਸ ਅਪੋਨ ਦਾ ਪਰਸਪੈਕਟਿਵ ਆਫ ਪੀਪਲ ਦੇਖੋ ਕਿ ਸਾਡਾ ਕੰਮ ਹੈ ਲੋਕਾਂ ਨੇ ਜਿੱਦਾਂ ਦੇਖਣਾ ਉਹ ਦੇਖਣਾ ਹੀ ਹੈ। ਬਣਾ ਕੇ ਦਈ ਜਾਣਾ, ਜੇ ਤੁਹਾਡਾ ਕੰਮ ਨੈਗੇਟਿਵ, ਹੈ ਸੁਣਨਾ ਜਾਂ ਨਹੀਂ ਸੁਣਨਾ। ਇਟਸ ਓਕੇ, ਇਟਸ ਆਲ ਡਿਪੈਂਡ ਅਪਨ ਯੂ। ਹਾਂ, ਤੁਹਾਡੀ ਵਿਲ ਆ ਯਾਰ, ਹਨਾ? ਸੋ ਇਸ ਤਰ੍ਹਾਂ ਦੇ ਪੋਡਕਾਸਟ ਤੇ ਯਾਰ ਜੁੜਨਾ ਚਾਹੁੰਦੇ ਹੋ ਸਾਡੇ ਨਾਲ ਤਾਂ ਨੀਚੇ ਮੈਨੂੰ ਜੀਮੇਲ ਤੇ ਈਮੇਲ ਕਰ ਸਕਦੇ ਹੋ, sirakotra@gmail.com। ਇੰਸਟਾਗ੍ਰਾਮ ਤੇ ਤੁਸੀਂ ਡੀਐਮ ਵੀ ਕਰ ਸਕਦੇ ਹੋ। ਤੇ ਬਸ ਆਹੀ ਹੈ ਯਾਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਝੱਲਣ ਵਾਸਤੇ, ਜੋ ਐਂਡ ਤੱਕ ਪਹੁੰਚ ਚੁੱਕੇ ਆ ਵੀਡੀਓ ਦੇ। ਤੇ ਹੈਡ ਕਹਿੰਦਾ ਸ਼ਾਟ ਆਊਟ ਫॉर ਦੋਸ ਗਾਇਜ਼, ਠੀਕ ਹੈ? ਤੇ ਨਵਜੋਤ ਥੈਂਕ ਯੂ ਬਾਈ, ਥੈਂਕ ਯੂ ਯੂ ਸੋ ਵੈਲਕਮ ਮਚ, ਭਾਜੀ, ਥੈਂਕ ਯੂ ਸੋ ਮਚ। ਥੈਂਕ ਯੂ, ਯੂ ਟੂ ਐਸ ਵੈਲ ਭਾਜੀ।